Vaheguru Ji Ka Khalsa, Vaheguru Ji Ki Fateh. Giani Sher Singh Ji is a leading scholar and Pracharak of the Nihang Singh Sampradaya. Having begun his religious education from Jathedar Baba Santa Singh Ji of Buddha Dal, he spent many years studying different forms of knowledge from a variety of Mahapurukhs across India. Giani Ji was born and raised in Ambala village in Haryana, but travels across the globe to spread the message of Sikhi. Thank you so much, Gandhi ji, for joining us. Can we get a Jakara, everyone? The Sangat, can we get a Jakara? Everyone just unmute yourselves. ਗੱਜ ਕੇ ਨਿਹਾਲ ਹੋ ਜਾਵੇ, ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮਨ ਪਾਵੇ। ਸਤਿ ਸ੍ਰੀ ਅਕਾਲ। ਫਤਿਹ। ਹਰ ਮੈਦਾਨ ਫਤਿਹ। ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਅਰੇ ਸ਼ੁਰੂ ਕਰ ਲਓ ਜੀ। ਮੰਗਲ ਕਰ ਲਓ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਇੱਕ ਵਾਰੀ ਸਾਰੇ ਮੂਲ ਮੰਤਰ ਦਾ ਪਾਠ ਕਰ ਲਈਏ, ਮਹਾਰਾਜ ਜੀ ਨੂੰ ਯਾਦ ਕਰੀਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਚੱਕਰ ਚਿਹਨ ਅਰ ਬਰਨ ਜਾਤ ਅਰ ਪਾਤ ਨਹਿਨ ਜਿਹੇ ਰੂਪ ਰੰਗ ਅਰ ਰੇਖ ਪੇਖ ਕੋ ਕਹਿ ਨਾ ਸਕਤ ਕਹੇ ਅਚਲ ਮੂਰਤ ਅਨਭਉ ਪ੍ਰਕਾਸ਼ ਅਮਿਤੋਜ ਕਹਿਜੈ ਕੋਟ ਇੰਦਰ ਇੰਦਰਾਣ ਸਾਹੇ ਸਾਹਾਨ ਗਣਿਜੈ ਤ੍ਰਿਭਾਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰਿਣ ਕਹਿ ਤਵੈ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸਮਤ ਜਜਨ ਭਜਨ ਮਮ ਖਾਲਸਾ ਖਾਲਸਾ ਪੂਜ ਬੇਜੋਗ ਦਾਸ ਗੋਬਿੰਦ ਫਤਿਹ ਖਾਲਸਾ ਦਰਸ ਪਰਸ ਮਿਟੇ ਸੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰੀਆਂ ਫੌਜਾਂ ਜਿੰਨੀਆਂ ਵੀ ਅੱਜ ਇਸ ਆਨਲਾਈਨ ਸੰਗਤ ਵਿੱਚ ਹਾਜ਼ਰ ਹਨ, ਸਾਰਿਆਂ ਨੂੰ ਜੀ ਆਇਆਂ ਨੂੰ ਦਾਸ ਗਿਆਨੀ ਸ਼ੇਰ ਸਿੰਘ ਵੱਲੋਂ। ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ ਵੀ ਆਪਣੀ ਜਿੰਨੀ ਵੀ ਅੱਜ ਵਾਰਤਾਲਾਪ ਹੋਵੇ, ਯਾਨੀ ਗੱਲਬਾਤ ਹੋਵੇ, ਉਸ ਗੱਲਬਾਤ ਵਿੱਚ ਗੁਰੂ ਦਾ ਹੀ ਜਸ ਕਰੀਏ। ਜੇ ਸਾਡੇ ਮਨ ਦੇ ਕੋਈ ਸਹੀ ਸ਼ੰਕੇ ਹੋਣਗੇ ਤਾਂ ਆਪਾਂ ਉਹਨਾਂ ਦੇ ਉੱਤੇ ਚਰਚਾ ਕਰਾਂਗੇ, ਅਤੇ ਜੇ ਕੋਈ ਗੁਰੂ ਸਾਹਿਬ ਦਾ ਉਪਦੇਸ਼ ਸਾਡੇ ਪੱਲੇ ਪੈ ਸਕਦਾ। ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਵੀ ਆਪਾਂ ਸਾਰੇ ਮਨਾ ਰਹੇ ਹਾਂ। ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਵੀ ਇਸ ਵੀਕ 'ਚ ਮਨਾਇਆ, ਅਤੇ ਆਉਣ ਵਾਲੇ ਦਿਨਾਂ 'ਚ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਵੀ, ਪਰਿਵਾਰ ਵਿਛੋੜੇ ਵੀ, ਬੇਅੰਤ ਸਿੰਘਾਂ ਦੇ ਉਹ ਆਪਾਂ ਕਰਨੇ ਹਨ। ਸੋ ਗੁਰੂ ਰੂਪ ਖਾਲਸਾ ਜੀਓ, ਆਪਾਂ ਸਾਰੇ ਮਹਾਰਾਜ ਦੇ ਚਰਨਾਂ ਨਾਲ ਜੁੜੀਏ। ਅਤੇ 2 ਮਿੰਟ ਵਾਸਤੇ ਮੈਂ ਸਮਾਂ ਲਵਾਂਗਾ। ਭਾਈ ਮਨਵੀਰ ਸਿੰਘ ਤੁਹਾਡੇ ਨਾਲ ਗੱਲ ਕਰ ਰਹੇ ਨੇ, ਫਿਰ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਆਪਾਂ ਸਾਰਿਆਂ ਨੇ ਅੱਜ ਕੁਐਸਚਨ ਆਨਸਰ ਕਰਨੇ ਆ ਜਾਂ ਵੈਸੇ ਹੀ ਕਥਾ ਕਰਨੀ ਹੈ? ਹਾਂਜੀ ਗਿਆਨੀ ਜੀ, ਤੁਹਾਡੀ ਮਰਜ਼ੀ ਹੈਗੀ ਹੈ, ਜਿੱਦਾਂ ਤੁਸੀਂ ਕਰਨਾ ਚਾਹੁੰਦੇ ਆ। ਮੈਨੂੰ ਗੱਲ ਇਹ ਹੋ ਰਹੀ ਸੀ ਵੀ ਸ੍ਰੀ ਸਰਬਲੋ ਮਹਾਰਾਜ ਦੇ ਸਰੂਪ ਦੇ ਉੱਤੇ ਗੱਲਬਾਤ ਕਰਨੀ ਹੈ, ਅਤੇ ਦਸਮ ਪਾਤਸ਼ਾਹ ਜੀ ਦੀ ਬਾਣੀ ਬਾਰੇ, ਸਰਬਲੋ ਬਾਰੇ ਵੀ ਕਹਿ ਰਹੇ ਸੀ ਸਿੰਘ, ਜਾਂ ਕੋਈ ਹੋਰ ਵੀ ਕੋਈ ਵਿਸ਼ਾ ਤੁਹਾਡੀ ਨਿਗਾਹ ਵਿੱਚ ਹੈ ਤਾਂ ਉਹਦੇ ਉੱਤੇ ਵੀ ਆਪਾਂ ਗੱਲਬਾਤ ਕਰ ਸਕਦੇ ਹਾਂ। ਹਾਂਜੀ, ਸੋ ਜਿਹੜਾ ਸਤਿਗੁਰੂ ਜੀ ਨੇ ਸ੍ਰੀ ਸਰਬਲੋ ਗ੍ਰੰਥ ਸਾਹਿਬ ਜੀ ਲਿਖਿਆ ਹੈ, ਉਹਦੇ ਵਿੱਚ ਖਾਲਸੇ ਦੀ ਮਹਿਮਾ, ਖਾਲਸੇ ਦਾ ਸਰੂਪ ਮਹਾਰਾਜ ਨੇ ਵਰਣਨ ਕੀਤਾ ਹੈ। ਜਜਨ ਭਜਨ ਮਮ ਖਾਲਸਾ ਖਾਲਸਾ ਪੂਜਵੇ ਜੋਗ, ਕਿ ਮੇਰੇ ਵਾਸਤੇ ਖਾਲਸਾ ਹੀ ਪੂਜਣਯੋਗ ਹੈ। ਜਜਨ ਭਜਨ, ਮੈਂ ਖਾਲਸੇ ਦੀ ਪੂਜਾ ਕਰਦਾ, ਖਾਲਸੇ ਦੀ ਸੇਵਾ ਕਰਦਾ, ਖਾਲਸੇ ਦੀ ਕਿਰਪਾ ਨਾਲ ਹੀ ਮੈਨੂੰ ਸਾਰਾ ਕੁਛ ਮਿਲਿਆ। ਜਿਵੇਂ ਦਸਮ ਪਾਤਸ਼ਾਹ ਦੀ ਬਾਣੀ ਦਸਮ ਗ੍ਰੰਥ ਸਾਹਿਬ 'ਚ ਵੀ ਆਉਂਦਾ ਵੀ ਜੁਧ ਜਿਤੇ ਇਨਹੀ ਕੇ ਪ੍ਰਸਾਦ ਇਨਹੀ ਕੇ ਪ੍ਰਸਾਦ ਸੋ ਦਾਨ ਕਰੇ। ਜੋ ਕੁਛ ਵੀ ਮੈਂ ਅੱਜ ਪ੍ਰਾਪਤ ਕੀਤਾ ਉਹ ਖਾਲਸੇ ਦੀ ਕਿਰਪਾ ਨਾਲ ਹੀ ਕੀਤਾ। ਸੋ ਖਾਲਸੇ ਕੇ ਪ੍ਰਸਾਦ ਕਰ ਸੁਤ ਬਿਤ ਕੋਸ਼ ਭੰਡਾਰ,
ਖਾਲਸੇ ਦੀ ਕਿਰਪਾ ਨਾਲ ਸੁੱਤਮਹਿਨੇ ਪੁੱਤਰ ਮਿਲੇ ਹਨ। ਬਿੱਤ ਕਹਿੰਦੇ ਨੇ ਪੈਸੇ ਨੂੰ, ਧਨ ਦੌਲਤ ਨੂੰ, ਕੋਸ਼ ਕਹਿੰਦੇ ਖਜ਼ਾਨਿਆਂ ਨੂੰ, ਭੰਡਾਰੇ ਜਿੰਨੇ ਵੀ ਭਰੇ ਪਏ ਨੇ ਸਭ ਖਾਲਸੇ ਦੀ ਕਿਰਪਾ ਕਰਕੇ ਹੈ। ਤੇ ਮਹਾਰਾਜ ਸਾਹਿਬ ਜੀ ਨੇ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ, ਇਹ ਬਚਨ ਕਹਿ ਕੇ ਖਾਲਸੇ ਦੀ ਸਿਫਤ ਕੀਤੀ ਹੈ। ਤੇ ਆਪ ਵੀ ਮਹਾਰਾਜ ਖਾਲਸੇ ਦੀ ਕੈਟਾਗਰੀ 'ਚ ਪ੍ਰਵੇਸ਼ ਹੋ ਗਏ। ਕਹਿਣਾ ਚਾਹੁੰਦੇ ਹੋ? ਅੱਛਾ, ਆਵਾਜ਼ ਮੇਰੀ ਆ ਰਹੀ ਹੈ ਸਾਰਿਆਂ ਨੂੰ? ਹਾਂਜੀ। ਹਾਂਜੀ। ਤਾਂ ਮਹਾਰਾਜ ਨੇ ਖਾਲਸੇ ਨੂੰ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ, ਸਾਰੀਆਂ ਜ਼ਿੰਮੇਵਾਰੀਆਂ ਆਪਣੇ ਖਾਲਸੇ ਨੂੰ ਦਿੱਤੀਆਂ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਹੇ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਤੇ ਆਪਣੀ ਜਿਹੜੀ ਗੁਰਤਾ ਗੱਦੀ ਵੀ ਹੈ ਉਹ ਵੀ ਖਾਲਸੇ ਨੂੰ ਪਹਿਲਾਂ ਚਮਕੌਰ ਦੀ ਗੜੀ 'ਚ ਮਹਾਰਾਜ ਨੇ ਬਖਸ਼ ਦਿੱਤੀ। ਤੇ ਉਸ ਤੋਂ ਬਾਅਦ ਖਾਲਸੇ ਦੇ ਹੁਕਮ ਨੂੰ ਮੰਨਦੇ ਰਹੇ। ਜਦੋਂ ਵੀ ਕੋਈ ਸਮਾਂ ਬਣਿਆ, ਜਿਵੇਂ ਮਹਾਰਾਜ ਨੇ ਦਾਦੂ ਦੇ ਦਿਓਰੇ ਤੇ ਰਾਜਸਥਾਨ ਵਿੱਚ ਜੈਤ ਰਾਮ ਮਹਾਂਪੁਰਸ਼ ਸਨ ਬਾਬਾ ਦਾਦੂ ਦੀਨ ਦਿਆਲ ਜੀ ਦੀ ਗੱਦੀ ਤੇ ਉਹਨਾਂ ਨੂੰ ਜਾ ਕੇ ਜਦੋਂ ਮਿਲੇ ਤੇ ਉੱਥੇ ਦਾਦੂ ਜੀ ਦੇ ਦਿਓਰੇ ਨੂੰ ਮਹਾਰਾਜ ਨੇ ਤੀਰ ਨਾਲ ਨਮਸਕਾਰ ਕੀਤੀ, ਉਸ ਸਥਾਨ ਦਾ ਸਤਿਕਾਰ ਕੀਤਾ ਤੀਰ ਦੇ ਨਾਲ। ਸਿੰਘਾਂ ਨੇ ਆਖਿਆ ਵੀ ਗੁਰੂ ਸਾਹਿਬ ਆਪ ਹੀ ਕਹਿੰਦੇ ਹੋ ਵੀ ਗੋਰ ਮੜੀ ਮੱਟ ਭੂਲ ਨਾ ਮੰਨੈ, ਮੜੀਆਂ ਕਬਰਾਂ ਨੂੰ ਨਹੀਂ ਮੰਨਣਾ, ਤੇ ਆਪ ਹੀ ਮਹਾਰਾਜ ਕਬਰ ਨੂੰ ਤੁਸੀਂ ਨਮਸਕਾਰ ਕਰਤੀ ਹੈ, ਮੜੀ ਨੂੰ ਨਮਸਕਾਰ ਕਰਤੀ ਹੈ। ਤਾਂ ਸਤਿਗੁਰੂ ਜੀ ਕਹਿੰਦੇ ਅਸੀਂ ਖਾਲਸੇ ਨੂੰ ਪਰਖ ਰਹੇ ਸੀ ਵੀ ਖਾਲਸਾ ਸੁਚੇਤ ਹੋਇਆ ਕਿ ਨਹੀਂ ਹੋਇਆ, ਤਾਂ ਤੁਸੀਂ ਹੁਣ ਜਵਾਨ ਹੋ ਗਏ ਹੋ, ਸੁਚੇਤ ਹੋ ਗਏ ਹੋ। ਫਿਰ ਸਿੰਘਾਂ ਨੇ ਮਹਾਰਾਜ ਨੂੰ ਤਨਖਾਹ ਲਾਈ। ਮਹਾਰਾਜ ਕਹਿੰਦੇ ਸਾਨੂੰ ਤਨਖਾਹ ਲਾਓ, ਤੇ ਪੰਜਾਂ ਪਿਆਰਿਆਂ ਨੇ ਮਹਾਰਾਜ ਨੂੰ ਤਨਖਾਹ ਲਾਈ, ਜਿਹਦੇ ਵਿੱਚ ਇਹ ਵੀ ਕਥਾ ਹੁੰਦੀ ਹੈ ਵੀ ਇੱਕ 5 ਪਿਆਰੇ ਖੜੇ ਹੋਏ, 5 ਸਿੰਘ ਚੁਣੇ ਗਏ। ਇੱਕ ਸਿੰਘ ਕਹਿੰਦਾ ਇਹਨਾਂ ਨੂੰ 1.25 ਲੱਖ ਦੀ ਤਨਖਾਹ ਲਾ ਦਿਓ। ਦੂਜਾ ਕਹਿੰਦਾ ਜੇ ਇਹਨਾਂ ਨੂੰ 1.25 ਲੱਖ ਦੀ ਲਾਵਾਂਗੇ ਕੱਲ ਨੂੰ ਸਿੱਖਾਂ ਨੂੰ ਵੀ 1.25 ਲੱਖ ਰੁਪਈਆ ਦੇਣਾ ਮੁਸ਼ਕਲ ਹੋ ਜਾਏਗਾ, ਹਰ ਇੱਕ ਇਹ ਤਾਂ ਦੇ ਦੇਣਗੇ ਪਰ ਗਰੀਬ ਸਿੱਖ ਕਿੱਥੋਂ ਦੇਣਗੇ। ਤੀਜਾ ਕਹਿਣ ਲੱਗਾ ਫਿਰ 1.25 ਰੁਪਈਆ ਲਾ ਦਿਓ। ਚੌਥਾ ਕਹਿੰਦਾ ਵੀ 1.25 ਰੁਪਈਆ ਵੀ ਮਹਾਰਾਜ ਦੀ ਸ਼ਾਨ ਦੇ ਉਲਟ ਹੈ, ਐਡੇ ਵੱਡੇ ਸਤਿਗੁਰੂ ਕੋਲੋਂ 1.25 ਰੁਪਈਆ ਹੀ ਲਈਏ। ਪੰਜਵਾਂ ਕਹਿੰਦਾ ਚਲੋ 125 ਰੁਪਈਆ ਲਾ ਦਿਓ। ਤੇ ਫਿਰ 125 ਰੁਪਈਆ ਮਹਾਰਾਜ ਨੂੰ ਤਨਖਾਹ ਲਾ ਕੇ ਤੇ ਉਹਨਾਂ ਨੇ ਤੰਬੂ ਲਿਆਇਆ ਸੀ ਲੰਗਰ ਵਾਸਤੇ, ਲੰਗਰ ਕੋ ਤੰਬੂ ਬਣਵਾਵਾ। ਇਤਿਹਾਸ ਹੈ ਆਪਣਾ ਗੁਰਪ੍ਰਤਾਪ ਸੂਜ ਵਿੱਚ। ਯਾਨੀ ਮਹਾਰਾਜ ਉਹ ਕੀ ਸ਼ੋਅ ਕਰਦੇ ਸੀ ਵੀ ਮੈਂ ਹੁਣ ਖਾਲਸੇ ਦਾ ਦਾਸ ਹਾਂ, ਖਾਲਸੇ ਕਾ ਖਾਲਸਾ ਮੇਰੋ ਪੋਤ ਪੋਤ ਸਾਗਰ ਬੁੰਦੇਰੋ, ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੱਜਣ ਸੂਰਾ। ਇਹ ਸਾਰੀ ਮਹਿਮਾ ਜਿਹੜੀ ਖਾਲਸੇ ਦੀ ਕੀਤੀ ਹੈ ਉਹ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਵਿੱਚ ਮਹਾਰਾਜ 10ਵੇਂ ਪਾਤਸ਼ਾਹ ਜੀ ਨੇ ਲਿਖੀ ਹੈ। ਔਰ ਇਹਦੇ ਵਿੱਚ ਮਹਾਰਾਜ ਨੇ ਆਪਣੇ ਆਪ ਨੂੰ ਗੁਰੂ ਨਹੀਂ ਬਲਕਿ ਖਾਲਸਾ ਜਾਂ ਸੇਵਕ ਰੂਪ ਵਿੱਚ ਹੀ ਕਥਨ ਕੀਤਾ ਹੈ। ਜਿਵੇਂ ਮਹਾਰਾਜ ਕਹਿੰਦੇ ਆ ਬਈ 4 ਸਾਹਿਬਜ਼ਾਦਿਆਂ ਦਾ ਜ਼ਿਕਰ ਕਰਦੇ ਆ ਤੇ ਪੰਜਵਾਂ ਖਾਲਸੇ ਨੂੰ ਆਪਣਾ ਪਿਆਰਾ ਕਹਿੰਦੇ ਆ। ਕਹਿੰਦੇ ਸੱਚਖੰਡ ਦੇ ਜਿਹੜੇ ਪਿਆਰੇ ਨੇ ਉਹ 5 ਪਿਆਰੇ ਭਾਈ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਤੇ ਪੰਜਵਾਂ ਪਿਆਰਾ ਖਾਲਸਾ ਹੈ। ਇਹ ਬਚਨ ਆਉਂਦੇ ਨੇ ਇਸ ਤਰ੍ਹਾਂ, ਤਾਂ ਮੈਂ 45 ਪਰਵਾਨਾ ਪੰਚ ਪ੍ਰਧਾਨ ਖਾਲਸਾ ਠਏ, ਸ੍ਰੀ ਅਜੀਤ ਸਿੰਘ, ਜੁਝਾਰ ਸਿੰਘ, ਫਤਿਹ ਸਿੰਘ, ਜੋਰਾਵਰ ਸਿੰਘ ਪਿਰੇ, ਪੰਚਮ ਖਾਲਸਾ ਸਤਿਗੁਰ ਪੂਰਾ, ਜਿਨੇ ਪੰਥ ਸੁਪੰਥ ਪ੍ਰਗਟਾਏ। ਤੇ ਮਹਾਰਾਜ ਕਹਿੰਦੇ ਵੀ ਇਹ ਸੱਚਖੰਡ ਦੇ ਪਿਆਰੇ ਨੇ 5, ਯਾਨੀ 4 ਤਾਂ ਮੇਰੇ ਬਿੰਦੀ ਪੁੱਤਰ ਸੀਗੇ, ਪੰਜਵਾਂ ਮੇਰਾ ਪਿਆਰਾ ਪੁੱਤਰ ਖਾਲਸਾ। ਯਾਨੀ ਉਹ ਜਿਹੜਾ ਪੂਰਾ ਪੰਥ ਹੈ ਉਹਨੂੰ ਇੱਕ ਪੁੱਤਰ ਦੇ ਰੂਪ ਚ ਮਹਾਰਾਜ ਨੇ ਇੱਥੇ ਲਿਖਿਆ। ਤੇ ਇਹ 5 ਪਿਆਰੇ ਬਣੇ, ਪਹਿਲੇ ਅਜੀਤ ਸਿੰਘ, ਦੂਜੇ ਜੁਝਾਰ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ, ਫਿਰ ਪੰਜਵਾਂ ਖਾਲਸਾ। ਕਿਉਂਕਿ ਪਿਆਰਾ ਉਹ 5 ਪਿਆਰੇ ਜਿਹੜੇ ਆ ਵਿੱਚ ਇੱਕੋ ਰੂਪ ਚ ਹੋ ਗਏ, ਮਹਾਰਾਜ ਦਾ ਖਾਲਸਾ ਬਣ ਗਏ। ਤੇ ਫਿਰ ਮਹਾਰਾਜ ਨੇ ਉਹਨਾਂ 40 ਮੁਕਤਿਆਂ ਬਾਰੇ ਵੀ ਇਹਦੇ 'ਚ ਲਿਖਿਆ ਵੀ ਜਿਹੜੇ ਸ੍ਰੀ ਚਮਕੌਰ ਸਾਹਿਬ ਦੇ ਵਿੱਚ ਸ਼ਹੀਦੀ ਪਾ ਕੇ ਪਹਿਲਾਂ 40 ਸਿੰਘ ਤੇ 40 ਸਿੰਘ ਹੀ ਫਿਰ ਮਹਾਰਾਜ ਦੇ ਮੁਕਤਸਰ ਦੇ ਜੰਗ ਵਿੱਚ ਸ਼ਹੀਦ ਹੋਏ। ਉਹਨਾਂ ਬਾਰੇ ਮਹਾਰਾਜ ਕਹਿੰਦੇ 40 ਨਾਰੇ ਬੀਜ ਖਾਲਸਾ ਮੁਕਤੇ ਪਾਵਨ ਸਿੰਘ ਬਲੀ। ਜਿਹੜੇ 40 ਨਾਰੇ 40 ਸਿੰਘ ਨੇ ਇਹ ਮੈਂ ਖਾਲਸੇ ਦਾ ਬੀਜ ਰੱਖ ਲਿਆ। ਜਿਵੇਂ ਇੱਕ ਜ਼ਿਮੀਂਦਾਰ ਕਿਸਾਨ ਖੇਤੀ ਕਰਦਾ ਤੇ ਅਗਲੇ ਸਾਲ ਵਾਸਤੇ ਉਹ ਫਿਰ ਬੀਜ ਜਿਹੜਾ ਉਹ ਸੇਵ ਕਰਕੇ ਰੱਖ ਲੈਂਦਾ ਹੈ। ਜਿਹੜੇ ਵਧੀਆ
ਬੀਜ ਹੁੰਦੇ ਨੇ ਉਹ ਰੱਖਦਾ ਤਾਂ ਕਿ ਅਗਲੀ ਫਸਲ ਜਿਹੜੀ ਆ ਉਹ ਵਧੀਆ, ਅਗਲੀ ਜਨਰੇਸ਼ਨ ਵਧੀਆ ਹੋਵੇ। ਤੇ ਮਹਾਰਾਜ 10ਵੇਂ ਪਾਤਸ਼ਾਹ ਕਲਗੀਧਰ ਜੀ ਨੇ ਜਿਹੜੇ 40 ਚਮਕੌਰ ਸਾਹਿਬ ਰੱਖੇ ਹੈ, ਇਹਨਾਂ ਨੂੰ ਖਾਲਸੇ ਦਾ ਬੀਜ ਰੱਖਿਆ ਹੈ। ਐਸਾ ਵੀ ਅਸੀਂ ਮਹਾਂਪੁਰਸ਼ਾਂ ਨੂੰ ਕਥਾ 'ਚ ਸੁਣਿਆ ਸੀ ਵੀ ਜਦੋਂ ਪੰਥ ਤੇ ਕੋਈ ਭੀੜਾ ਪਵੇਗੀ ਉਹਨਾਂ 'ਚੋਂ ਇੱਕ ਸਿੰਘ ਭੇਜ ਦੇਣਗੇ, ਉਹ ਹੀ ਬੇੜਾ ਬੰਨੇ ਲਾ ਦੇਗਾ। ਸੋ ਇਹ ਸਤਿਗੁਰੂ ਜੀ ਨੇ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਜਿਹੜਾ ਲਿਖਿਆ ਹੈ, ਇਹਦੇ ਵਿੱਚ ਖਾਲਸੇ ਦੀ ਬਹੁਤ ਵੱਡੀ ਮਹਿਮਾ ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਬਹੁਤ ਵੱਡਾ ਕਰਕੇ ਲਿਖਿਆ ਵੀ ਸਤਿਗੁਰੂ ਨਾਨਕ ਆਪ ਪਰਮੇਸ਼ਰ ਅਵਤਾਰ ਲਿਓ ਸਭ ਬੰਸ ਪ੍ਰਧਾਨਾ। ਗੁਰੂ ਨਾਨਕ ਦੇਵ ਜੀ ਆਪ ਹੀ ਪ੍ਰਮਾਤਮਾ ਆਏ ਨੇ ਦੁਨੀਆ ਤੇ। ਉਹਨਾਂ ਨੇ ਦੁਨੀਆ ਨੂੰ ਆ ਕੇ ਜਿਹੜਾ ਮਾਰਗ ਦੱਸਿਆ, ਉਸ ਤੋਂ ਪਹਿਲਾਂ ਲੋਕ ਜਿਹੜੇ ਸੀ ਉਹ ਵੱਖਰੇ ਵੱਖਰੇ ਕਰਮਾਂ ਕਾਂਡਾਂ 'ਚ ਉਲਝ ਗਏ ਸੀ। ਕੋਈ ਕਿਸੇ ਨੂੰ ਪੂਜੀ ਜਾਂਦਾ ਸੀ, ਕੋਈ ਮੜੀਆਂ ਨੂੰ, ਕੋਈ ਮਸਾਣਾਂ ਨੂੰ, ਕੋਈ ਕਬਰਾਂ ਨੂੰ। ਤੇ ਮਹਾਰਾਜ ਸਾਹਿਬ ਗੁਰੂ ਨਾਨਕ ਦੇਵ ਜੀ ਨੇ ਕਲਯੁਗ ਦੇ ਵਿੱਚ ਅਵਤਾਰ ਧਾਰ ਕੇ ਉਹ ਪਰਮੇਸ਼ਰ ਦਾ ਗਿਆਨ ਸਾਨੂੰ ਦਿੱਤਾ, ਜਿਹੜਾ ਬ੍ਰਹਮ ਹੈ, ਜਿਹੜਾ ਸਾਰਿਆਂ ਦਾ ਮੁੱਢ ਹੈ, ਜਿੱਥੋਂ ਇਹ ਸਾਰੀ ਸ੍ਰਿਸ਼ਟੀ ਪੈਦਾ ਹੁੰਦੀ ਹੈ, ਜਿਹੜਾ ਸਾਰਿਆਂ ਨੂੰ ਪਾਲਦਾ, ਜਿਹੜਾ ਸਾਰਿਆਂ ਨੂੰ ਆਪਣੇ 'ਚ ਲੀਨ ਕਰਦਾ। ਮਹਾਰਾਜ ਨੇ ਉਸ ਨਿਰੰਕਾਰ ਨਾਲ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਜੋੜਿਆ। ਇਸ ਸ੍ਰੀ ਸਰਬਲੋਹ ਗ੍ਰੰਥ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਭਾਵ ਨਾਲ ਮਿਲਦੇ ਸ਼ਬਦ ਵੀ ਆਉਂਦੇ ਆ ਤੇ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਭਾਵ ਨਾਲ ਮਿਲਦੇ ਸ਼ਬਦ ਵੀ ਆਉਂਦੇ ਆ। ਇੱਕ ਤਰ੍ਹਾਂ ਦੀ ਇਹ ਦੋਵਾਂ ਗ੍ਰੰਥਾਂ ਦੀ ਗਾਈਡ ਹੈ। ਜਿਵੇਂ ਕਈ ਲੋਕਾਂ ਨੂੰ ਅੱਜ ਕੱਲ੍ਹ ਡਾਊਟ ਹੋ ਜਾਂਦਾ, ਜਿਹੜੇ ਪਹਿਲੀ ਗੱਲ ਤਾਂ ਮਾਫ਼ ਕਰਨਾ ਵੀ ਅਸੀਂ ਪੜ੍ਹਦੇ ਹੀ ਨਹੀਂ ਗੇ। ਅੱਜ ਜਿਹੜਾ ਸਿੱਖ ਸਮਾਜ ਹੈ ਇਹ ਪੜ੍ਹਨ ਤੋਂ ਬਹੁਤ ਜ਼ਿਆਦਾ ਦੂਰ ਹੈ। ਬਣਿਆ ਬਣਾਇਆ ਇੰਟਰਨੈਟ 'ਤੇ ਮਾੜਾ ਮੋਟਾ ਸੁਣ ਲਿਆ ਜਾਂ ਫੇਸਬੁੱਕ 'ਤੇ ਜਾਂ ਵਟਸਐਪ 'ਤੇ ਉਹਨੇ ਨੂੰ ਹੀ ਆਪਣਾ ਗਿਆਨ ਮੰਨੀ ਜਾਂਦੇ ਆ। ਪਰ ਜਿਹੜੇ ਪੜ੍ਹਦੇ ਵੀ ਹੈ ਉਹ ਇਕੱਲਾ ਗੁਰੂ ਗ੍ਰੰਥ ਸਾਹਿਬ ਪੜ੍ਹ ਲੈਣ ਤਾਂ ਉਹਨਾਂ ਨੂੰ ਦਸਮ ਗ੍ਰੰਥ ਨਹੀਂ ਪਸੰਦ ਆਉਂਦਾ। ਜੇ ਦਸਮ ਗ੍ਰੰਥ ਪੜ੍ਹ ਲੈਣ ਤਾਂ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਵੱਖਰੀ ਨਜ਼ਰ ਆਉਂਦੀ ਹੈ। ਪਰ ਜਦੋਂ ਸ੍ਰੀ ਸਰਬਲੋਹ ਗ੍ਰੰਥ ਪੜ੍ਹੋਗੇ ਫਿਰ ਦੋਵਾਂ ਗ੍ਰੰਥਾਂ ਨੂੰ ਤੁਸੀਂ ਸਟੱਡੀ ਕਰੋਗੇ। ਇੱਕ ਤਾਂ ਦਾ ਪਾਠ ਕਰਨਾ, ਇੱਕ ਹੁੰਦਾ ਵੀ ਵਿਦਵਾਨਾਂ ਦੀ ਤਰ੍ਹਾਂ ਪੜ੍ਹਨਾ ਵੀ ਕੀ ਕਹਿਣਾ ਚਾਹੁੰਦੇ ਆ, ਮਹਾਰਾਜ ਦੀ ਫਿਲਾਸਫੀ ਕੀ ਹੈ, ਮਹਾਰਾਜ ਸਾਨੂੰ ਕੀ ਕਹਿਣਾ ਚਾਹੁੰਦੇ ਆ। ਜਦੋਂ ਇਸ ਤਰੀਕੇ ਨਾਲ ਤੁਸੀਂ ਸਰਬਲੋਹ ਗ੍ਰੰਥ ਨੂੰ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਪੜ੍ਹੋਗੇ, ਦਸਮ ਗ੍ਰੰਥ ਪੜ੍ਹੋਗੇ, ਫਿਰ ਤੁਹਾਡਾ ਜਿਹੜਾ ਸ਼ੰਕਾ ਉਹ ਮਿਟੇਗਾ ਵੀ ਇਹ ਦੋਵੇਂ ਇੱਕੋ ਹੀ ਨੇ, ਦੋ ਨਹੀਂ ਹੈਗੀਆਂ। ਇਹਦੀ ਵਿਚਾਰਧਾਰਾ ਉਹੀ ਆ ਵੀ ਅਸੀਂ ਪਰਮਾਤਮਾ ਨਾਲ ਕਿਵੇਂ ਜੁੜਨਾ, ਇਸ ਦੁਨੀਆ 'ਚ ਅਸੀਂ ਕਿਵੇਂ ਰਹਿਣਾ। ਰਾਜ ਯੋਗ, ਭਗਤੀ ਯੋਗ, ਗਿਆਨ ਯੋਗ ਸਾਰਾ ਇਹਨਾਂ ਗ੍ਰੰਥਾਂ ਵਿੱਚ ਗੁਰੂ ਸਾਹਿਬ ਨੇ ਖਾਲਸੇ ਨੂੰ ਸਮਝਾਇਆ। ਹਾਂਜੀ ਹਾਂਜੀ ਗਿਆਨੀ ਜੀ, ਇੱਥੇ ਸਵਾਲ ਕਿਸ ਨੇ ਪੁੱਛਿਆ ਹੈ ਕਿ ਜਿਹੜੇ ਹੁਣ ਸਰਬਲੋਹ ਦੇ ਵਿੱਚ ਖਾਲਸੇ ਦੀ ਮਹਿਮਾ ਵੀ ਆਉਂਦੀ ਹੈ, ਪਰ ਉਸ ਤੋਂ ਇਲਾਵਾ ਹੋਰ ਜਿੱਦਾਂ ਬਾਕੀ ਗ੍ਰੰਥ ਪਹਿਲਾਂ ਕਹਿੰਦੇ ਕਿ ਉਹਦੀ ਜਿੱਦਾਂ ਕਿਸ ਲਈ ਲਿਖੀ ਗਈ ਸੀ, ਹੈ ਨਾ, ਕਿ ਕਈ ਲੋਕਾਂ ਨੇ ਸੁਣਿਆ ਕਿ ਜਿੱਦਾਂ ਸਤਿਯੁਗ ਦੇ ਵਿੱਚ ਹੈ ਨਾ ਗੁਰੂ ਜੀ ਨੇ ਲਿਖਿਆ, ਉਹਦੇ ਥੋੜ੍ਹਾ ਜਿਹਾ ਕਲੈਰੀਫਿਕੇਸ਼ਨ। ਇਸ ਤਰ੍ਹਾਂ ਹੈ ਵੀ ਸਤਿਗੁਰੂ ਜੀ ਜਦੋਂ ਹਜ਼ੂਰ ਸਾਹਿਬ ਪਹੁੰਚੇ ਨੇ ਤਾਂ ਉੱਥੇ ਮਹਾਰਾਜ ਦਸਵੇਂ ਪਾਤਸ਼ਾਹ ਜੀ ਦਾ ਇਹ ਪੁਰਾਤਨ ਸਥਾਨ ਸੀਗਾ, ਤਪ ਸਥਾਨ ਸੀ ਦਸਵੇਂ ਪਾਤਸ਼ਾਹ ਜੀ ਦਾ। ਕਿਉਂਕਿ ਇਹ ਜਿਹੜਾ ਸਾਡਾ ਮਤਲਬ ਗੁਰੂ ਨਾਨਕ ਦੇਵ ਜੀ ਦਾ ਮੱਤ ਹੈ, ਇਹ ਇੱਦਾਂ ਮੰਨਦਾ ਹੈ ਵੀ ਇਹ ਆਤਮਾ ਜਿਹੜੀ ਹੈ ਇੱਕ ਸਰੀਰ ਨਹੀਂ ਕਈ ਸਰੀਰ ਧਾਰਨ ਕਰਦੀ ਹੈ, ਬਦਲ ਬਦਲ ਕੇ ਚੋਲੇ ਧਾਰਨ ਕਰਦੀ ਹੈ। ਆਤਮਾ ਨਾ ਜੰਮਦੀ ਹੈ ਨਾ ਮਰਦੀ ਹੈ, ਪਰ ਇਹ ਸਰੀਰ ਦੇ ਵਿੱਚ ਇੱਕ ਸਰੀਰ ਚੋਂ ਦੂਜੇ 'ਚ, ਦੂਜੇ 'ਚ ਤੀਜੇ 'ਚ ਇਸ ਤਰ੍ਹਾਂ ਹੀ ਚੱਲਦੀ ਹੈ। ਸਾਡੀ ਜਿਹੜੀ ਹੈ ਗੁਰਬਾਣੀ ਦੀ ਇਹ ਫਿਲਾਸਫੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਉਹਦੇ ਅਕੋਰਡਿੰਗ ਅਸੀਂ ਗੱਲ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਦਾ ਹੀ ਹਨ। ਬਾਣੀ 'ਚ ਵੀ ਆਉਂਦਾ, ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਵਿਨਾਸੀ ਪੁਰਖ ਹੈ ਸਭ ਮੈਂ ਰਿਹਾ ਸਮਾਏ। ਤੋ ਸਤਿਗੁਰੂ ਜੀ ਜਿਹੜੇ ਹਨ ਉਹ ਜਦੋਂ ਸਤਿਯੁਗ ਦੇ ਤਪ ਕਰਦੇ ਸੀਗੇ ਤਾਂ ਗੋਦਾਵਰੀ ਦੇ ਕੰਢੇ ਤੇ ਉਹਨਾਂ ਦਾ ਨਾਮ ਲੋਕਪਾਲ ਸੀਗਾ। ਉੱਥੋਂ ਜਦੋਂ ਮਹਾਰਾਜ ਤਪ ਕਰਦੇ ਸੀ ਉਸ ਵੇਲੇ ਉਹਨਾਂ ਨੇ ਜੋ ਆਪਣਾ ਗਿਆਨ ਸੀਗਾ ਉਹ ਗ੍ਰੰਥ ਤਿਆਰ ਕਰਕੇ ਉੱਥੇ ਜਿਹੜੀਆਂ ਉੱਥੋਂ 9 ਨੰਦ ਸੀਗੇ ਉਹਨਾਂ ਨੂੰ ਬਖਸ਼ ਦਿੱਤਾ ਸੀ। ਤੇ ਇਹ ਵੀ ਕਿਹਾ ਸੀ ਵੀ ਜਦੋਂ ਸਤਿਯੁਗ ਕਲਯੁਗ ਦੇ ਸਮੇਂ 'ਚ ਅਸੀਂ ਆਵਾਂਗੇ ਤੇ ਅਸੀਂ ਆਪਣੀ ਅਮਾਨਤ ਮੰਗਾਂਗੇ, ਉਦੋਂ ਤੁਸੀਂ ਸਾਨੂੰ ਦੇਣਾ। ਤੇ ਜਦੋਂ ਮਹਾਰਾਜ ਦਸਵੇਂ ਪਾਤਸ਼ਾਹ ਜੀ ਉੱਥੇ ਗਏ ਨੇ ਤਾਂ ਉਸ ਵੇਲੇ ਮਹਾਰਾਜ ਨੂੰ 9 ਨੰਦਾਂ ਨੇ ਆ ਕੇ ਮੱਥਾ ਟੇਕਿਆ ਤੇ ਮਹਾਰਾਜ ਨੇ ਆਖਿਆ ਲਿਆਓ ਸਾਡੀ ਅਮਾਨਤ ਸਾਨੂੰ ਦਿਓ। ਤਾਂ ਉਹਨਾਂ ਨੇ ਮਹਾਰਾਜ ਨੂੰ ਇਹ ਗ੍ਰੰਥ ਜਿਹੜਾ ਹੈ ਸ੍ਰੀ ਸਰਬਲੋਹ ਗ੍ਰੰਥ ਸਾਹਿਬ ਦਾ ਜਿਹੜਾ ਖਜ਼ਾਨਾ ਸੀ ਇਹ ਮਹਾਰਾਜ ਨੂੰ ਹੈਂਡਓਵਰ ਕਰਤਾ। ਸਤਿਗੁਰੂ ਜੀ ਨੇ ਫਿਰ ਉਸੇ ਨੂੰ ਸਾਡੇ ਕੋ ਖਾਲਸੇ ਵਾਸਤੇ ਪ੍ਰਗਟ ਕੀਤਾ। ਤੇ ਇਹ ਜਿਹੜੀ ਹੈ ਗੱਲ ਜਿਹੜੇ ਅਸੀਂ ਅੱਜ ਕੱਲ੍ਹ ਦੀ ਪੜ੍ਹਾਈ ਦੇ ਮੁਤਾਬਕ, ਅੱਜ ਕੱਲ੍ਹ ਦੀ ਥੋਟ ਦੇ ਮੁਤਾਬਕ ਸੋਚਾਂਗੇ ਫਿਰ ਨਹੀਂ ਸਮਝ ਆਵੇਗੀ। ਜਦੋਂ ਅਸੀਂ ਇਹਨੂੰ ਗੁਰੂ ਨਾਨਕ ਸਾਹਿਬ ਜੀ ਦੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸੋਚ ਹੈ ਵੀ ਸਦਾ ਸਦਾ
ਯਾਨੀ ਸਰੀਰ ਤੋਂ ਪਹਿਲੇ ਵੀ, ਸਰੀਰ ਤੋਂ ਬਾਅਦ ਵੀ, ਸਰੀਰ ਦੇ ਅੰਦਰ ਵੀ ਜਿਹੜੀ ਗੁਰੂ ਦੀ ਜੋਤ ਵਰਤਦੀ ਹੈ, ਜਿਹੜੀ ਗੁਰੂ ਦੀ ਕਲਾ ਵਰਤਦੀ ਹੈ, ਉਹਦੇ ਅਕੋਰਡਿੰਗ ਸੋਚਾਂਗੇ ਫਿਰ ਇਹ ਸਾਨੂੰ ਗੱਲ ਸਮਝ ਆਵੇਗੀ। ਤੇ ਜੇ ਅਸੀਂ ਜਿਵੇਂ ਅੱਜ ਕੱਲ੍ਹ ਹਿਸਟਰੀ ਲਿਖਣ ਦੇ ਦੋ ਤਰੀਕੇ ਹੈ, ਇੱਕ ਹਿਸਟਰੀ ਜਿਹੜੀ ਅੱਜ ਕੱਲ੍ਹ ਚੱਲਦੀ ਹੈ ਯੂਨੀਵਰਸਿਟੀਆਂ ਕਾਲਜਾਂ ਵਿੱਚ, ਇਹਦੀ ਜਿਹੜੀ ਲਿਖਣ ਦੀ ਸ਼ੈਲੀ ਹੈ ਇਹ ਗੋਰਿਆਂ ਦੀ ਜਾਂ ਮੁਸਲਮਾਨਾਂ ਦੀ ਹੈ। ਜਿਹੜੀ ਸਾਡੀ ਸੋਚ ਹੈ ਉਹ ਪੁਰਾਤਨ ਜਿਹੜੀ ਹੈ ਵੀ ਟਾਈਮ ਤੋਂ ਲੈਸ, ਅਕਾਲ ਰੂਪ, ਕਾਲ ਮੈਨੇ ਟਾਈਮ, ਅਕਾਲ ਮੈਨੇ ਟਾਈਮ ਤੋਂ ਪਰੇ, ਜਿਹੜੀ ਉਹ ਜਿਹੜੀ ਗੱਲ ਹੈ ਉਹਨੂੰ ਅਸੀਂ ਦੇਖੀਏ ਤਾਂ ਫਿਰ ਇਹ ਗੱਲ ਫਿਲੋਸਫੀਕਲ ਸਮਝ ਆਉਂਦੀ ਹੈ ਵੀ ਗੁਰੂ ਨੇ ਇਹ ਖਜ਼ਾਨਾ ਜਿਹੜਾ ਸੀ ਆਪਣੇ ਸੱਚਖੰਡ ਤੋਂ ਲਿਆਂਦਾ। ਸਤਯੁਗ ਦਾ ਮਤਲਬ ਕੀ ਹੈ ਤੇ ਕਲਯੁਗ ਦਾ ਮਤਲਬ ਕੀ ਹੈ, ਤਾਂ ਗੁਰੂ ਨਾਨਕ ਦੇਵ ਜੀ ਨੇ ਮਾਰੂ ਰਾਗ 'ਚ ਦੱਸ ਹੀ ਦਿੱਤਾ ਹੈ। ਮਹਾਰਾਜ ਅਸੀਂ ਸੋਚਦੇ ਹਾਂ ਨਾ ਵੀ ਪਹਿਲੇ ਸਤਯੁਗ ਸੀਗਾ, ਫਿਰ ਦੁਆਪਰ, ਤ੍ਰੇਤਾ, ਕਲਯੁਗ ਆਇਆ, ਇੱਦਾਂ ਵੀ ਸਾਡੀ ਇੱਦਾਂ ਹੀ ਇੱਕ ਥਿਊਰੀ ਬਣੀ ਹੋਈ ਹੈ। ਪਰ ਜਿਹੜੀ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਵੀ ਕਿਤੇ ਦੇਸ਼ ਨਾ ਆਇਆ ਸੁਣੀਐ, ਤੀਰਥ ਪਾਸ ਨਾ ਬੈਠਾ, ਦਾਤਾ ਦਾਨ ਕਰੇ ਤੈ ਨਾਹੀ, ਮਹਿਲ ਉਸਾਰ ਨਾ ਬੈਠਾ। ਵੀ ਇਹ ਜਿਹੜਾ ਕਲਯੁਗ ਹੈ ਇੱਕ ਦੇਸ਼ ਤੋਂ ਦੂਜੇ ਦੇਸ਼ ਆਇਆ ਹੋਵੇਗਾ ਜਾਂ ਇੱਦਾਂ ਨਹੀਂ ਹੈਗਾ। ਕਹਿੰਦੇ ਜਦੋਂ ਬੰਦੇ ਦੀ ਸੁਰਤ ਦੇ ਵਿੱਚ ਕਲਯੁਗ ਆਉਂਦਾ ਹੈ, ਬੰਦੇ ਦੇ ਦਿਮਾਗ ਵਿੱਚ ਕਲਯੁਗ ਆਉਂਦਾ ਹੈ, ਜਦੋਂ ਲੋਕਾਂ ਦੀ ਸੁਰਤ ਪੁੱਠੀ ਹੋ ਗਈ, ਸੋਚ ਬਦਲ ਗਈ, ਸਰੀਰ ਤੱਕ ਸੋਚ ਉਹ ਰਹਿ ਗਈ, ਖਾਣੇ ਪੀਣੇ ਭੋਗ ਪਦਾਰਥਾਂ 'ਚ ਲੱਗ ਗਈ, ਤਾਂ ਉਹ ਕਲਯੁਗ ਆ ਗਿਆ। ਜਦੋਂ ਲੋਕ ਸੱਚ ਬੋਲਦੇ ਸੀ, ਧਰਮ ਤੇ ਚੱਲਦੇ ਸੀ, ਦੂਜਿਆਂ ਦੀ ਹੈਲਪ ਕਰਦੇ ਸੀ, ਵਧੀਆ ਉਹਨਾਂ ਦੀ ਲਾਈਫ ਸਟਾਈਲ ਸੀ, ਉਹ ਸਤਯੁਗ ਸੀਗਾ। ਹੁਣ ਆ ਗਿਆ ਕਲਯੁਗ। ਕਲਯੁਗ ਦੇ ਵਿੱਚ ਕੀ ਹੈ ਬਈ ਅਸੀਂ ਜਿਹੜੇ ਆ ਉਹ ਪ੍ਰਮਾਤਮਾ ਨੂੰ ਭੁੱਲ ਗਏ ਜਾਂ ਹੋਰ ਕਰਮਾਂ 'ਚ ਲੱਗ ਗਏ, ਤਾਂ ਮਹਾਰਾਜ ਕਹਿੰਦੇ ਵੀ ਉਹ ਕਲਯੁਗ ਆ ਗਿਆ। ਜੇ ਕੋ ਨਾਮ ਲਏ ਬਦਨਾਮੀ ਕਲ ਕੇ ਲਖਣੇ, ਜੇ ਕੋਈ ਨਾਮ ਜਪਦਾ ਤਾਂ ਉਹਦੀ ਬਦਨਾਮੀ ਹੁੰਦੀ ਹੈ। ਜੇ ਕੋਈ ਚੰਗੇ ਕੰਮ ਕਰਦਾ ਉਹਦੀ ਬਦਨਾਮੀ ਕਰਦੇ ਆ ਲੋਕ, ਉਹਨੂੰ ਪਿੱਛੇ ਕਰਨ ਦੀ ਕੋਸ਼ਿਸ਼ ਕਰਦੇ ਆ। ਇਹੀ ਕਲਯੁਗ ਹੈ। ਤਾਂ ਉਸ ਮੁਤਾਬਕ ਜੇ ਸਤਯੁਗ ਦੇ ਵਿੱਚੋਂ ਮਹਾਰਾਜ ਨੇ ਗ੍ਰੰਥ ਪ੍ਰਗਟ ਕੀਤਾ ਸੀ ਤਾਂ ਉਹਨੂੰ ਅਸੀਂ ਟਾਈਮ ਦੇ ਨਾਲ ਨਹੀਂ ਦੇਖ ਸਕਦੇ, ਬਲਕਿ ਇੱਕ ਬੜੀ ਡੂੰਘੀ ਫਿਲਾਸਫੀ ਦੇ ਨਾਲ ਦੇਖ ਸਕਦੇ ਹਾਂ। ਉਹ 'ਚ ਟਾਈਮ ਵੀ ਆਪਣਾ ਯੋਗਦਾਨ ਪਾਉਂਦਾ, ਟਾਈਮ ਦੀ ਵੀ ਆਪਣੀ ਅਹਿਮੀਅਤ ਹੈ, ਪਰ ਟਾਈਮ ਤੋਂ ਪਰੇ ਵੀ ਕੋਈ ਗੱਲ ਹੈ। ਇਸ ਕਰਕੇ ਇਹਨੂੰ ਤੁਸੀਂ ਜੇ ਸਮਝਣਾ ਚਾਹੋਗੇ ਨਾ, ਇੱਦਾਂ ਨਹੀਂ ਸਮਝ ਆਏਗੀ ਵੀ ਕਦੋਂ ਲਿਖਿਆ ਸੀ, ਕਿੱਥੇ ਦਿੱਤਾ ਸੀਗਾ। ਇਹ ਤਾਂ ਗੱਲਾਂ ਜਿਹੜੀਆਂ ਨੇ ਇਹ ਤੁਹਾਡੇ ਸਾਧਨਾ ਦੇ ਨਾਲ, ਸਿਮਰਨ ਦੇ ਨਾਲ, ਜਦੋਂ ਤੁਸੀਂ ਉਸ ਥਾਟ ਦੇ ਨਾਲ ਜਿਹੜਾ ਭਾਰਤੀ ਜਾਂ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਥਾਟ ਹੈ ਜਾਂ ਸ੍ਰੀ ਗੁਰੂ ਦਸਮ ਗ੍ਰੰਥ ਦਾ ਥਾਟ ਹੈ, ਉਹਦੇ ਮੁਤਾਬਕ ਸੋਚੋਗੇ ਫਿਰ ਤੁਹਾਡੀ ਗੱਲ ਸਮਝ ਆਵੇਗੀ। ਠੀਕ ਹੈ। ਨਾਲੇ ਫਿਰ ਜਿਹੜਾ ਦੂਸਰਾ ਉਹਦੇ ਨਾਲ ਸਵਾਲ ਸੀਗਾ ਕਿ ਖਾਲਸਾ ਮਹਿਮਾ ਤੋਂ ਇਲਾਵਾ ਹੋਰ ਕੀ ਕਹਿੰਦਾ ਗ੍ਰੰਥ ਦੇ ਹੋਰ ਕੀ ਵਿਸ਼ੇ, ਕਿਹੜਾ ਵਿਸ਼ਾ ਹੈ ਨਾ ਡਿਸਕਸ ਕੀਤਾ ਗਿਆ ਆ, ਤੇ ਉਹਦੇ ਬਾਰੇ ਇਹਦੇ ਵਿੱਚ ਮਹਾਰਾਜ ਨੇ ਮਾਇਆ ਦਾ ਸਰੂਪ ਦੱਸਿਆ। ਪਹਿਲਾਂ ਹੀ ਸ਼ੁਰੂ 'ਚ ਲਿਖ ਦਿੱਤਾ ਵੀ ਆਦ ਭਵਾਨੀ ਈਸ਼ਰੀ ਮਾਇਆ ਜਾਂ ਕੋ ਨਾਮ, ਇਸ ਬਿਨ ਸਰੇ ਨਾ ਏਕ ਛਿਨ ਪੂਰਨ ਹੋਤ ਨਾ ਕਾਮ। ਮਾਇਆ ਉਹ ਆ ਜਿਹੜੀ ਦਿਸ ਰਹੀ ਹੈ, ਪਰਮਾਤਮਾ ਉਹ ਜਿਹੜਾ ਦੇਖ ਰਿਹਾ ਹੈ। ਇਹ ਸਾਡੇ ਅੰਦਰ ਬੈਠਾ ਜਿਹੜਾ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਉਹ ਦੇਖ ਰਿਹਾ, ਤੇ ਬਾਹਰ ਜੋ ਵੀ ਅਸੀਂ ਦੇਖ ਰਹੇ ਹਾਂ ਉਹ ਮਾਇਆ ਹੈ। ਉਸ ਮਾਇਆ ਦੀ ਵੀ ਆਪਣੀ ਅਹਿਮੀਅਤ ਹੈ, ਉਹਦੀ ਸ਼ਕਤੀ ਹੈ। ਉਸ ਤੋਂ ਬਿਨਾਂ ਆਤਮਾ ਕਿੱਥੇ ਰਵੇਗੀ? ਜੇ ਮਾਇਆ ਨਾ ਹੋਵੇ ਤੇ ਬ੍ਰਹਮ ਕਿੱਥੇ ਰਵੇਗਾ? ਅਸੀਂ ਸਰੀਰ ਤੋਂ ਬਿਨਾਂ ਕੀ ਹੋਵਾਂਗੇ? ਸਾਡਾ ਸਰੀਰ ਮਾਇਆ ਹੈ, ਆਤਮਾ ਬ੍ਰਹਮ ਹੈ। ਤੇ ਉਹ ਜਿਹੜੀ ਮਾਇਆ ਹੈ ਉਹ ਪੈਸੇ ਦੇ ਰੂਪ 'ਚ ਵੀ ਹੈ, ਉਹ ਇਸਤਰੀ ਦੇ ਰੂਪ 'ਚ ਵੀ ਹੈ, ਪਤੀ ਦੇ ਰੂਪ 'ਚ ਵੀ ਹੈ, ਪਤਨੀ ਦੇ ਰੂਪ 'ਚ ਵੀ ਹੈ, ਮਾਂ ਪਿਓ ਦੇ ਰੂਪ 'ਚ ਵੀ ਹੈ, ਧੀਆਂ ਪੁੱਤਾਂ ਦੇ ਰੂਪ 'ਚ ਵੀ ਹੈ। ਉਹ ਜਿੰਨਾ ਵੀ ਸਾਡਾ ਬਾਹਰ ਦਾ ਸਿਸਟਮ ਹੈ ਮਾਇਆ ਦਾ, ਜਿਹਦੇ 'ਚ ਸਾਡੇ ਮਕਾਨ, ਗੱਡੀਆਂ, ਕਾਰਾਂ, ਬੱਚੇ, ਜੋ ਵੀ ਹੈ ਉਹ ਸਾਰਾ ਮਾਇਆ ਹੈ। ਤੇ ਮਹਾਰਾਜ ਕਹਿੰਦੇ ਇਹ ਅਕਾਲ ਪੁਰਖ ਦੀ ਸ਼ਕਤੀ ਹੈ। ਆਦ ਭਵਾਨੀ ਈਸ਼ਰੀ ਮਾਇਆ ਜਾਂ ਕੋ ਨਾਮ, ਇਸ ਬਿਨ ਸਰੇ ਨਾ ਏਕ ਛਿਨ। ਇਸ ਮਾਇਆ ਤੋਂ ਬਿਨਾਂ ਵੀ ਇੱਕ ਮਿੰਟ ਵੀ ਨਹੀਂ, ਇੱਕ ਸਕਿੰਟ ਵੀ ਨਹੀਂ ਅਸੀਂ ਲੰਘ ਸਕਦਾ ਸਾਡਾ। ਪੂਰਨ ਹੋਤ ਨਾ ਕਾਮ, ਕੋਈ ਵੀ ਕੰਮ ਨਹੀਂ ਹੁੰਦਾ ਮਾਇਆ ਤੋਂ ਬਿਨਾਂ। ਇਸ ਕਰਕੇ ਗੁਰੂ ਸਾਹਿਬ ਜੀ ਨੇ ਇਹਦੇ 'ਚ ਮਾਇਆ ਦਾ ਸਰੂਪ ਦੱਸਿਆ। ਉਸ ਮਾਇਆ ਦੇ ਸਰੂਪ ਦੇ ਵਿੱਚ ਹੀ ਰਾਖਸ਼ ਪੈਦਾ ਹੁੰਦੇ ਨੇ, ਮਾਇਆ ਦੇ ਸਰੂਪ 'ਚ ਹੀ ਦੇਵਤੇ ਪੈਦਾ ਹੁੰਦੇ ਨੇ। ਦੇਵਤੇ ਕਹਿੰਦੇ ਜਿਹੜੇ ਚੰਗੇ ਬੰਦੇ ਹੁੰਦੇ ਆ, ਜਿਨ੍ਹਾਂ ਦੀ ਸੋਚ ਵਧੀਆ ਹੁੰਦੀ ਹੈ, ਉਹਨਾਂ ਨੂੰ ਆਪਾਂ ਦੇਵਤਾ ਕਹਿੰਦੇ ਹਾਂ। ਕੋਈ ਵਧੀਆ ਕੰਮ ਕਰੇ ਆਪਾਂ ਕਹਿੰਦੇ ਉਹ ਬੰਦਾ ਤਾਂ ਦੇਵਤਾ ਹੈ। ਜਿਹੜਾ ਬੰਦਾ ਮਾੜੇ ਕੰਮ ਕਰੇ, ਸਮਾਜ ਨੂੰ, ਸੁਸਾਇਟੀ ਨੂੰ ਨੁਕਸਾਨ ਪਹੁੰਚਾਵੇ, ਉਹਨੂੰ ਅਸੀਂ ਕਹਿੰਦੇ ਹਾਂ ਵੀ ਇਹ ਬੰਦਾ ਬੜਾ ਰਾਖਸ਼ ਹੈ, ਬੜਾ ਭੈੜਾ ਬੰਦਾ। ਉਹਨਾਂ ਚੰਗਿਆਂ ਮਾੜਿਆਂ ਦੀ ਲੜਾਈ ਹੁੰਦੀ ਹੈ ਦੁਨੀਆ ਤੇ।
ਦੋ ਹੀ ਧਰਮ ਨੇ, ਇੱਕ ਨੇਕੀ ਔਰ ਇੱਕ ਬਦੀ ਹੈ। ਗੁਰੂ ਸਾਹਿਬ ਕਹਿੰਦੇ ਨੇਕ ਬਦ ਖੁਸ਼ੀਆਂ ਘਣੀ, ਸਰਬਲੋਕ ਗ੍ਰੰਥ 'ਚ ਲਿਖਿਆ ਵੀ ਨੇਕੀਆਂ ਨੇ ਤੇ ਬਦੀਆਂ ਨੇ। ਇੱਕ ਪਾਸੇ ਚੰਗੇ ਬੰਦੇ ਆ, ਉਹ ਚੰਗੀ ਆਵਾਜ਼ ਉਠਾਉਂਦੇ ਆ, ਚੰਗੇ ਲਈ ਲੜਦੇ ਆ। ਦੂਜੇ ਪਾਸੇ ਰਾਖਸ਼ ਬੁਰੇ ਸੋਚਾਂ ਦੇ ਆ, ਉਹ ਲੋਕਾਂ ਦਾ ਨੁਕਸਾਨ ਕਰਦੇ ਆ। ਪਰ ਉਹਨਾਂ ਨੂੰ ਵੀ ਪੈਦਾ ਕਰਨ ਵਾਲੀ ਉਹ ਮਾਇਆ ਹੀ ਹੈ। ਤੇ ਜਦੋਂ ਉਹਨਾਂ ਨੂੰ ਦੇਖਿਆ ਜਾਵੇ, ਉਹ ਵੀ ਜਿਹੜੇ ਰਾਖਸ਼ ਹਨ ਉਹਨਾਂ ਨੂੰ ਵੀ ਗਿਆਨ ਹੋ ਜਾਂਦਾ। ਇਹ ਸਰਬਲੋਕ ਗ੍ਰੰਥ ਵਿੱਚ ਆਉਂਦਾ ਵੀ ਜਦੋਂ ਭੀਮਨਾਦ ਵੀਰ ਜਨਾਦ ਨਾਲ ਭਗਵਾਨ ਦਾ ਯੁੱਧ ਹੁੰਦਾ ਤੇ ਭਗਵਾਨ ਨੂੰ ਵੀਰ ਜਨਾਦ ਕਹਿੰਦਾ ਮਹਾਰਾਜ ਵੀ ਮੈਂ ਅੱਜ ਬਹੁਤ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝਦਾ, ਕਿਉਂਕਿ ਤੁਹਾਡੇ ਦਰਸ਼ਨ ਕਰਨ ਲਈ, हे ਪ੍ਰਭੂ ਜੀ, ਤੁਹਾਡੇ ਦਰਸ਼ਨ ਕਰਨ ਲਈ ਤੇ ਬੜੇ ਬੜੇ ਲੋਕ ਜਪ ਕਰਦੇ ਨੇ, ਤਪ ਕਰਦੇ ਨੇ, ਸਾਧਨਾ ਕਰਦੇ ਨੇ, ਭਗਤੀ ਕਰਦੇ ਨੇ, ਫਿਰ ਤੁਹਾਡੇ ਦਰਸ਼ਨ ਨਹੀਂ ਹੁੰਦੇ। ਤੇ ਮੈਂ ਖੰਡਾ ਫੜ ਕੇ ਜੰਗ ਕਰ ਰਿਹਾ ਤੁਹਾਡੇ ਨਾਲ ਸਾਹਮਣੇ, ਨਾਲੇ ਮੈਂ ਤੁਹਾਡੇ ਦਰਸ਼ਨ ਕਰ ਰਿਹਾ। ਜੇ ਮੈਂ ਤੁਹਾਡੇ ਹੱਥੋਂ ਮਰ ਗਿਆ ਤਾਂ ਵੀ ਮੇਰੀ ਮੁਕਤੀ ਹੋ ਜਾਏਗੀ। ਤੇ ਮੈਂ ਆਪਣੇ ਆਪ ਨੂੰ ਸਮਝਦਾ ਵੀ ਮੇਰੇ ਵਰਗਾ ਬਹੁਤ ਭਾਗਾਂ ਵਾਲਾ ਕੋਈ ਨਹੀਂਗਾ। ਇੱਥੇ ਗੁਰੂ ਸਾਹਿਬ ਇਹ ਵੀ ਸਮਝਾਉਣਾ ਚਾਹੁੰਦੇ ਆ ਵੀ ਜਿਹੜਾ ਸੂਰਬੀਰ ਹੈ, ਜਿਹੜਾ ਬਹਾਦਰ ਹੈ, ਯੋਧਾ ਹੈ, ਉਹ ਜਿੰਨੀ ਛੇਤੀ ਪ੍ਰਮਾਤਮਾ ਨੂੰ ਪਾ ਲੈਂਦਾ। ਕਿਉਂਕਿ ਜਿਹੜੀ ਸਾਡੀ ਰੱਬ ਦੇ ਵਿੱਚ ਤੇ ਸਾਡੇ ਵਿੱਚ ਫਰਕ ਪਿਆ, ਉਹ ਸਾਡੀ ਈਗੋ ਦਾ, ਹਉਮੈ ਦਾ। ਸਾਡੇ ਲਾਲਸਾ, ਜਿਹੜੀ ਤ੍ਰਿਸ਼ਨਾ ਵੀ ਅਸੀਂ ਹੋਰ ਜੀ ਲਈਏ, ਹੋਰ ਜੀ ਲਈਏ। ਇਸੇ ਜੀਣ ਦੀ ਭਾਵਨਾ ਤੋਂ ਕਰਕੇ ਅਸੀਂ ਜੰਗ 'ਚ ਨਹੀਂ ਜਾਂਦੇ ਵੀ ਮਾਰੇ ਜਾਵਾਂਗੇ, ਲੜਾਈ 'ਚ ਸਾਨੂੰ ਗੋਲੀ ਲੱਗ ਜਾਏਗੀ, ਹਥਿਆਰ ਲੱਗ ਜਾਣਗੇ, ਮਰ ਜਾਵਾਂਗੇ। ਪਰ ਜਿਹੜਾ ਯੋਧਾ ਜਾਂਦਾ ਹੈ, ਉਹ ਤਾਂ ਇਸ ਲੜਾਈ ਦੇ ਵਿੱਚ ਮੌਤ ਨੂੰ ਪ੍ਰਵਾਨ ਕਰਕੇ ਹੀ ਜਾਂਦਾ। ਇਸ ਕਰਕੇ ਜਦੋਂ ਜਿਹਨੇ ਮੌਤ ਪ੍ਰਵਾਨ ਕਰ ਲਈ, ਜਿਹਨੇ ਇਸ ਜੀਵਨ ਦੀ ਲਾਲਸਾ ਛੱਡਤੀ, ਉਹਨੂੰ ਪ੍ਰਮਾਤਮਾ ਦੇ ਦਰਸ਼ਨ ਬੜੀ ਛੇਤੀ ਉਸੇ ਵੇਲੇ ਨਾਲ ਦੀ ਨਾਲ ਹੋ ਸਕਦੇ ਆ। ਤੋ ਇਸ ਕਰਕੇ ਗੁਰੂ ਸਾਹਿਬ ਦਸਵੇਂ ਪਾਤਸ਼ਾਹ ਨੇ ਖਾਲਸੇ ਨੂੰ ਇੱਕ ਐਸਾ ਸੰਤ ਸਿਪਾਹੀ ਬਣਾਉਣਾ ਸੀਗਾ ਜਿਹੜਾ ਹਰ ਮੈਦਾਨ ਫਤਿਹ ਪਾਵੇਗਾ ਔਰ ਉਹ ਇਸ ਜੀਵਨ ਦੀ ਲਾਲਸਾ ਤੋਂ ਉੱਪਰ ਹੋ ਕੇ ਅਤ ਹੀ ਰਣ ਮੇਂ ਤਬ ਜੂਝ ਮਰੋਂ ਦੀ ਭਾਵਨਾ ਵਾਲਾ ਹੋਵੇਗਾ। ਤੇ ਇਹ ਫਿਲਾਸਫੀ ਜਿਹੜੀ ਹੈ ਨਾ, ਬਹੁਤ ਵੱਡੀ ਹੈ, ਸ੍ਰੀ ਸਰਬਲੋਕ ਗ੍ਰੰਥ ਵਿੱਚ ਮਹਾਰਾਜ ਜੀ ਨੇ ਦੱਸੀ ਹੈ। ਹਾਂ, ਠੀਕ ਹੈ ਜੀ। ਇੱਕ ਜਿਹਨਾਂ ਨੂੰ ਕਈ ਸ਼ੰਕਾ ਹੁੰਦਾ ਨਾ ਕਿ ਮਾਇਆ ਦੇ, ਜਿੱਦਾਂ ਆਮ ਤੌਰ 'ਤੇ ਗੁਰਬਾਣੀ ਦੇ ਵਿੱਚ ਜਿੱਦਾਂ ਅਸੀਂ ਗੁਰੂ ਗ੍ਰੰਥ ਸਾਹਿਬ ਦੇਖੀਏ, ਥੋੜ੍ਹਾ ਜਿਹਾ ਮਾਇਆ ਦਾ ਖੰਡਨ ਕੀਤਾ ਹੁੰਦਾ ਨਾ। ਇੱਥੇ ਮਾਇਆ ਦੀ ਸਿਫਤ ਆ, ਉਹਦੇ ਬਾਰੇ ਜਿੱਦਾਂ ਮੈਨੂੰ ਇੱਕ ਯਾਦ ਆਉਂਦਾ, ਤੁਸੀਂ ਉਹ ਵਿਰਸਾ ਕੈਂਪ ਦੇ ਵਿੱਚ ਉਹ ਕਥਾ ਕੀਤੀ ਸੀ ਭਗਤ ਕਬੀਰ ਜੀ ਦਾ ਗੋਂਡ ਰਾਗ ਸੀ ਸ਼ਬਦ ਸੀ, ਉਹ ਥੋੜ੍ਹਾ ਜਿਹਾ ਦੱਸ ਲਓ। ਦੇਖੋ, ਇਹ ਇੱਕ ਪੱਧਤੀ ਹੈ, ਮੈਨੂੰ ਪੱਧਤੀ ਨੂੰ ਮੈਂ ਅੰਗਰੇਜ਼ੀ 'ਚ ਤਾਂ ਨਹੀਂ ਐਕਸਪਲੇਨ, ਪੱਧਤੀ ਤਰੀਕਾ ਹੈ ਇੱਕ। ਬਈ ਪਹਿਲਾਂ ਜਿਹੜੀ ਹੈ ਨਾ, ਜਿਹੜੀ ਮਾਇਆ ਵਿੱਚ ਅਸੀਂ ਮੋਹ ਕਰਕੇ ਚਿਮੜੇ ਹੋਏ ਹਾਂ, ਉਹਨੂੰ ਛੱਡ ਕੇ ਆਪਣੀ ਆਤਮਾ ਨੂੰ ਦੇਖਣਾ। ਜਦੋਂ ਅਸੀਂ ਆਪਣੀ ਆਤਮਾ ਨੂੰ ਦੇਖਾਂਗੇ, ਫਿਰ ਸਾਨੂੰ ਇਹ ਮਾਇਆ ਉਸ ਪਰਮਾਤਮਾ ਦਾ ਖੇਡ ਦੱਸੇਗਾ। ਇਹ ਜਿਵੇਂ ਮਹਾਰਾਜ ਕਹਿੰਦੇ ਨਾ, ਸ਼ਿਵ ਸ਼ਕਤ ਆਪ ਉਪਾਏ ਕਾ ਕਰਤਾ, ਆਪੇ ਹੁਕਮ ਵਰਤਾਏ। ਜਦੋਂ ਉਸ ਨਜ਼ਰੀਏ ਤੋਂ ਦੇਖਾਂਗੇ, ਫਿਰ ਇਹ ਸਾਰੀ ਖੇਡ ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਉਹ ਹਰ ਕਾ ਰੂਪ ਹੈ। ਵਿਸ ਮੈਨੇ ਜ਼ਹਿਰ, ਇਹ ਜਿਹੜਾ ਸੰਸਾਰ ਹੈ ਜ਼ਹਿਰ ਰੂਪ ਹੈ। ਤੇ ਪਰ ਕਹਿੰਦੇ ਨਹੀਂ, ਇਹ ਹਰ ਕਾ ਰੂਪ ਹੈ। ਇੱਕੋ ਹੀ ਪੰਕਤੀ 'ਚ ਦੋ ਗੱਲਾਂ। ਜ਼ਹਿਰ ਰੂਪ ਉਦੋਂ ਹੈ ਜਦੋਂ ਸਾਨੂੰ ਹਰਿ ਕਾ ਰੂਪ ਨਹੀਂ ਦਿਸਦਾ। ਅਸੀਂ ਇੱਦਾਂ ਲੱਗਦਾ ਵੀ ਇਹ ਪੈਸਾ, ਇਹ ਜਨਾਨੀ ਹੈ, ਬੱਚੇ ਹੈ, ਇਹ ਮੇਰਾ ਪਰਿਵਾਰ ਹੈ, ਉਹਦੇ 'ਚ ਬੰਦਾ ਖੁੱਭਿਆ ਹੋਇਆ, ਇਸ ਜ਼ਿੰਦਗੀ ਨੂੰ ਸੱਚ ਸਮਝੀ ਬੈਠਾ, ਤਾਂ ਉਸ ਵੇਲੇ ਮਾਇਆ ਜ਼ਹਿਰ ਰੂਪ ਹੈ। ਤੇ ਜਦੋਂ ਇਹ ਦੇਖ ਲਿਆ ਵੀ ਇਹ ਸਭ ਹਰ ਕਾ ਰੂਪ ਹੈ, ਫਿਰ ਇਹ ਮਾਇਆ ਅਕਾਲ ਪੁਰਖ ਦੀ ਸ਼ਕਤੀ ਹੈ, ਆਦਿ ਭਵਾਨੀ ਹੈ, ਈਸ਼ਰੀ ਹੈ। ਫਿਰ ਇਹਦੇ ਵਿੱਚ ਉਸ ਪ੍ਰਮਾਤਮਾ ਦੇ ਨਾਲ ਜੁੜ ਕੇ ਉਹਦੀ ਖੇਡ ਨਜ਼ਰ ਆਉਂਦੀ ਹੈ। ਹਾਂਜੀ, ਇੱਕ ਸਵਾਲ ਆਇਆ, ਕਹਿੰਦੇ ਕਿ ਜਿੱਦਾਂ ਆਦਿ ਗੁਰੂ ਗ੍ਰੰਥ ਸਾਹਿਬ ਜਾਂ ਤਾਂ ਦਸਮ ਗੁਰੂ ਗ੍ਰੰਥ ਸਾਹਿਬ ਬਾਰੇ ਬਹੁਤ ਜਾਣੇ ਜਿਹੜੇ ਜਾਣਦੇ ਹੁੰਦੇ ਨਾ ਕਿ ਘੱਟ ਤੋਂ ਘੱਟ, ਜੇ ਭਾਵੇਂ ਉਲਟ ਵੀ ਹੁੰਦੇ ਆ ਹੈ ਨਾ, ਕਿ ਦਸਮ ਦੇ ਉਹ ਜਾਣਦੇ ਤਾਂ ਹੁੰਦੇ ਦਸਮ ਬਾਰੇ, ਪਰ ਸਰਬਲੋਹ ਬਾਰੇ ਕਈਆਂ ਨੂੰ ਨਾ ਕਦੇ ਪਹਿਲੀ ਵਾਰੀ ਹੋ ਸਕਦਾ ਕਿ ਕਈਆਂ ਨੇ ਪਹਿਲੀ ਵਾਰੀ ਸੁਣਿਆ ਹੋਵੇ ਕਿ ਸਰਬਲੋਹ ਗ੍ਰੰਥ ਆ। ਇਹਦਾ ਕੀ ਕਾਰਨ ਹੈ ਕਿ ਇੰਨੀ ਜ਼ਿਆਦਾ ਪ੍ਰਚਲਿਤ ਨਹੀਂ ਹੈਗਾ? ਦੇਖੋ, ਪਹਿਲੇ ਜ਼ਮਾਨੇ 'ਚ ਨਾ ਜਿਹੜੇ ਆਪਣੇ ਬਜ਼ੁਰਗ ਹੁੰਦੇ ਸੀ ਨਾ, ਉਹ ਜਿਹੜਾ ਗਿਆਨ ਸੀਗਾ ਅਧਿਕਾਰੀ ਨੂੰ ਦੇਖ ਕੇ ਦਿੰਦੇ ਸੀ ਵੀ ਇਹਦਾ ਅਧਿਕਾਰੀ ਹੈ ਕਿ ਨਹੀਂ ਹੈ। ਤੇ ਜਿਹੜਾ ਉਹਦਾ ਅਧਿਕਾਰੀ ਹੁੰਦਾ ਸੀ ਉਹਨੂੰ ਗਿਆਨ ਦਿੰਦੇ ਸੀਗੇ। ਕਈ ਚੀਜ਼ਾਂ ਜਿਹੜੀਆਂ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਯੂਨੀਵਰਸਲ ਹੈ, ਸਾਰੀ ਦੁਨੀਆ ਵਾਸਤੇ ਹੈ। ਦਸਮ ਗ੍ਰੰਥ ਹੈ ਸਰਬਲੋਕ ਖਾਲਸੇ ਵਾਸਤੇ ਹੈ। ਤੇ ਇਸ ਕਰਕੇ ਇਹਨਾਂ ਗ੍ਰੰਥਾਂ ਦਾ ਗੁਪਤ ਰੱਖਦੇ ਸੀਗੇ, ਛਾਪਦੇ ਵੀ ਨਹੀਂ ਸੀਗਾ। ਇਹ ਤਾਂ ਸਿੰਘ ਸਾਹਿਬ ਬਾਬਾ ਸੰਤਾ ਸਿੰਘ ਜੀ ਅਕਾਲੀ ਜੀ ਨੇ ਤਾਂ ਛਪਵਾਇਆ ਸੀ
ਵੀ ਆਉਣ ਵਾਲੇ ਸਮੇਂ 'ਚ ਸਿੰਘ ਜਿਹੜੇ ਆ ਉਹ ਥੋੜ੍ਹੇ ਜਿਹੇ ਬਾਣੀ ਪੜ੍ਹਨ ਵੱਲੋਂ ਲੇਜੀ ਹੋ ਜਾਣਗੇ ਅਤੇ ਉਹਨਾਂ ਕੋਲ ਛਪਿਆ ਹੋਵੇਗਾ ਅਤੇ ਜਦੋਂ ਲੋੜ ਪਵੇਗੀ ਕੋਈ ਪੜ੍ਹ ਲਵੇਗਾ। ਅਤੇ ਅਜੇ ਵੀ ਦੇਖੋ ਛਪਣ ਦੇ ਬਾਵਜੂਦ ਵੀ ਆਮ ਲੋਕ ਜਿਹੜੇ ਆ ਉਹ ਦੂਰ ਹੀ ਨੇ। ਗੁਰੂ ਗ੍ਰੰਥ ਸਾਹਿਬ ਵੀ ਪੂਰਾ ਨਹੀਂ ਪੜ੍ਹਿਆ ਅਸੀਂ ਵੀ ਆਮ ਲੋਕਾਂ ਨੇ, ਬਈ ਅਸੀਂ ਗੁਰੂ ਗ੍ਰੰਥ ਸਾਹਿਬ 'ਚੋਂ ਵੀ ਕੁਛ ਜਪਜੀ ਸਾਹਿਬ ਪੜ੍ਹ ਲੈਂਦਾ, ਕੁਛ ਸੁਖਮਨੀ ਸਾਹਿਬ ਪੜ੍ਹ ਲੈਂਦਾ, ਸਾਰਾ ਗੁਰੂ ਗ੍ਰੰਥ ਸਾਹਿਬ ਤਾਂ ਨਹੀਂ ਪੜ੍ਹਦੇ ਧਿਆਨ ਨਾਲ, ਗਹਿਰਾਈ ਨਾਲ, ਅਰਥਾਂ ਸਮੇਤ। ਜੇ ਕੋਈ ਪੜ੍ਹੇਗਾ ਤਾਂ ਸਾਰੇ 2-4 ਕਰੋੜ ਸਿੱਖਾਂ ਵਿੱਚੋਂ ਜੇ 200-250 ਬੰਦੇ ਨੇ ਪੜ੍ਹਿਆ ਹੋਵੇ ਤਾਂ ਉਹ ਕੋਈ ਇੰਨੀ ਜ਼ਿਆਦਾ ਗੈਦਰਿੰਗ ਨਹੀਂ ਹੈਗੀ। ਇਸੇ ਤਰ੍ਹਾਂ ਸਰਬਲੋਹ ਗ੍ਰੰਥ ਸਾਹਿਬ ਜਿਹੜਾ ਹੈ ਉਹ ਪਹਿਲਾਂ ਹੱਥ ਲਿਖਤ ਸੀਗਾ ਅਤੇ ਬਹੁਤ ਇਹਦੇ ਘੱਟ ਸਰੂਪ ਸੀਗੇ। ਸਾਰੇ ਮੇਰਾ ਖਿਆਲ 40-50 ਸਰੂਪ ਹੀ ਅਸੀਂ ਦੇਖੇ ਹੱਥ ਲਿਖਤ। ਕਈ 'ਚ ਹੋ ਸਕਦਾ ਵੀ 40-50 ਸਰੂਪ ਅਲੋਪ ਹੋ ਗਏ ਹੁਣ, 40-50 ਸਰੂਪ ਸਾਡੇ ਕੋਲ ਹੱਥ ਲਿਖਤ ਮਿਲਦੇ ਆ ਸਾਰੇ ਪੰਥ ਵਿੱਚੋਂ। ਅਤੇ ਹਜ਼ੂਰ ਸਾਹਿਬ ਮਾਤਾ ਭਾਗੋ ਜੀ ਦੇ ਬੁੰਗੇ 'ਤੇ ਹੈ, ਸ਼ਹੀਦੀ ਬਾਗ 'ਚ ਹੈ, ਸੰਗਰੂਰ ਹੈ, ਜਾਂ ਹੋਰ ਕਿਤੇ ਕਿਤੇ ਮਿਲਦਾ। ਪਰ ਹੁਣ ਥੋੜ੍ਹਾ ਜਿਹਾ ਜਦੋਂ ਆ ਮੀਡੀਆ ਇੰਟਰਨੈਟ ਚੱਲ ਪਿਆ, ਕੁਝ ਬੱਚੇ ਪੜ੍ਹਨ ਲੱਗ ਪਏ ਹੈ, ਸਮਝਣ ਲੱਗ ਪਏ ਹੈ, ਤਾਂ ਇਹਦਾ ਪ੍ਰਚਾਰ ਹੋ ਰਿਹਾ। ਹੌਲੇ ਹੌਲੇ ਸਾਰੀਆਂ ਚੀਜ਼ਾਂ ਦਾ ਪ੍ਰਤੱਖ ਹੋਵੇਗਾ। ਭਾਈ ਕਾਹਨ ਸਿੰਘ ਨਾਭਾ ਜੀ ਨੇ ਮਹਾਨਕੋਸ਼ ਲਿਖਿਆ ਸੀ ਅੱਜ ਤੋਂ 100 ਸਾਲ ਪਹਿਲਾਂ। ਉਹਨਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿੱਥੇ ਦਸਮ ਗ੍ਰੰਥ ਦੇ ਅਰਥ ਲਿਖੇ ਸੀਗੇ, ਪਰਿਆਏ ਲਿਖੇ ਸੀ, ਇਸ ਗ੍ਰੰਥ ਦੇ ਵੀ ਪਰਿਆਏ ਲਿਖੇ ਸੀ। ਉਹ ਤਾਂ ਹੀ ਲਿਖੇ ਸੀ ਨਾ ਵੀ ਇਹ ਗ੍ਰੰਥ ਸਿੱਖਾਂ ਦਾ ਸੀਗਾ, ਸਿੱਖਾਂ 'ਚ ਪ੍ਰਚਲਿਤ ਸੀਗਾ। ਵਿਚਾਰ ਜਿਹੜੇ ਨੇ ਉਹ ਵੱਖਰੇ ਵੱਖਰੇ ਹੋ ਸਕਦੇ ਆ। ਕੁਝ ਕਹਿੰਦੇ ਆ ਵੀ ਕਿਸੇ ਕਵੀ ਦਾ ਲਿਖਿਆ ਹੋਇਆ, ਕੁਝ ਕਹਿੰਦੇ ਵੀ ਗੁਰੂ ਦਾ ਲਿਖਿਆ ਹੋਇਆ। ਉਹ ਜਿਹੜੇ ਕਵੀ ਦਾ ਕਹਿੰਦੇ ਆ ਉਹਨਾਂ ਨੂੰ ਇੱਦਾਂ ਲੱਗਦਾ ਵੀ ਗੁਰੂ ਆਪਣੇ ਆਪ ਨੂੰ ਥਰਡ ਪਰਸਨ 'ਚ ਕਿਉਂ ਰੱਖਿਆ, ਫਸਟ ਪਰਸਨ ਕਿਉਂ ਨਹੀਂ ਲਿਖਿਆ, ਕਿਉਂਕਿ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ 'ਚ ਆਪਣੀ ਪਾਵਰ ਖਾਲਸੇ ਨੂੰ ਦੇ ਆਏ ਸੀਗੇ। ਇਸ ਕਰਕੇ ਉਹਨਾਂ ਨੇ ਖਾਲਸੇ ਨੂੰ ਆਪਣੇ ਆਪ ਨੂੰ ਖਾਲਸੇ ਦੇ ਰੂਪ ਵਿੱਚ ਰੱਖ ਕੇ ਗੁਰੂ ਨੂੰ ਵੇਖਿਆ ਹੈ, 10 ਪਾਤਸ਼ਾਹੀਆਂ ਨੂੰ, ਗੁਰੂ ਗ੍ਰੰਥ ਸਾਹਿਬ ਜੀ ਨੂੰ। ਉਹ ਥੋੜ੍ਹਾ ਜਿਹਾ ਸ਼ੰਕਾ ਇਹਨਾਂ ਨੂੰ ਪੈਂਦਾ ਹੈ। ਪਰ ਜਿੱਥੇ ਮਹਾਰਾਜ ਇਹ ਵੀ ਕਹਿੰਦੇ ਆ ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸੇ, ਫਸਟ ਪਰਸਨ 'ਚ ਲਿਖਿਆ। ਇਸ ਕਰਕੇ ਇਹ ਸ਼ੰਕਾ ਨਹੀਂ ਹੋਣਾ ਚਾਹੀਦਾ। ਹਾਂਜੀ ਠੀਕ ਹੈ। ਇੱਕ ਸਵਾਲ ਆਇਆ ਸੀ, ਇੱਕ ਕਹਿੰਦੇ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਸਰਬਲੋਹ ਜਦ ਦਸਮ ਸਾਰੇ ਜਿੱਦਾਂ ਇਕੱਠੇ ਕਾਹਦੇ ਨਹੀਂ ਕੀਤਾ ਗਿਆ ਸੀ ਕਿ ਇੱਕ ਜਗਤ 'ਚ ਹੈ ਨਾ, ਕਿ ਵੱਖਰੇ ਵੱਖਰੇ ਕਾਹਤੇ ਰੱਖਣ ਦੀ ਲੋੜ ਸੀ ਹੈ ਨਾ। ਉਹੀ ਕਾਰਨ ਸੀਗਾ ਵੀ ਕੁਝ ਚੀਜ਼ਾਂ ਜਿਹੜੀਆਂ ਸੀ ਯੂਨੀਵਰਸਲ ਸਾਰਿਆਂ ਨੂੰ ਪੜ੍ਹਾਈਆਂ ਜਾ ਸਕਦੀਆਂ ਸੀ, ਪਰ ਕੁਝ ਗੱਲਾਂ ਜਿਹੜੀਆਂ ਸੀ ਸਿਰਫ ਖਾਲਸੇ ਨੂੰ ਹੀ ਪੜ੍ਹਾਉਣੀਆਂ ਸੀਗੀਆਂ। ਸਾਰਿਆਂ ਨੂੰ ਦਸਮ ਗ੍ਰੰਥ ਜਿਹੜੇ ਹੁਣ ਆਮ ਲੋਕ ਸਹਿਜਧਾਰੀ ਸਿੱਖ ਸੀਗੇ ਪਹਿਲੇ ਜਿਹੜੇ, ਹੁਣ ਤਾਂ ਆਪਾਂ ਸਿਰਫ ਪੰਜਾਬ ਦੇ ਵਿੱਚ ਕੇਸਾਧਾਰੀ ਜਾਂ ਅੰਮ੍ਰਿਤਧਾਰੀ ਸਿੱਖ ਹੀ ਹਾਂ। ਪਹਿਲਾਂ ਮੋਨੇ ਲੋਕ ਗੁਰੂ ਗ੍ਰੰਥ ਸਾਹਿਬ ਉਹ ਪੜ੍ਹਦੇ ਸੀਗੇ, ਜਿਵੇਂ ਭਾਈ ਕਨ੍ਹਈਆ ਜੀ ਨੂੰ ਮੰਨਣ ਵਾਲੇ ਸੰਪਰਦਾਇ ਜਿਹੜੇ ਸੀਗੇ ਸੇਵਾਪੰਥੀ, ਉਹ ਜ਼ਿਆਦਾਤਰ ਸਹਿਜਧਾਰੀ ਹੁੰਦੇ ਸੀ। ਕਈ ਕੇਸ ਰੱਖਦੇ ਸੀ, ਕਈ ਨਹੀਂ ਰੱਖਦੇ ਸੀ। ਪਾਕਿਸਤਾਨ ਦੇ ਸਰਗੋਧਾ, ਮੁਲਤਾਨ, ਸਿੰਧ ਜਿਹੜੇ ਸਿੱਖ ਸੀਗੇ ਉਹ ਜ਼ਿਆਦਾਤਰ ਇੱਦਾਂ ਤੁਹਾਨੂੰ ਦੇਖਣ ਨੂੰ ਮਿਲਣਗੇ ਜਿੱਦਾਂ ਬਿਲਕੁਲ ਹੀ ਹਿੰਦੂ ਨੇ ਜਾਂ ਮੋਨੇ ਨੇ। ਉਹਨਾਂ ਨੂੰ ਜੰਗ ਯੁੱਧ ਦੀ ਖਾਸ ਲੋੜ ਨਹੀਂ ਹੈ, ਸਿਰਫ ਇਹ ਖਾਲਸੇ ਦੀ ਫੌਜਾਂ ਦੀ ਜੰਗ ਯੁੱਧ ਦੀ ਬਿਰਤੀ ਹੈ। ਇਸ ਕਰਕੇ ਇਹਨਾਂ ਨੂੰ ਇਹ ਦਸਮ ਗ੍ਰੰਥ ਪੜ੍ਹਾਉਣਾ ਸੀਗਾ ਜਾਂ ਗੁਰੂ ਗ੍ਰੰਥ ਸਰਬਲੋਹ ਪੜ੍ਹਾਉਣਾ ਸੀਗਾ, ਅਤੇ ਗੁਰੂ ਗ੍ਰੰਥ ਸਾਹਿਬ ਸਾਰਿਆਂ ਨੇ ਪੜ੍ਹਨਾ ਸੀ। ਇਸ ਕਰਕੇ ਖਾਲਸੇ ਨੇ ਇਹਨਾਂ ਗ੍ਰੰਥਾਂ ਨੂੰ ਵੱਖਰਾ ਵੱਖਰਾ ਰੱਖਿਆ ਸੀ। ਪਰ ਭਾਈ ਮਨੀ ਸਿੰਘ ਨੇ ਇੱਕ ਸਰੂਪ ਇਸ ਕਰਕੇ ਤਿਆਰ ਇਕੱਠਾ ਕੀਤਾ ਸੀਗਾ ਤਾਂ ਕਿ ਬਈ ਇਹ ਬਾਣੀ ਸਾਂਭੀ ਰਵੇ ਇੱਕ ਜਗ੍ਹਾ 'ਤੇ, ਜੇ ਕੱਲ੍ਹ ਨੂੰ ਕਿਸੇ ਨੂੰ ਸ਼ੰਕਾ ਵੀ ਨਾ ਹੋਵੇ ਵੀ ਇਹ ਬਾਣੀ ਗੁਰੂ ਦੀ ਨਹੀਂ ਹੈ। ਹਾਂਜੀ ਠੀਕ ਹੈ। ਗਿਆਨੀ ਜੀ ਤੁਹਾਨੂੰ ਬ੍ਰੇਕ ਕਰਨੀ ਚਾਹੀਦੀ। ਮੈਂ 2 ਮਿੰਟ 'ਚ ਗੱਲਬਾਤ ਕਰ ਲਓ। Giani ji is going to take a small minute or two break. Like, you guys have any questions, I guess? Wait, so can we like ask Giani like unmute, or do we have to like just type in the message box? That's, I guess, Gurkaran can answer that. Gurkaran Singh. That's up with whatever Giani ji wants, honestly. I think for now, just if it works like this way, just so Giani ji can answer stuff properly without anybody interrupting, and you can get the questions like asked, like VJ can read the questions like in an effective manner. So basically, like we're gonna type in and like you're gonna ask, right? But we're not gonna like unmute and ask. I mean, that's how it's kind of been going, right? I've been going through the question box channel and just picking up questions. Yeah, Singh, I think it's better if you just read it out to Giani ji, because your Punjabi is better and you're more efficient at it. So. Okay. Ooh. Okay. Are you talking to me or the other Singh? I think he's talking to me.
So, Yeah. ਹਾਂਜੀ. Is there any, like, of the questions that I've been answering so far, has there been like anything that like any clarification needed that like might have been missed? ਹਾਂਜੀ ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ. Khalsa. Veer ji, you know how Giani ji was saying how we as Sikhs have to start doing more research and not just, trusting what people say and just hearing things here and there. So, when Giani ji says to begin doing research, where do you can you ask Giani ji where they recommend we should start? Should we start with the Guru Granth Sahib? Anji, I think that's one of the questions in the question box channel as well. There's like a question that's kind of related. So I think once we get to that question of like where to start, I can throw that in there as well of like, even outside of the Guru Granth Sahib and Dasam Granth and Sarbloh, like what other Granths, and like how do we get onto that track? Vijay, could you maybe just explain very generally what Sri Sarbloh Granth Sahib Ji is? Because some people have never heard it before, and I think Genji kind of just got into it. So just a very brief like a general like what it is. And I can explain it just in English too for the people that might not have understood the Punjabi as well. So basically, there's like you guys probably have heard of Guru Granth Sahib and Dasam Guru Granth Sahib, right? But there's also, and then maybe it's for some of you guys, it's like the first time you're ever hearing about Sarbloh Granth. So what Sarbloh Granth is, it's a Granth where it's another Granth attributed to Guru Gobind Singh Ji that it has a lot of overlap with like other like Baniya that you might have heard. Like for example, in Sarbloh, in Dasam Granth, there's Parasnath Avatar, and so that like it's a similar. The overall story of what's happening in Sarbloh is similar to that. It's like the story of there's this like the Sarbloh Avatar, right? And like it's there's this whole battle between Sarbloh Avatar and like Birajnad. The actual story is like it's quite long, but so this Granth, it was like as Geniji was saying earlier, like the origin of this Granth is back when Guruji was, so as we know from like Dasam Guru Granth Sahib and like from Surya Prakash, we know that like in their past life Guru Gobind Singh Ji was Dush Daman, right? But in the Janam before that, they were their name was Lokpal, and that's when they wrote this Granth according to their own, like what was their experience of what was going on at the time, and they gave this Granth to these Nonand. So there's these rishis called the Nonand that he gave this Granth to, and he said that, oh, when Kaljog comes, I'm going to come back and you guys give me this Granth. And so when Guruji had left Damdama Sahib, and after near the end of their life, they were in around where Hazur Sahib is in Nanded. That's where they got the Granth back from Nonand, and that's when they gave it to the Khalsa. And this is even for most of you guys might not be familiar with the name of the Granth, Sarbloh Granth, but you guys are probably familiar with some shabads from it. So like for example, the famous shabad Khalsa Mero Roop Hai Khas, Khalsa Mein Ho Karo Nivas, that's a shabad from Sarbloh Granth as well. You might have also heard like if you heard like the Bhai Balbir Singh singing the Tarana Tadr Dani Dani Tum Dani, that's also from Sarbloh Granth. So you might not have actually like heard too much about the Granth itself, but like you probably are familiar with some shabads from there. Does that kind of answer does that kind of answer your question of just a brief overview? Because if not, if that does, then Geniji is also back to continue. But if you want me to like clarify something real quick, I can. Question I ਆਇਆ think ਹੋਰ? that's good. ਠੀਕ ਹੈ ਹਾਂਜੀ ਓਕੇ ਇੱਕ ਹੁਣੇ ਸਵਾਲ ਆਇਆ ਸੀ ਕਹਿੰਦਾ ਕਿ ਜੇ ਅਸੀਂ ਹੁਣ ਜਦੋਂ ਸ਼ੁਰੂਆਤ ਵਿੱਚ ਤੁਸੀਂ ਕਹਿੰਦੇ ਸੀ ਕਿ ਸਾਡੇ ਪੰਥ ਦੇ ਵਿੱਚ ਕੋਈ ਪੜ੍ਹਾਈ ਦੀ ਇੰਨੀ ਜ਼ਿਆਦਾ ਨਾ ਰਹੀ ਨਹੀਂ ਹੈ ਨਾ ਕਿ ਅੱਜ ਕੱਲ੍ਹ ਜੋ ਕਈ ਸੁਣਾਈ ਹੈ ਨਾ ਗੱਲਾਂ ਹੀ ਚੱਲਦੀਆਂ ਜੇ ਕੋਈ ਜਿੱਦਾਂ ਉਹ ਮਾਰਗ 'ਚ ਚੱਲਣਾ ਚਾਹਵੇ ਕਿ ਮੈਂ
ਵਿਦਿਆ ਪੜ੍ਹਨੀ ਆ ਜੋ ਵੀ ਹੈ ਨਾ ਕਿ ਕਿਵੇਂ ਸ਼ੁਰੂ ਕਰਨੀ ਚਾਹੀਦੀ ਹੈ ਨਾ ਕਿ ਜਿੱਦਾਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਤੋਂ ਸ਼ੁਰੂ ਕਰਨੀ ਚਾਹੀਦੀ ਆ ਜਾਂ ਤਾਂ ਦੇਖੋ ਇਹਦਾ ਇੱਕ ਸਿਲੇਬਸ ਤਾਂ ਇਹ ਆ ਵੀ ਪਹਿਲਾਂ ਤਾਂ ਸਾਨੂੰ 35 ਅੱਖਰ ਜਿਹੜੇ ਆ ਉਹ ਸਹੀ ਮਾਇਨੇ 'ਚ ਉਚਾਰਨ ਕਰਨੇ ਆਉਣੇ ਚਾਹੀਦੇ ਆ ਜਿਹਨੂੰ ਅਸੀਂ ਆਮ ਬੜਾ ਲਾਈਟਲੀ ਜਿਹਾ ਲੈਂਦੇ ਆ ਪਰ ਨਹੀਂ ਜਿਵੇਂ 35 ਅੱਖਰਾਂ ਦਾ ਹੀ ਉਚਾਰਨ ਬਹੁਤਿਆਂ ਨੂੰ ਗਲਤ ਹੁੰਦਾ ਉੱਦਾਂ ਗ੍ਰੰਥ ਤਾਂ ਉਹਨਾਂ ਨੇ ਬਹੁਤ ਪੜ੍ਹੇ ਹੁੰਦੇ ਆ ਪਰ ਊੜਾ ਐੜਾ ਵੀ ਸਹੀ ਨਹੀਂ ਆਉਂਦਾ। ਉਸ ਤੋਂ ਬਾਅਦ ਜਦੋਂ ਗੁਰਮੁਖੀ ਅੱਖਰ ਪੜ੍ਹਨ ਤੋਂ ਬਾਅਦ ਸਾਨੂੰ ਨਿਤਨੇਮ ਦੀਆਂ ਬਾਣੀਆਂ ਸਿਖਾਈਆਂ ਜਾਂਦੀਆਂ ਫਿਰ 5 ਗ੍ਰੰਥੀ ਫਿਰ 22 ਵਾਰਾਂ ਫਿਰ ਭਗਤ ਬਾਣੀ ਫਿਰ ਗੁਰੂ ਗ੍ਰੰਥ ਸਾਹਿਬ ਜੀ ਦੇ ਭਾਗ ਪੜ੍ਹਾਏ ਜਾਂਦੇ ਆ ਫਿਰ ਸ੍ਰੀ ਦਸਮ ਗ੍ਰੰਥ ਸਰਬਲੋਹ ਗ੍ਰੰਥ ਇਹ ਸਾਰੇ ਗ੍ਰੰਥਾਂ ਦਾ ਪਾਠ ਸਿਖਾਇਆ ਜਾਂਦਾ ਹੈ। ਉਸ ਤੋਂ ਬਾਅਦ ਫਿਰ ਜਿਹੜੇ ਇਹਨਾਂ ਗ੍ਰੰਥਾਂ ਦੇ ਅਰਥ ਸਮਝਣ ਵਾਸਤੇ ਸਾਰ ਕਿਤਾਵਲੀ ਭਾਵ ਸਮਰਤ ਵਿਚਾਰਮਾਲਾ ਅਧਿਆਤਮ ਪ੍ਰਕਾਸ਼ ਇੱਦਾਂ ਦੇ ਗ੍ਰੰਥ ਜਿਹੜੇ ਕਾਵਿਆ ਦੇ ਗ੍ਰੰਥ ਕਵਿਤਾ ਦੇ ਪੋਇਟਰੀ ਦੇ ਗ੍ਰੰਥ ਸਿਖਾਏ ਜਾਂਦੇ ਆ। ਉਹਦੇ ਵਿੱਚ ਛੰਦ ਸ਼ਾਸਤਰ ਬਾਰੇ ਵੀ ਪੜ੍ਹਾਇਆ ਜਾਂਦਾ ਅਲੰਕਾਰਾਂ ਬਾਰੇ ਪੜ੍ਹਾਇਆ ਜਾਂਦਾ ਤਾਂ ਇਹ ਜਿਹੜੀ ਵਿੱਦਿਆ ਹੈ ਤਾਂ ਕਾਫੀ ਲੰਮਾ ਪ੍ਰੋਸੈਸ ਹੈ ਪਰ ਜੇ ਕੋਈ ਕਰਨਾ ਚਾਹੇ ਤਾਂ ਇਹ ਤਰੀਕਾ ਉਹਦਾ ਸਹੀ ਫਿਰ ਉਹਦੇ ਵਿੱਚ ਉਸਤਾਦ ਦੀ ਟੀਚਰ ਦੀ ਗੁਰੂ ਦੀ ਵੀ ਲੋੜ ਪੈਂਦੀ ਹੈ ਤੋ ਉਹਦਾ ਸਤਿਕਾਰ ਕਰਨਾ ਉਹਦੀ ਉਹ ਵੀ ਇੱਕ ਪੱਧਤੀ ਹੈਗੀ ਹੈ ਤੋ ਮੈਂ ਉਹਦੇ ਬਾਰੇ ਮੋਟਾ ਜਿਹਾ ਤੁਹਾਨੂੰ ਦੱਸ ਦਿੱਤਾ ਬਾਕੀ ਜਿਹੜਾ ਕੋਈ ਪੜ੍ਹਨਾ ਚਾਹੇਗਾ ਫਿਰ ਉਹਨੂੰ ਦੱਸ ਦਿਆਂਗੇ। ਠੀਕ ਹੈ ਮੈਂ ਮੁੜ ਕੇ ਖੋਲਦਾ ਬਿਨਾਂ ਟੀਚਰ ਦੇ ਕੋਈ ਪੜ੍ਹਾਈ ਨਹੀਂ ਆਉਂਦੀ। ਠੀਕ ਹੈ ਕੋਈ ਪੁੱਛਦਾ ਸੀ ਕਿ ਜੇ ਹੁਣ ਅਸੀਂ ਕਹੀਏ ਕਿ ਗੁਰੂ ਨਾਨਕ ਦੇਵ ਜੀ ਗੁਰੂ ਗੋਬਿੰਦ ਸਿੰਘ ਜੀ ਇੱਕੋ ਹੀ ਸਰੂਪ ਨੇ ਫਿਰ ਇਹ ਵੀ ਕਹਿ ਸਕਦੇ ਹਾਂ ਕਿ ਦੁਸ਼ਟ ਦਮਨ ਵੀ ਗੁਰੂ ਨਾਨਕ ਦੇਵ ਜੀ ਸੀ। ਦੇਖੋ ਉਹ ਤੁਸੀਂ ਦੇਖ ਰਹੇ ਹੋ ਸਿਰਫ ਸਰੀਰਕ ਤੌਰ ਤੇ ਜੇ ਆਤਮਿਕ ਤੌਰ ਤੇ ਦੇਖਾਂਗੇ ਫਿਰ ਇੱਕੋ ਹੀ ਆ। ਹਾਂਜੀ ਠੀਕ ਹੈ ਉਹ ਬੜੀ ਉੱਪਰ ਦੀ ਗੱਲ ਹੈ ਜਦੋਂ ਇੱਕ ਤੇ ਪਹੁੰਚਣਾ ਅਜੇ ਆਪਾਂ ਵੱਖਰਾ ਦੇਖਦੇ ਹਾਂ ਅਸੀਂ ਆਪਣੇ ਆਪ ਨੂੰ ਵੀ ਵੱਖਰਾ ਦੇਖਦੇ ਹਾਂ ਇੱਕ ਦੂਜੀ ਤੋਂ। So just side note, so it might seem like that answer, like that question wasn't like deeply answered, but like it all of what we do with like reading Gurbani and everything, it's kind of all of that leads to actually understanding what like ik is, right? ਠੀਕ ਹੈ ਨਾ ਠੀਕ ਹੈ ਇਹਦੇ ਕਿ ਸਰਬਲੋਹ ਗ੍ਰੰਥ ਦਾ ਪਰਪਸ ਕੀ ਹੈ ਨਾ ਕਿ ਕੀ ਇਹਦੇ ਨਾਲ ਜਿੱਦਾਂ ਕਿ ਦਸਮ ਦੇ ਵਿੱਚ ਜ਼ਿਆਦਾ ਹੈ ਨਾ ਕੀ ਪਰਪਸ ਆ ਨਾਲੇ ਸਰਬਲੋਹ ਦਾ ਵੱਖਰਾ ਕੀ ਹੈ ਨਾ ਇਹਦਾ ਕੀ ਹੈਗਾ। ਦੇਖੋ ਇਹਦਾ ਤੇ ਪੜ੍ਹ ਕੇ ਪਤਾ ਲੱਗੇਗਾ। ਹਾਂਜੀ ਮੇਰੇ ਦੱਸਣ ਨਾਲ ਇਕੱਲੇ ਨਾਲ ਕੁਝ ਨਹੀਂ ਬਣ ਚੱਲਿਆ 10 ਮਿੰਟ 'ਚ ਮੈਂ ਕੀ ਦੱਸਾਂ। ਠੀਕ ਹੈ ਠੀਕ ਹੈ ਜੀ ਓਕੇ ਕਈ ਸਵਾਲ ਸੇਮ ਹੀ ਆਈ ਜਾਂਦੇ ਜਿਹੜੇ ਪਹਿਲਾਂ ਆਏ ਸੀ। ਇੱਕ ਦੋ ਸੰਗੀਤ ਦੇ ਸਵਾਲ ਆਏ ਆ ਕਿ ਅਸੀਂ ਸੁਣਿਆ ਕਿ ਸਰਬਲੋਹ ਦੇ ਵਿੱਚ ਤਰਾਨੇ ਬਹੁਤ ਨੇ ਅਸੀਂ ਇਹ ਵੀ ਸੁਣਿਆ ਕਿ ਜਦੋਂ ਰਾਗ ਵੀ ਹਨ ਉਹਦੇ 'ਚ ਬਹੁਤ ਆਉਂਦੇ ਨੇ ਕਿ ਉਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਕੁਛ ਦੱਸ ਸਕਦੇ ਹੋ। ਰਾਗਾਂ ਬਾਰੇ ਭਾਈ ਮਨਵੀਰ ਸਿੰਘ ਦੱਸ ਸਕਦੇ ਆ ਤੇ ਤਰਾਨੇ ਵੀ ਉਹ ਜਿਵੇਂ ਇਹਨਾਂ ਨੇ ਪਹਿਲਾਂ ਦੱਸਿਆ ਭਾਈ ਬਲਵੀਰ ਸਿੰਘ ਤਰਾਨਾ ਗਾਉਂਦੇ ਹੁੰਦੇ ਸੀ ਉਹ ਵੀ ਸਰਬਲੋਹ ਗ੍ਰੰਥ ਵਿੱਚ ਹੈ। ਇੱਦਾਂ ਰਾਗ ਵੀ ਸਰਬਲੋਹ ਗ੍ਰੰਥ 'ਚ ਬਹੁਤ ਨੇ ਭਾਈ ਸਾਹਿਬ ਕਹਿੰਦੇ 600 ਰਾਗ ਹੈ ਯਾਨੀ ਵੱਖਰੇ ਤਰੀਕਿਆਂ ਨਾਲ। ਹਾਂਜੀ ਮੈਂ ਦੱਸ ਦਿਓ ਠੀਕ ਹੈ ਸੋ ਜੇ ਅਸੀਂ ਸਰਬਲੋਹ ਗ੍ਰੰਥ ਦਾ ਇਕੱਲਾ ਅਸੀਂ ਇੰਡੈਕਸ ਵੀ ਦੇਖ ਲਿਆ ਨਾ the table of contents if we just look at it you'll see that like there's quite a lot of different rags that show up. There's quite a lot of like musical like there's a lot of in my opinion there's a lot of like unexplored musical like compositions in Sarbloh. So like I mean most of us are familiar with that Tarana by Balbir Singh sings Tadra Dani Dani. In that section there's a bunch of other taranne as well and one thing that I always find interesting just looking at the like the table of contents of Sarbloh, if you look at the rag names you'll notice that all of them are really like familiar and the reason for that is that like they follow the same structure that we do in Ragmala in Guru Granth Sahib rag zyada hunde and in like the same kind of order. And so it's kind of seems like like the Bani of Sarbloh is kind of
expanded out of that like structure, right? The structure of rags, right? As I mean, in terms of like how the rags are organized. Whereas the overall story, right, like doesn't necessarily have to follow that. But like there's a bunch of other like interesting musical compositions, like there's like tilanas in like Punyaki rag that like they're quite interesting. I have the and also Giani ji is about to eat something, so I guess we have a bit more time for me to explain this, I guess. ठीक है Andy shakalo Andy ठीक है so like for example if you guys are interested, I could just show you some like the tilanas that I was just talking about that hold on. And so Sam, like here's one you can also share your screen using Discord as well. So on the bottom left hand side says share screen. So if you want to show any resources, any shabads or anything, you can just pull that up on your computer and show it directly. Koina, I can just I'll read it, right? So like if you look at like for example this bandis right here, you have बादंत्रन विविध बजाए सुहाए रागन जुद गाए गुन जन गुनी सबाए आए तानन री नुनान नुनान तननन बेहस बेहस सुब तानन गाए आए. So like some of you that are familiar with, like a bit more familiar in Sangeet, you'll notice that like, some of this sounds similar to like some other, like Sangeet bowls and stuff that you might have heard before. So hold on, there's another one that I have in mind. Let me see if I can just find it real quick. Yeah, need to phone with it. Oh, yeah. Well, I probably won't find it that fast. But anyways, the main point being that, there's a lot of like Sangeet stuff in Sarbloh that hasn't like fully been explored, just because like, we haven't really like, like when it comes to singing, like for the most part, we just focus on like Guru Granth Sahib and like even like Dasam, but like Sarbloh, it's like a bit more rare to hear someone actually sing something, right? And like, on top of that, just like a bunch of the rags that show up, like even in like Ragamala, a lot of those rags are just really what we call aprachalit, like they're just not really that popular anymore, or like they're not really sung that often, right? Oh, here's the bandish I was trying to find earlier. So here's another shabad, Tripada Punyaki Ek Tali Sam. So even the title, you'll see that there's references to like the musical like words and stuff, right? Ek Tali Sam. Mangad Soot Char Nae पाटाए बंदी नाचक नचवाए परी रंग नृताए नाचाए नाचन रीगी ताथई थई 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 एक थई गुणनन नाचत संगीत रुचय मन पाए. Like even like the tathei, those are like bowls that you can play on like a drum, right? So it's a lot of interesting Sangeet stuff. Definitely reach out afterwards if you guys want to explore the Sangeet side a bit more. But let's just go back more like in general of Sarbloh. Let me go back into the questions channel. तनु नाल दे नाल सवाल पूछी जाइए ठीक है. ਕਹਿੰਦੇ ਕਿ ਅਸੀਂ ਜਿਹੜੇ ਮਾਇਆ ਦੀ ਗੱਲ ਸ਼ੁਰੂਆਤ 'ਚ ਕੀਤੀ ਸੀ ਉਹਦੇ ਬਾਰੇ ਥੋੜ੍ਹਾ ਜਿਹਾ ਹੋਰ ਵਿਸਤਾਰ ਨਾਲ ਥੋੜ੍ਹਾ ਜਿਹਾ ਹੋਰ ਦੱਸ ਸਕਦੇ ਮਾਇਆ ਦੇ ਬਾਰੇ ਕਿ ਜੋ ਸਰਬਲੋਹ ਨੇ ਕਿਹਾ ਹੋਵੇ, ਜਾਂ ਤਾਂ ਨਾਲ ਇੱਕ ਇਹ ਵੀ ਸਵਾਲ ਵਿੱਚ ਆਇਆ ਸੀ ਕਿ ਮਾਇਆ ਨਾਲੇ ਸ਼ਕਤੀ ਦਾ ਫਰਕ ਹੈਗਾ ਜਾਂ ਤਾਂ ਇੱਕੋ ਹੀ ਚੀਜ਼ ਹੈ? ਮਾਇਆ ਸ਼ਕਤੀ ਹੈ ਤਾਂ ਇੱਕੋ ਹੀ ਨੇ, ਪਰ ਜੇ ਅੱਖਰੀ ਅਰਥ ਕਰੀਏ ਤਾਂ ਡਿਫਰੈਂਟ ਫਰਕ ਵੀ ਪੈਂਦਾ. ਮਾਇਆ ਉਹ ਚੀਜ਼ ਹੈ ਜਿਹੜੀ ਦਿਸਦੀ ਹੈ ਪਰ ਹੈ ਨਹੀਂ, ਠੀਕ ਹੈ, ਜਿਹੜੇ ਆਮ ਅਰਥਾਂ ਵਿੱਚ ਕਰਦੇ ਆਪਾਂ. ਹਾਂਜੀ, ਮਾਇਆ ਦਿਸਦੀ ਹੈ ਨਹੀਂ. ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਦਾਂ ਦਾ ਸਰੂਪ
ਕਸਮ ਕਰਮ 'ਚ ਵੀ ਏਦਾਂ, ਜਿਵੇਂ ਮਹਾਰਾਜ ਕਹਿੰਦੇ ਜੋ ਕੁਛ ਦ੍ਰਿਸ਼ਟ ਗੋਚਰ ਆਵ ਤਾਂ ਕੋ ਮਨ ਮਾਇਆ ਠਹਿਰਾਵ। ਜਿਹੜੇ 5 ਸੈਂਸ ਨੇ ਉਹਨਾਂ ਨਾਲ ਜੋ ਵੀ ਫੀਲਿੰਗ ਹੋ ਰਹੀ ਹੈ, ਅੱਖਾਂ, ਕੰਨ, ਚਮੜੀ, ਨਾਸਕਾ ਤੇ ਜੀਭ, ਜੋ ਅਸੀਂ ਫੀਲ ਕਰ ਰਹੇ ਹਾਂ ਉਸ ਬਾਹਰ ਸਾਰਾ ਮਾਇਆ ਹੀ ਹੈ। ਪਰ ਉਹਦੀ ਕਲਪਤ ਹੋਂਦ ਹੈਗੀ ਹੈ। ਉਹ ਸ਼ਕਤੀ ਰੂਪ ਹੋ ਕੇ, ਕਿਉਂਕਿ ਐਨਰਜੀ ਹੈ ਨਾ, ਲੈਂਦੀ ਪ੍ਰਮਾਤਮਾ ਤੋਂ ਹੀ ਪੈਦਾ, ਉਹਦੇ ਵਿੱਚੋਂ ਹੀ ਹੋਈ ਹੈ। ਪਰ ਉਹ ਜਦੋਂ ਨਿਰਗੁਣ ਸਰੂਪ ਹੁੰਦਾ, ਉਦੋਂ ਜਦੋਂ ਸਰਗੁਣ ਸਰੂਪ ਹੁੰਦਾ, ਉਦੋਂ ਮਾਇਆ ਨਾਲ ਹੀ ਹੁੰਦਾ। ਇਸ ਕਰਕੇ ਇਹ ਬੜਾ ਡੂੰਘਾ ਵਿਸ਼ਾ, ਮੇਰੇ ਦੱਸਣ ਨਾਲ ਨਹੀਂ, ਤੁਹਾਡੀ ਭਗਤੀ ਸਾਧਨਾ ਨਾਲ ਇਹ ਤੁਹਾਨੂੰ ਫੀਲਿੰਗ 'ਚ ਆਏਗਾ। ਹਾਂਜੀ, ਠੀਕ ਹੈ। So this again is one of those kind of questions that like isn't, you know, like something we could just cover in like a small like 10-minute, 15-minute, or even like, you know, if we have a couple hours. It's like a really dunga visha, and you know, like over time, once you know, like get on this path, like, and do bhakti and stuff, you'll kind of understand this a lot more, right? So I just wanted to clarify, just so you guys don't feel like it was like, you know, we didn't answer the question entirely. ਇੱਕ ਪੁੱਛਿਆ ਕਿਸ ਨੇ ਸਵਾਲ ਕਿ ਸਰਬਲੋ ਦੇ ਵਿੱਚ ਲਿਖਿਆ ਆ ਕਿ hold on one second। ਜੀ ਕਹਿੰਦੇ ਕਿ ਸਰਬਲੋ ਦੇ ਵਿੱਚ ਲਿਖਿਆ ਕਿ ਅਕਾਲ ਪੁਰਖ ਨੇ ਸਰਬਲੋ ਅਵਤਾਰ ਧਾਰਨ ਕੀਤਾ ਸੀ। ਉਹ ਜਿਹੜਾ ਸਰਬਲੋ ਅਵਤਾਰ ਵਿਸ਼ਨੂੰ ਭਗਵਾਨ ਦਾ ਰੂਪ ਸੀ ਜਾਂ ਤਾਂ ਹੋਰ ਕੋਈ ਸੀ? ਵਿਸ਼ਨੂੰ ਕੌਣ ਹੈ? ਕੁਛ ਅਨੁਭਵ ਵਿਸ਼ਨੂੰ ਕੌਣ ਆ? ਹਾਂਜੀ, ਜੇ ਤੁਹਾਨੂੰ ਵਿਸ਼ਨੂੰ ਦਾ ਪਤਾ ਫਿਰ ਦੱਸਾਂਗੇ ਨਾ ਅਵਤਾਰ ਹੈ ਸੀ ਕਿ ਨਹੀਂ ਸੀ। ਜੇ ਵਿਸ਼ਨੂੰ ਦਾ ਹੀ ਨਹੀਂ ਪਤਾ, ਹਾਂਜੀ, ਤੇ ਉਹਦੇ ਅਵਤਾਰ ਦਾ ਕਿਵੇਂ ਪਤਾ ਲੱਗ ਸਕਦਾ? ਠੀਕ ਹੈ, ਠੀਕ ਹੈ। ਇਸ ਕਰਕੇ ਇਹ ਵਿਸ਼ਨੂੰ ਦਾ ਪਤਾ ਲੱਗ ਗਿਆ, ਫਿਰ ਉਹਦੇ ਅਵਤਾਰ ਦਾ ਵੀ ਲੱਗ ਜਾਏਗਾ। I think this is like one of those other like it's not like, it's like a more advanced kind of question that might you know, like maybe afterwards like we can individually answer that, but like maybe for the overall like group, for like beginners, it might not be like, it might not be the best use of the time to like kind of get into that. So hope you guys don't mind that we that happened। ਠੀਕ ਹੈ। ਇੱਕ ਓਕੇ, ਹੁਣ ਵੈਸੇ ਮੇਰੇ ਖਿਆਲ 'ਚ ਸਰਬਲੋ ਦੇ ਜ਼ਿਆਦਾਤਰ ਜਿਹੜੇ ਮੇਨ ਹੈ ਨਾ ਸਵਾਲ ਸੀਗੇ ਉਹ ਸਾਰੇ ਹੋ ਚੁੱਕੇ ਆ। ਹੁਣ ਜਿਹੜੇ ਜਨਰਲ ਕੁਐਸਚਨ ਹਨ, ਹੋਰ ਜਿਹੜੇ ਸਵਾਲ ਲੋਕਾਂ ਨੇ ਪੁੱਛੇ ਸੀ, ਉਹਦਾ ਮੈਂ ਹੁਣ ਤੁਹਾਨੂੰ ਪੁੱਛਦੇ ਹਾਂ। ਇੱਕ ਸਵਾਲ ਆਇਆ ਸੀ ਕਿ ਜਿਹੜੇ ਆ ਇਤਿਹਾਸਿਕ ਗ੍ਰੰਥ ਜਿਵੇਂ ਪੰਥ ਪ੍ਰਕਾਸ਼ ਜਾਂ ਸੂਰਜ ਪ੍ਰਕਾਸ਼, ਉਹਨਾਂ ਦੇ ਉੱਪਰ ਅੱਜ ਕੱਲ੍ਹ ਇੰਨਾ ਜ਼ਿਆਦਾ ਸ਼ੰਕਾ ਕਾਤੇ ਆ ਲੋਕਾਂ ਦਾ? ਬੇਟੇ ਦੁਨੀਆ ਦੇ ਕਿਸੇ ਵੀ ਗ੍ਰੰਥ ਤੇ ਸ਼ੰਕਾ ਕੀਤਾ ਜਾ ਸਕਦਾ ਹੈ। ਜਿਹਦਾ ਤੁਸੀਂ ਵਿਰੋਧ ਕਰਨਾ ਹੋਵੇ ਨਾ, ਚੰਗੇ ਬੰਦੇ ਨੂੰ ਵੀ ਮਾੜਾ ਕਹਿ ਸਕਦੇ ਹੋ। ਜਿਹਦੇ ਨਾਲ ਤੁਹਾਡੀ ਵਿਚਾਰਧਾਰਾ ਨਹੀਂ ਰਲਦੀ ਜਾਂ ਤੁਹਾਨੂੰ ਚੰਗਾ ਨਹੀਂ ਲੱਗਦਾ, ਉਹਨੂੰ ਤੁਸੀਂ ਡਾਊਟ ਦੇ ਘੇਰੇ 'ਚ ਲਿਆ ਸਕਦੇ ਹੋ। ਸ਼ੰਕਾ ਕਿਸੇ ਚੀਜ਼ ਤੇ ਵੀ ਹੋ ਸਕਦਾ। ਦੁਨੀਆ ਤੇ ਐਸੀ ਕੋਈ ਚੀਜ਼ ਨਹੀਂ ਤੇ ਸ਼ੰਕਾ ਨਹੀਂ ਹੋ ਸਕਦਾ। ਸਮਝਾ ਦੇ, ਅੰਗਰੇਜ਼ੀ ਸਮਝਾ ਦੇ। ਠੀਕ ਹੈ। So basically there's Giani ji's main point is that, you know, like there's nothing in the world that you can't raise a doubt about, right? Like no matter what it is, like even if it's like, you know, Guru Granth Sahib ji or Dasam, like there's people out there that will, you know, put doubts in your mind of like, oh well, you know, these aren't legit, or like these aren't proper, or like even if they are, like they're not like correct. So same thing with the Itihasic Granths, is that there's a lot of like, all of the Itihas that we have is like sourced from these Granths. But now that we have like, you know, the overall Sakya, there's like certain things that people don't like. There's certain things that people might not feel is correct according to their own mind. And so if they feel like, oh, well, Guruji couldn't have done this. ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਉਸ ਸਮੇਂ ਉਸ ਸਮਾਜ ਵਿੱਚ ਪ੍ਰਚਲਿਤ ਸੀਗੀਆਂ। ਅੱਜ ਦੇ ਟਾਈਮ ਵਿੱਚ ਟਾਈਮ ਦਾ ਫਰਕ ਪੈਣ ਕਰਕੇ ਉਹ ਚੀਜ਼ਾਂ ਪ੍ਰਚਲਿਤ ਨਹੀਂ ਹੈ। ਉਹ ਅਸੀਂ ਅੱਜ ਕੱਲ੍ਹ ਦੇ ਹਿਸਾਬ ਨਾਲ ਸੋਚਦੇ ਹਾਂ ਵੀ ਅੱਜ ਕਿਉਂ ਨਹੀਂ ਹੈਗੀਆਂ, ਉਦੋਂ ਕਿਉਂ ਸੀਗੀਆਂ। ਅਤੇ ਅੱਜ ਕੱਲ੍ਹ ਜਿਵੇਂ ਮੰਨ ਲਓ ਫਾਰ ਐਗਜ਼ਾਮਪਲ ਇੰਡੀਆ 'ਚ ਇੱਕ ਕਾਨੂੰਨ ਬਣਿਆ ਹੋਇਆ ਵੀ ਘੋੜੇ ਦੀ ਸਵਾਰੀ
ਕਰਨਾ, ਫਿਲਮਾਂ ਬਣਾਉਣੀਆਂ, ਉਹਦੇ ਉੱਤੇ ਰੋਕ ਲਵਾ ਦਿੰਦੇ ਆ ਕੋਰਟ ਦੇ ਵਿੱਚ ਵੀ ਐਨੀਮਲ ਜਿਹੜੇ ਆ ਉਹਨਾਂ ਉੱਤੇ ਚੜ੍ਹ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਤੇ ਜਿਹੜੇ ਉੱਦਾਂ ਦੇ ਲੋਕ ਨੇ ਉਹ ਕੱਲ੍ਹ ਨੂੰ ਕਹਿਣਗੇ ਵੀ ਦੇਖੋ ਗੁਰੂ ਗੋਬਿੰਦ ਸਿੰਘ ਘੋੜੇ ਤੇ ਚੜ੍ਹਦਾ ਸੀਗਾ, ਇਹ ਤਾਂ ਬਿਲਕੁਲ ਠੀਕ ਨਹੀਂ ਜੀ, ਇਹ ਕੀ ਲਿਖਿਆ ਹੋਇਆ ਹੈ। ਹਾਂਜੀ, ਹੁਣ ਉਸ ਜ਼ਮਾਨੇ 'ਚ ਘੋੜਾ ਹੀ ਸਵਾਰੀ ਸੀ। ਜੇ ਗੁਰੂ ਗੋਬਿੰਦ ਸਿੰਘ ਉਹ ਕਾਰ ਹੁੰਦੀ ਤੇ ਕਾਰ ਤੇ ਚੜ੍ਹ ਜਾਂਦੇ, ਪਰ ਹੁਣ ਉਦੋਂ ਹੈ ਹੀ ਘੋੜਾ ਸੀ। ਤੋ ਇਸ ਵਾਸਤੇ ਇਹਨਾਂ ਲੋਕਾਂ ਨੂੰ ਜਿਹੜੇ ਕਿੰਤੂ ਪ੍ਰੰਤੂ ਕਰਦੇ ਆ ਨਾ, ਬੇਲੋੜੇ ਕਿੰਤੂ ਪ੍ਰੰਤੂ ਕਰਦੇ ਆ। So there's basically the thing you have to realize is that there's a big difference of like what is considered like acceptable in like society like back then versus now. Like there's, you know, morals and stuff change over time, and so there's a lot of things that like were like standard or like they were like, you know, considered correct in that time, but then in today's world we might think that, oh, this doesn't seem correct. And so that's why a lot of people, you know, when they look at these granths and they might see a story that to them feels like, oh, this doesn't seem like correct, then they might, you know, say that this whole granth is wrong because it has that story. So that's why, so har ek cheez de upar hai na shanka kar lende log. ठीक है, एक सवाल आया सी कहंदे कि ਗਿਆਨੀ ਜੀ ਮੇਰਾ ਸਵਾਲ ਕਲਕੀ ਅਵਤਾਰ ਬਾਰੇ ਆ ਕਿ ਜਿਸਲੇ ਕਲਕੀ ਅਵਤਾਰ ਦਾ ਜਿਹੜਾ ਸਿਰਲੇਖ ਹੁੰਦਾ ਆ ਅਥ ਨਿਹ ਕਲੰਕੀ 24ਵਾਂ ਅਵਤਾਰ ਕਥਨ, ਕਿ ਉਹ ਜਿਹੜਾ ਕਲਕੀ ਅਵਤਾਰ ਉਹੀ ਸੇਮ ਹੀ ਆ ਜਿਹੜਾ ਜਿਸੇ ਅਸੀਂ ਉਹ ਕਹਿੰਦੇ ਡੰਕ ਬਾਜੀ ਫਤਿਹ ਕਾ ਨਿਹ ਕਲੰਕ ਅਵਤਾਰ। ਹਾਂਜੀ, ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ ਨੇ ਕਲੰਕ ਬਾਜੀ ਡੰਕ ਚੜੂ ਦਾਲਰ ਬਿੰਦ ਜੀ, ਉਹ ਫਿਊਚਰ ਪਾਸਟ ਫਿਊਚਰ ਟੈਂਸ ਵਿੱਚ ਲਿਖਿਆ ਮਹਾਰਾਜ ਨੇ। ਇਹ ਪੱਟਾਂ ਦੇ ਸੂਈ ਪੱਟਾਂ ਦੇ ਸੂਈਆਂ ਚੜੂ ਮਨੇ ਚੜੇਗਾ ਹਾਂਜੀ ਅੱਗੇ ਆਉਣ ਵਾਲੇ ਸਮੇਂ 'ਚ। ਤੇ ਦਸਮ ਦੇ ਵਿੱਚ ਵੀ ਏਦਾਂ ਹੀ ਲਿਖਿਆ ਕਲਕੀ ਅਵਤਾਰ ਕਹਾਵੇਂਗੇ। ਤੇ ਉਹ ਇੱਕ ਬੜੀ ਵੱਡੀ ਉਮੀਦ ਹੈ ਦੁਨੀਆ ਨੂੰ ਕਿ ਸੱਚਾਈ ਆਵੇਗੀ। ਭਾਵੇਂ ਹਰ ਬੰਦਾ ਜਿਹੜਾ ਹੈ ਉਹ ਇਸੇ ਉਮੀਦ ਤੇ ਜਿੰਦਾ ਹੈ ਕਿ ਕੱਲ੍ਹ ਨੂੰ ਠੀਕ ਹੋ ਜਾਏਗਾ ਸਭ ਕੁਛ। ਹਰ ਬੰਦਾ ਜਿਹੜਾ ਆਪਾਂ ਆਪਣੀ ਪਰਸਨਲ ਲਾਈਫ ਦੇ ਵਿੱਚ ਵੀ ਜਦੋਂ ਜਿੰਦੇ ਹਾਂ ਤਾਂ ਸਾਨੂੰ ਇਹ ਉਮੀਦ ਹੁੰਦੀ ਹੈ ਚਲੋ ਅੱਜ ਤੱਕ ਤਾਂ ਸਾਨੂੰ ਪਰੇਸ਼ਾਨੀ ਹੋ ਰਹੀ ਹੈ, ਕੰਮ ਕਰਨਾ ਪੈ ਰਿਹਾ, ਫਿਰ ਅਸੀਂ ਬਾਅਦ ਕੱਲ੍ਹ ਨੂੰ ਆਉਣ ਵਾਲੇ ਫਿਊਚਰ 'ਚ ਅਸੀਂ ਬਿਲਕੁਲ ਠੀਕ ਹੋ ਜਾਵਾਂਗੇ। ਇਸੇ ਉਮੀਦ ਤੇ ਜ਼ਿੰਦਗੀ ਜੀਵੀ ਜਾਂਦੀ ਹੈ। ਪਰਮਾਤਮਾ ਵਾਹਿਗੁਰੂ ਭਲੀ ਕਰੇਗਾ, ਆਪਾਂ ਆਮ ਕਹਿੰਦੇ ਹਾਂ। ਇਸ ਤਰ੍ਹਾਂ ਹੀ ਇਹ ਜਿਹੜੀ ਮਹਾਰਾਜ ਦਸਵੇਂ ਪਾਤਸ਼ਾਹ ਨੇ ਸਾਨੂੰ ਦਿੱਤੀ ਹੈ ਗੱਲ, ਆਉਣ ਵਾਲੇ ਸਮੇਂ 'ਚ ਇੱਦਾਂ ਹੋਣਾ ਹੈ, ਭਲਾ ਹੋਵੇਗਾ ਤੇ ਸੰਤ ਸਮੂਹ ਪ੍ਰਸੰਨ ਫਿਰੇਂਗੇ। ਉਸ ਸੰਦਰਭ ਵਿੱਚ ਅਸੀਂ ਪੜ੍ਹਦੇ ਹਾਂ ਵੀ ਖੰਡਾ ਜਾਂ ਕੇ ਹੱਥ ਮੇ ਕਲਗੀ ਸੋਹੇ ਸੀਸ, ਜਾਂ ਗੁਰੂ ਨੇ ਕਲੰਕ ਅਵਤਾਰ, ਉਹ ਮਹਾਰਾਜ ਸਾਹਿਬ ਜੀ ਨੇ ਸਾਨੂੰ ਬਚਨ ਕਹੇ ਨੇ, ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਉਹਨਾਂ ਤੇ। ਠੀਕ ਹੈ ਜੀ, ਹਾਂਜੀ ਠੀਕ ਹੈ। ਆਈ ਹੋਪ ਦੈਟ ਆਨਸਰਸ ਦੈਟ ਕੁਐਸਚਨ। ਅੱਗੇ ਇੱਕ ਆ ਸਵਾਲ ਆਇਆ ਸੀ ਕਿ ਇੱਕ ਹੋਰ ਪੰਥ ਪ੍ਰਕਾਸ਼ ਦਾ ਵੀ ਸ਼ਾਇਦ ਆਇਆ ਸੀ। ਕਹਿੰਦੇ ਕਿ ਪੰਥ ਪ੍ਰਕਾਸ਼ ਦੇ ਵਿੱਚ ਜਿਸ ਅੰਮ੍ਰਿਤ ਸੰਚਾਰ ਦੀ ਗੱਲ ਹੁੰਦੀ ਆ ਉੱਥੇ ਇਹ ਕਿਹਾ ਗਿਆ ਹੈ ਨਾ ਕਿ ਚੰਡੀ ਦੀ ਵਾਰ ਦਾ ਪਾਠ ਬਾਰੇ ਉਹਦਾ ਫਿਰ ਪੁੱਛਦੇ ਕਿ ਜਿੱਦਾਂ ਉਹ ਕਾਹਤੇ ਨਹੀਂ ਅੱਜ ਕੱਲ੍ਹ ਅਸੀਂ ਅੰਮ੍ਰਿਤ ਸੰਚਾਰ ਦੇ ਵਿੱਚ ਪੜ੍ਹਦੇ। ਉਹ ਇੱਕ ਪੌੜੀ ਪੜ੍ਹਦੇ ਹੀ ਆ ਉਹਦੀ, ਜਿਵੇਂ ਪ੍ਰਥਮ ਭਗਵਤੀ ਸਿਮਰ ਖੰਡਾ ਫੇਰ ਕੇ ਪੜ੍ਹੀ ਜਾਂਦੀ ਹੈ। ਹਾਂਜੀ, ਤੇ ਇੱਦਾਂ ਵੀ ਬਾਣੀ ਤਾਂ ਗੁਰੂ ਦੀ ਸਾਰੀ ਅੰਮ੍ਰਿਤ ਰੂਪ ਹੀ ਹੈ। ਹੁਣ ਸਾਰਾ ਗੁਰੂ ਗ੍ਰੰਥ ਸਾਹਿਬ ਤਾਂ ਵਿੱਚ ਪੜ੍ਹਿਆ ਨਹੀਂ ਜਾਣਾ। ਜਿੰਨਾ ਕੁ ਪੰਥ ਨੇ ਕੋਈ ਫੈਸਲਾ ਕੀਤਾ ਹੈ ਵੀ ਇੰਨੀ ਕੁ ਬਾਣੀਆਂ ਪੜ੍ਹੋ ਘੱਟੋ ਘੱਟ। ਉਹ ਜਾਪ ਸਾਹਿਬ ਦੇ ਵਿੱਚ ਵੀ ਨਮੋ ਸ਼ਸਤਰ ਪਾਣੇ ਨਮੋ ਅਸਤਰ ਮਾਣੇ, ਚੰਡੀ ਦਾ ਮਤਲਬ ਵੀ ਜੰਗ ਯੁੱਧ ਵਾਲੀ ਗੱਲ, ਵੀਰ ਰਸ ਵਾਲੀ ਗੱਲ। ਇਹ ਨਹੀਂ ਵੀ 55 ਪੌੜੀਆਂ ਉਹੀ ਪੜ੍ਹਾਂਗੇ ਤਾਂ ਪੂਰੀ ਚੰਡੀ ਵਾਰ ਆ ਵੀ। ਸਾਰਾ ਦਸਮ ਪਾਤਸ਼ਾਹ ਦੀ ਬਾਣੀ ਚੰਡੀ ਰੂਪ ਹੀ ਹੈ। ਠੀਕ ਹੈ ਜੀ। ਇੱਕ ਦਸਮ ਬਾਰੇ ਇੱਕ ਹੋਰ ਸਵਾਲ ਸੀ ਕਿ ਜਿਸਲੇ ਗੁਰੂ ਜੀ ਨੇ ਔਰੰਗਜ਼ੇਬ ਨੂੰ ਜ਼ਫਰਨਾਮਾ ਭੇਜਿਆ ਸੀ, ਜਿਹੜੇ ਉਹ ਦਸਮ ਦੇ ਵਿੱਚ ਨਾਲ ਹਕਾਇਤਾਂ ਹੁੰਦੀਆਂ ਆ, ਉਹ ਹਕਾਇਤਾਂ ਵੀ ਨਾਲ ਭੇਜੀਆਂ ਸੀ। ਭਾਈ ਸੰਤੋਖ ਸਿੰਘ ਨੇ ਲਿਖਿਆ ਵੀ ਨਾਲ ਭੇਜੀਆਂ ਸੀ। ਤੇ ਉਹਦਾ ਜਿਹੜਾ ਟੀਕਾ ਕੀਤਾ ਸੰਤ ਬਾਬਾ ਅਮੀਰ ਸਿੰਘ ਜੀ ਸੱਤੋ ਵਾਲੀ ਗਲੀ ਨੇ, ਉਹਨਾਂ ਨੇ ਹਰ ਇੱਕ ਹਕਾਇਤ ਤੋਂ ਬਾਦਸ਼ਾਹ ਨੂੰ ਸਿੱਖਿਆ ਦਿੱਤੀ ਹੈ ਵੀ ਆਹ ਦੇਖ, ਆਹ ਰਾਜਾ ਤੇਰੇ ਤੋਂ ਚੰਗਾ ਸੀ, ਆਹ ਔਰਤ ਤੇਰੇ ਤੋਂ। ਉਹ ਕਹਾਣੀਆਂ ਨੇ, ਹਕਾਇਤ ਮੈਨੇ ਕਹਾਣੀ, ਉਹ ਕਹਾਣੀਆਂ ਲਿਖ ਕੇ ਔਰੰਗਜ਼ੇਬ ਨੂੰ ਸਮਝਾਇਆ ਹੈ ਵੀ ਤੂੰ ਤਾਂ ਇਹਨਾਂ ਤੋਂ ਵੀ ਗਿਆ ਗੁਜ਼ਰਿਆ, ਇਸ ਜਨਾਨੀ ਤੋਂ ਵੀ ਮਾੜਾ ਤੂੰ ਤਾਂ। ਹਾਂਜੀ। Yeah, so basically what Giani ji said was that the whole purpose of the Hakaitan being sent was to, because each Hakayat is like a story,
and it just has a moral at the end. And the tika that Giani ji referred to, the Sant Amir Singh Sattugali wala tika, at the end of it, they also tell you what's the lesson supposed to be given, and what lesson was Guruji trying to give Aurangzeb by sending this particular story. So I hope that answers that question. ਇੱਕ ਸਵਾਲ ਆਇਆ ਸੀ ਕਿ ਕਾਫੀ ਵੈਸੇ ਪਹਿਲਾ ਸਵਾਲ ਇਹ ਆਇਆ ਸੀ ਕਿ ਜੇ ਸਾਰਾ ਕੁਝ ਅਕਾਲ ਪੁਰਖ ਦੇ ਹੁਕਮ 'ਚ ਹੁੰਦਾ ਆ ਕਿ ਨਾਲੇ ਉਹ ਸਾਡੇ ਤੋਂ ਹੀ ਕਰਾਉਂਦਾ ਆ, ਤਾਂ ਫਿਰ ਸਿੱਖ ਦੇ ਨਿਤਨੇਮ ਦੇ ਵਿੱਚ ਜੇ ਢਿੱਲ ਪੈ ਜਾਂਦੀ ਆ, ਫਿਰ ਜਿੱਦਾਂ ਉਹ ਵੀ ਮਹਾਰਾਜ ਜੀ ਕਰਾਉਂਦੇ ਆ, ਜਾਂ ਤਾਂ ਫਿਰ ਜੇ ਨਾਲੇ ਜੇ ਕਰਾਉਂਦੇ ਆ ਫਿਰ ਸਾਡਾ ਕਿਵੇਂ ਕਸੂਰ ਫਿਰ ਹੈ ਨਾ, ਕਿ ਫਿਰ ਸਾਡੇ ਹੈ ਨਾ, ਇੱਕ ਓਵਰਆਲ ਸਵਾਲ ਆ ਜਾਂਦਾ ਨਾ ਕਿ ਹੁਕਮ ਦੀ ਗੱਲ ਹੈ ਨਾ। ਇਹ ਤਾਂ ਇਹ ਜਿਹੜਾ ਇੰਨਾ ਬਰੀਕ ਹੈ ਨਾ ਗੱਲ। ਹਾਂਜੀ, ਦੇਖੋ ਆਪਣੇ ਵੱਲੋਂ ਸਾਨੂੰ ਨਹੀਂ ਕਰਨਾ ਚਾਹੀਦਾ, ਨਾਗਾ ਨਹੀਂ ਪਾਉਣਾ ਚਾਹੀਦਾ, ਜਿੰਨਾ ਚਿਰ ਸਾਨੂੰ ਜਿੰਨਾ ਕੁ ਅਧਿਕਾਰ ਸਾਨੂੰ ਦਿੱਤਾ ਹੋਇਆ। ਇੱਕ ਅਵਸਥਾ ਹੈ ਸਾਡੀ ਜਿਹੜੀ ਸ਼ੁਰੂਆਤ, ਜਿਵੇਂ ਪ੍ਰਾਇਮਰੀ ਤੱਕ ਬੱਚੇ ਦੀ ਜਿਹੜੀ ਥਿੰਕਿੰਗ ਹੋਰ ਹੁੰਦੀ ਹੈ, ਜਦੋਂ ਮਿਡਲ ਕਲਾਸ ਚਲਾ ਜਾਂਦਾ ਉਦੋਂ ਬੱਚੇ ਦੀ ਥਿੰਕਿੰਗ ਹੋਰ ਹੁੰਦੀ ਹੈ, ਜਦੋਂ ਹਾਈ ਸਕੂਲ ਚਲਾ ਜਾਂਦਾ ਉਦੋਂ ਹੋਰ ਹੁੰਦੀ, ਜਦੋਂ ਕਾਲਜ ਵਿੱਚ ਚਲਾ ਜਾਂਦਾ ਉਦੋਂ ਹੋਰ ਹੁੰਦੀ, ਜਦੋਂ ਯੂਨੀਵਰਸਿਟੀ ਚਲਾ ਜਾਂਦਾ ਉਦੋਂ ਹੋਰ ਹੁੰਦੀ ਹੈ। ਉਹ ਜਿਹੜਾ ਨਿਤਨੇਮ ਕਰਨਾ ਜਾਂ ਜ਼ਰੂਰੀ ਕਰਨਾ, ਜੇ ਨਹੀਂ ਕਰਦਾ ਤਾਂ ਉਹ ਗਲਤੀ ਹੈ, ਪਾਪ ਹੈ ਜਾਂ ਭੁੱਲ ਹੈ। ਹਾਂਜੀ, ਤਾਂ ਉਹ ਹੈਗੀ ਹੈ ਪ੍ਰਾਇਮਰੀ ਜਾਂ ਮਿਡਲ ਜਾਂ ਹਾਈ ਸਕੂਲ ਤੱਕ। ਜਿਹੜੀ ਹੁਕਮ ਮੰਨਣ ਦੀ ਗੱਲ ਹੈ, ਯੂਨੀਵਰਸਿਟੀ ਪੱਧਰ ਦੀ ਗੱਲ ਹੈ। ਤੋ ਅਸੀਂ ਕੀ ਕਰਦੇ ਹਾਂ ਵੀ ਅਸੀਂ ਨਰਸਰੀ ਵਾਲਿਆਂ ਨੂੰ ਕਈ ਵਾਰੀ MA ਦੀਆਂ ਕਿਤਾਬਾਂ ਪੜ੍ਹਾ ਦਿੰਦੇ ਹਾਂ, ਯੂਨੀਵਰਸਿਟੀ ਵਾਲੀਆਂ। ਨਰਸਰੀ ਵਾਲੇ ਬੱਚਿਆਂ ਨੂੰ ABC ਸਿਖਾਉਣੀ ਚਾਹੀਦੀ ਹੈ, ਉਹਨਾਂ ਨੂੰ ਉਹ ਕਿਤਾਬਾਂ ਨਹੀਂ ਫੜਨੀਆਂ ਚਾਹੀਦੀਆਂ ਜੀ। ਇੱਕ ਜਿਹੜੀ ਪਹਿਲਾ ਸਵਾਲ ਆਇਆ ਸੀ ਵਿੱਦਿਆ ਪੜ੍ਹਨ ਬਾਰੇ, ਕਿ ਤੁਸੀਂ ਕਹਿੰਦੇ ਸੀ ਉਸਤਾਦ ਦੀ ਲੋੜ ਹੈ ਨਾ, ਗੱਲ ਵੀ ਹੈ ਨਾ ਸਹੀ ਹੈ ਕਿ ਉਸਤਾਦ ਤੋਂ ਬਿਨਾਂ ਨਾ ਕਿ ਉੱਦਾਂ ਗ੍ਰੰਥ ਪੜ੍ਹਨ ਦਾ ਹੈ ਨਾ ਇੰਨਾ ਫਾਇਦਾ ਨਹੀਂ ਹੁੰਦਾ। ਕੋਈ ਪੁੱਛ ਰਿਹਾ ਕਿ ਜੇ ਮੈਨੂੰ ਉਸਤਾਦ ਫਿਰ ਕਿਵੇਂ ਲੱਭ ਸਕਦਾ ਹੈ ਨਾ, ਕਿ ਜੇ ਹੈ ਨਾ ਮੈਂ ਜਿੱਥੇ ਵੀ ਮੈਂ ਰਹਿੰਦੀ ਹਾਂ ਜਾਂ ਜਿੱਥੇ ਮੈਂ ਰਹਿੰਦਾ ਹਾਂ ਕੋਈ ਉਸਤਾਦ ਨਾ ਹੋਵੇ ਕੋਈ, ਮੈਂ ਕਿੱਦਾਂ ਸਿੱਖ ਸਕਦਾ? ਵੇਖੋ, ਜਿਹਨੂੰ ਪਿਆਸ ਲੱਗੀ ਹੁੰਦੀ ਹੈ ਖੂਹ ਦੇ ਕੋਲ ਜਾਂਦਾ, ਉਹ ਜਿਹਨੂੰ ਪਿਆਸ ਲੱਗਦੀ ਹੈ ਖੂਹ ਦੇ ਕੋਲ ਜਾਂਦਾ ਪਾਣੀ ਪੀਣ ਵਾਸਤੇ। ਖੂਹ ਅੱਜ ਕੱਲ੍ਹ ਅਸੀਂ ਸਮਝਦੇ ਹਾਂ ਵੀ ਘਰ ਬੈਠੇ ਸਾਰਾ ਕੁਝ ਮਿਲ ਜਾਵੇ। ਹਾਂਜੀ, ਸੱਚੇ ਨਾਮ ਕੀ ਲਾਗਾ ਭੂਖ। ਇੱਕ ਉਹ ਵੀ ਗੱਲ ਹੁੰਦੀ ਹੈ ਨਾ ਕਿ ਚੇਲੇ ਬੈਠਣ ਘਰਾਂ ਵਿੱਚ, ਗੁਰੂ ਘਰੇ ਤੇ ਨਾੜੀ ਜਾਈ। So basically, Gianiji's point is that anyone that has the actual like thirst for learning, like they'll make the efforts to actually learn. And like if someone truly like has this itch to learn, with like Guruji, Guruji will find a way for you that to happen for you, right? And so yeah, that's basically I think covers it. ਕਹਿੰਦੇ ਕਿ ਕੋਈ ਚੰਡੀ ਦੀਵਾਰ ਬਾਰੇ ਪੁੱਛ ਰਿਹਾ ਸੀ ਕਿ ਜਾਂ ਤਾਂ ਹੋਰ ਵੀ ਜਿਹੜੇ ਹਨਾ ਬਾਣੀਆਂ ਦਾ, ਜਿੱਦਾਂ ਸ਼ਸਤਰਨਾਮ ਵਾਲਾ ਜਾਂ ਤਾਂ ਦਸਮ ਦੀਆਂ ਬਾਣੀਆਂ, ਕਈਆਂ ਦੇ ਮਨ 'ਚ ਸ਼ੰਕੇ ਹੁੰਦੇ ਆ ਕਿ ਇਹ ਸਾਰਿਆਂ ਵਾਸਤੇ ਜਿਹੜਾ ਆਮ ਸੰਗਤ ਲਈ ਪੜ੍ਹਨ ਦੇ ਹੀ ਨਹੀਂ ਹੁੰਦੇ, ਕਿ ਜੇ ਆਮ ਸੰਗਤ ਪੜ੍ਹ ਲਵੇ ਸ਼ਾਇਦ ਹੁਣ ਕੋਈ ਕੰਮ ਵਿਗੜ ਜਾਵੇ ਹੈ ਨਾ, ਇਹਦਾ ਕੁਛ ਇਹਦੇ ਬਾਰੇ ਇੱਦਾਂ ਕੋਈ ਸ਼ੰਕਾ ਹੋਣਾ ਚਾਹੀਦਾ? ਨਹੀਂ, ਇਹ ਗੱਲ ਨਹੀਂ ਹੁੰਦੀ। ਬਾਣੀ ਪੜ੍ਹਨ ਦਾ ਨੁਕਸਾਨ ਨਹੀਂ ਹੁੰਦਾ ਕੋਈ। ਗੱਲ ਤਾਂ ਉਹਦੀ ਆਪਣੀ ਅਵਸਥਾ ਕੀ ਹੈ, ਉਹਦੇ ਅੰਦਰ ਦੀ ਕੀ ਅਵਸਥਾ ਚੱਲ ਰਹੀ, ਉਹਦੇ ਮੁਤਾਬਕ ਬਾਣੀ ਹੁੰਦੀ। ਠੀਕ ਹੈ। ਕਹਿੰਦੇ ਕਿ ਅਸੀਂ ਇਹ ਵੀ ਸੁਣਿਆ ਕਿ ਚੰਡੀ ਦੀਵਾਰ ਰਾਤ ਨੂੰ ਨਹੀਂ ਪੜ੍ਹਨੀ ਚਾਹੀਦੀ, ਇਹਦਾ ਇੱਦਾਂ ਕੋਈ ਰੱਖਣਾ ਚਾਹੀਦਾ ਕੋਈ? ਇਹ ਸਾਧੂਆਂ ਮਹਾਂਪੁਰਸ਼ਾਂ ਦੇ ਵੱਖਰੇ ਵੱਖਰੇ ਖਿਆਲ ਹੁੰਦੇ ਆ। ਹਾਂਜੀ, ਇਹ ਮੈਂ ਸਾਰਿਆਂ ਦਾ ਡਾਕਟਰ ਨਹੀਂ ਕਹਾਂ। ਵੱਖੋ ਵੱਖ ਤਰੀਕੇ ਨਾਲ ਜਿੱਦਾਂ ਦੀ ਕਿਸੇ ਦੀ ਅਵਸਥਾ ਨਾ, ਉਹ ਮੁਤਾਬਕ ਅਸੀਂ ਤਾਂ ਰਾਤ ਨੂੰ ਵੀ ਪੜ੍ਹ ਲੈਂਦੇ ਹਾਂ। So the origin of the whole not reading at night, like there's some like sadhus that might keep that for various reasons, and we don't know exactly what reasons, but like in general there's no like prohibition on reading it.
like you could read it like ਅਸੀਂ ਵੀ ਗਿਆਨੀ ਜੀ ਕਹਿੰਦੇ ਸੀ ਅਸੀਂ ਵੀ ਸ਼ਾਮ ਰਾਤ ਨੂੰ ਪੜ੍ਹ ਲਈਦੀ ਆ so but it kind of all depends on like everyone has their reason for doing things a certain way ਠੀਕ ਹੈ ਇਹਨੇ ਦਲਿਤ ਪੰਥ ਦੇ ਵਿੱਚ ਅੰਮ੍ਰਿਤ ਸੰਚਾਰ ਆਮ ਅੰਮ੍ਰਿਤ ਸੰਚਾਰ ਨਾਲੋਂ ਕਿਵੇਂ ਵੱਖਰਾ ਆ ਕਿ ਕੀ ਫਰਕ ਕੀ ਹੁੰਦੇ ਆ ਸੇਮ ਹੀ ਹੁੰਦਾ ਕੋਈ ਫਰਕ ਨਹੀਂ ਹੁੰਦਾ ਠੀਕ ਹੈ ਉਹੀ ਪੰਜ ਬਾਣੀ ਉੱਥੇ ਪੜ੍ਹਦੇ ਉਹੀ ਪੰਜ ਬਾਣੀ ਦੂਜੇ ਪੜ੍ਹਦੇ ਆ ਤੇ ਉਹ ਵੱਡੇ ਸ਼ਸਤਰ ਕਿਰਪਾਨ ਵਗੈਰਾ ਪਵਾ ਕੇ ਜੇ ਮਰਿਆਦਾ ਨਾਲ ਮੁਸ਼ਕਾਉਂਦੇ ਆ ਠੀਕ ਹੈ ਨਾਲੇ ਵੈਸੇ ਇਹ ਵੀ ਮੇਰੇ ਖਿਆਲ 'ਚ ਆਇਆ ਸੀ ਕਹਿੰਦੇ ਕਿ ਉਹ ਅਸੀਂ ਸੁਣਿਆ ਕਿ ਦਲ ਪੰਥ ਦੇ ਵਿੱਚ ਜਿਸੇ ਸ਼ੱਕੀ ਦਾ ਆ ਫਿਰ ਉੱਥੇ ਇਹ ਜ਼ਰੂਰੀ ਹੁੰਦਾ ਕਿ ਨਾਂ ਬਦਲਣਾ ਹੀ ਪੈਂਦਾ ਕਿ ਤੁਸੀਂ ਇਹ ਨਾਂ ਤਾਂ ਪਹਿਲਾਂ ਸਾਰੇ ਹੀ ਬਦਲਦੇ ਸੀਗੇ ਹਾਂਜੀ ਜਿਹੜੇ ਜਨਰਲ ਡਾਇਰ ਨੂੰ ਮਾਰਿਆ ਸੀ ਕਿਹਨਾਂ ਸੀ ਉਹਦਾ ਜਨਰਲ ਡਾਇਰ ਨੂੰ ਮਾਰਿਆ ਸੀ ਜਿਹਨੇ ਸ਼ਹੀਦ ਊਧਮ ਸਿੰਘ ਸ਼ਹੀਦ ਊਧਮ ਸਿੰਘ ਦਾ ਪਹਿਲਾ ਨਾਂ ਸ਼ੇਰ ਸਿੰਘ ਸੀਗਾ ਹਾਂਜੀ ਜਦੋਂ ਅਕਾਲ ਤਖਤ ਨੂੰ ਅੰਮ੍ਰਿਤ ਛਕਾਇਆ ਸੀਗਾ ਤੇ ਉਦੋਂ ਦਾ ਨਾਂ ਊਧਮ ਸਿੰਘ ਰੱਖਿਆ ਸੀ ਠੀਕ ਹੈ ਇਸ ਕਰਕੇ ਜਿਹੜੇ ਪੁਰਾਣੇ ਸਿੰਘ ਸੀਗੇ ਨਾਂ ਬਦਲਦੇ ਹਜ਼ੂਰ ਸਾਹਿਬ ਅਜੇ ਵੀ ਬਦਲਦੇ ਆ ਮਤਲਬ ਜੀ ਹਜ਼ੂਰ ਸਾਹਿਬ ਨੇ ਬੁੱਢਾ ਦਲ ਦੋ ਹੀ ਹੈ ਨਾ ਬੁੱਢਾ ਦਲ ਤਰਨਾ ਦਲ ਹਾਂਜੀ ਤੇ ਹਜ਼ੂਰ ਸਾਹਿਬ ਵਾਲੇ ਤਾਂ ਬਦਲਦੇ ਆ ਬਾਕੀਆਂ ਨੇ ਮਰਿਆਦਾ ਢਿੱਲੀ ਕਰਤੀ ਥੋੜੀ ਠੀਕ ਕੋਈ ਪੁੱਛ ਰਿਹਾ ਸੀ ਕਿ ਕਿਰਪਾਨ ਦੀ ਅੰਮ੍ਰਿਤ ਦਾ ਕਿਵੇਂ ਸ਼ੁਰੂ ਹੋਇਆ ਸੀ ਜਿਹੜੀ ਮਰਿਆਦਾ ਬੁੱਢੇ ਦਲ ਦੇ ਵਿੱਚ ਚੱਲਦੀ ਆ ਨਾ ਇਹ ਤਾਂ ਬਹੁਤ ਪੁਰਾਤਨ ਚੱਲੀ ਹੁੰਦੀ ਆ ਹਜ਼ੂਰ ਸਾਹਿਬ ਵੀ ਕਿਰਪਾਨ ਦਾ ਹੀ ਬੀਬੀਆਂ ਵਾਸਤੇ ਦਲਾਂ ਪੰਥਾਂ 'ਚ ਵੀ ਆ ਉਹ ਕਹਿੰਦੇ ਸੀ ਵੀ ਕਈ ਰੀਜਨ ਸੀਗੇ ਉਹਦੇ ਉਹ ਕਹਿੰਦੇ ਵੀ ਉਹ ਭੈਣ ਬਣ ਜਾਂਦੀ ਹੈ ਜੇ ਖੰਡੇ ਦਾ ਅੰਮ੍ਰਿਤ ਛਕਾਈਏ ਤਾਂ ਇੱਦਾਂ ਖਿਆਲ ਸੀਗੇ ਲੋਕਾਂ ਦੇ ਇਸ ਕਰਕੇ ਉਹਨੂੰ ਬੀਬੀਆਂ ਨੂੰ ਕਿਰਪਾਨ ਦਾ ਸਿੰਘਾਂ ਨੂੰ ਖੰਡੇ ਦਾ ਛਕਾਉਂਦੇ ਸੀਗੇ ਠੀਕ ਹੈ ਪਰ ਇੰਨੀ ਜ਼ਿਆਦਾ ਜਿੱਦਾਂ ਬਹੁਤ ਹੀ ਟੈਨਸ਼ਨ ਵਾਲੀ ਗੱਲ ਨਹੀਂ ਹੈ ਨਾ ਕਿ ਜੇ ਕਿਰਪਾਨ ਤੇ ਮਿਲ ਹੁਣ ਕਿਸੇ ਨੇ ਖੰਡੇ ਦਾ ਛਕਿਆ ਤੇ ਆਪਾਂ ਉਹਨੂੰ ਧੱਕਾ ਥੋੜਾ ਮਾਰ ਦੇਣਾ ਹਾਂਜੀ ਕੋਈ ਗੱਲ ਨਹੀਂ ਠੀਕ ਹੈ ਇੰਨੀ ਬਹਿਸ ਨਹੀਂ ਪੈਣਾ ਠੀਕ ਹੈ ਨਾਮ ਜਪਣ ਨਾਲ ਗੱਲ ਬਣਨੀ ਆ ਹਾਂਜੀ ਠੀਕ ਹੈ ਹੁਣ ਥੋੜ੍ਹੀ ਮਰਿਆਦਾ ਬਾਰੇ ਵੀ ਸਵਾਲ ਆਉਂਦੇ ਆ ਕਿ ਇੱਕ ਤਾਂ ਕਹਿੰਦੇ ਕਿ ਕਿਹੜੀ ਨਾ ਮਰਿਆਦਾ ਸਾਨੂੰ ਮੰਨਣੀ ਚਾਹੀਦੀ ਆ ਜਾਂ ਤਾਂ ਜਿੱਦਾਂ ਹੁਣ ਰਹਿ ਰਸ ਦੇ ਵਿੱਚ ਜਿੱਦਾਂ ਕਈ ਹੈ ਨਾ ਜਿੱਦਾਂ ਛੋਟੀ ਰਹਿ ਰਸ ਜਿੱਦਾਂ ਜਿਹੜੇ SGPC ਵਾਲੀ ਆ ਜਿਹੜੀ ਟਕਸਾਲ ਵਾਲੀ ਹੈਗੀ ਆ ਹਜ਼ੂਰ ਸਾਹਿਬ ਵਾਲੀ ਇਹਨਾਂ ਦੇ ਜਿਹਦੇ ਉੱਤੇ ਤੁਹਾਡੀ ਸ਼ਰਧਾ ਬਣਦੀ ਉਹ ਮੰਨ ਲਓ ਮੇਰਾ ਖਿਆਲ ਹੈ ਮੈਂ ਕੋਈ ਕਿਸੇ ਜਥੇਬੰਦੀ ਵੱਲੋਂ ਨਹੀਂ ਕਹਿ ਰਿਹਾ ਜਥੇਬੰਦੀ ਵਾਲਿਆਂ ਦੇ ਆਪੋ ਆਪਣੇ ਢੰਗ ਨਾਲ ਕਹਿਣਾ ਟਕਸਾਲ ਵਾਲਿਆਂ ਨੇ ਕਹਿਣਾ ਸਾਡੇ ਵਾਲੀ ਪੜ੍ਹੋ ਨਿਹੰਗ ਸਿੰਘਾਂ ਨੇ ਕਹਿਣਾ ਸਾਡੀ ਪੜ੍ਹੋ ਤੇ ਹਜ਼ੂਰ ਸਾਹਿਬ ਵਾਲਿਆਂ ਨੇ ਕਹਿਣਾ ਸਾਡੀ ਪੜ੍ਹੋ ਜਾਂ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਕਹਿਣਾ ਸਾਡੇ ਵਾਲੀ ਪੜ੍ਹੋ ਤਾਂ ਗੱਲ ਤਾਂ ਰੱਬ ਨਾਲ ਜੁੜਨ ਦੀ ਹੈ ਪਰ ਜਿੰਨੀ ਵੱਧ ਤੋਂ ਵੱਧ ਬਾਣੀ ਪੜ੍ਹੋਗੇ ਉਹ ਚੰਗੀ ਗੱਲ ਹੈ ਹਾਂਜੀ ਠੀਕ ਹੈ ਇੱਕ ਕਹਿੰਦੇ ਕਿ ਜਿਹੜੇ 100 ਸਾਖੀ ਜਿਹੜੀ ਕਹਿੰਦੇ ਕਿ ਜਿਹੜੀ 100 ਸਾਖੀ ਦੇ ਵੱਖਰੇ ਪਬਲੀਕੇਸ਼ਨ ਹੁੰਦੇ ਆ ਉਹਨਾਂ 'ਚ ਕਾਫੀ ਫਰਕ ਹੈਗੇ ਆ ਕਿ ਕਿਹੜਾ ਜ਼ਿਆਦਾ ਪ੍ਰਮਾਣਯੋਗ ਆ ਉਹ ਪੁੱਛਦੇ ਇੱਕ ਕਹਿੰਦੇ ਪਿਆਰਾ ਸਿੰਘ ਪਦਮ ਵਾਲਾ ਜਾਂ ਤਾਂ ਪ੍ਰੀਤਮ ਸਿੰਘ ਮਹਿਤੇ ਵਾਲੇ ਦਾ ਪ੍ਰਤਾਪ ਸਿੰਘ ਮਹਿਤੇ ਵਾਲੇ ਦਾ ਪ੍ਰਤਾਪ ਸਿੰਘ ਮਹਿਤਾ ਪਿਆਰਾ ਸਿੰਘ ਪਦਮ ਪੰਜਾਬੀ ਯੂਨੀਵਰਸਿਟੀ ਪਟਿਆਲਾ ਕਈਆਂ ਨੇ ਛਪਵਾਈ ਹੋਈ ਹੈ ਦੇਖੋ ਕਈ ਵਾਰੀ ਹੱਥ ਲਿਖਤਾਂ ਪੋਥੀਆਂ ਵਿੱਚ ਵੀ ਫਰਕ ਹੁੰਦਾ ਥੋੜ੍ਹਾ ਬੜਾ ਤੇ ਇਸ ਕੰਟਰੋਵਰਸੀ 'ਚ ਨਾ ਪਾਓ ਜਿਹੜੀ ਗੱਲ ਚੰਗੀ ਹੈ ਤੁਸੀਂ ਉਹਨਾਂ ਸਾਰਿਆਂ 'ਚ ਪੜ੍ਹ ਲਓ ਮੈਂ ਤਾਂ ਉਹਦਾ ਇੰਨਾ ਫਾਇਦਾ ਵੀ ਉਹਨੇ ਅਰਥ ਕੀਤੇ ਹੋਏ ਆ ਥੋੜ੍ਹੇ ਜਿਹੇ ਪ੍ਰਤਾਪ ਸਿੰਘ ਮਹਿਤਾ ਨੇ ਉਹ 2 ਭਾਗਾਂ 'ਚ ਉਹਦੇ ਅਰਥ ਕੀਤੇ ਹੋਏ ਆ ਜਿਹੜੇ ਨੂੰ ਨਹੀਂ ਸਮਝ ਆਉਂਦੀ ਕੋਈ ਮਾੜਾ ਮੋਟਾ ਉੱਥੋਂ ਸਮਝ ਆ ਜਾਂਦੀ ਹੈ ਤੇ ਹਾਂਜੀ ਇੱਕ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਸਵਾਲ ਆਇਆ ਸੀ ਕਿ ਉਹ ਉਹਨਾਂ ਦਾ ਹਨਾ ਜੇ ਗੁਰੂ ਜੀ ਦੀ ਕਿਰਪਾ ਸੀਗੀ ਕਿ ਉਹ ਫਿਰ ਕਿਵੇਂ ਪੰਥ ਤੋਂ ਤੁਰ ਗਿਆ ਦੂਰ ਚਲੇ ਗਏ ਸੀ ਜਾਂ ਤਾਂ ਬੰਦੇਈ ਖਾਲਸੇ ਵਾਲੇ ਜਿੱਦਾਂ ਇੱਦਾਂ ਕਦੇ ਹੋ ਗਿਆ ਸੀ ਹਨਾ ਉਹ ਵੀ ਗੁਰੂ ਨੇ ਸਿੰਘਾਂ ਨੂੰ ਥੋੜ੍ਹੇ ਆਪਣੇ ਆਪ 'ਤੇ ਨਿਰਭਰ ਕਰਨਾ ਸੀਗਾ ਬਈ ਖਾਲਸਾ ਆਪਣੇ ਪੈਰਾਂ 'ਤੇ ਆਪ ਖੜ੍ਹ ਜਾਵੇ ਹੁਣ ਕਿਸੇ ਦੇ ਮੁਥਾਜ ਨਾ ਰਹੇ ਭਾਈ ਸੰਤੋਖ ਸਿੰਘ ਜੀ ਲਿਖਿਆ ਵੀ ਉਹ ਤਾਂ ਇੱਕ ਮੈਨੇਜਮੈਂਟ ਦੇ ਤੌਰ 'ਤੇ ਗੁਰੂ ਨੇ ਮੈਨੇਜਰ ਲਾਇਆ ਸੀਗਾ ਅਤੇ ਬਾਅਦ 'ਚ ਜਦੋਂ ਉਹਨੂੰ ਹੰਕਾਰ ਹੋ ਗਿਆ ਅਤੇ ਉਹਨਾਂ ਨੂੰ ਥੋੜ੍ਹਾ ਜਿਹਾ ਵੱਖਰਾ ਕਰਤਾ ਬਾਅਦ 'ਚ ਬਾਬੇ ਬੰਦਾ ਸਿੰਘ ਬਹਾਦਰ ਨੂੰ ਵੀ ਸਮਝ ਆ ਗਈ ਉਹਨਾਂ ਨੇ ਸ਼ਹੀਦੀ ਪਾਉਣ ਵੇਲੇ ਇਹ ਬਚਨ ਕਹੇ ਸੀ ਵੀ ਮੈਂ ਆਪਣੇ ਗੁਰੂ ਦੇ ਬਚਨਾਂ 'ਤੇ ਪੂਰਾ ਨਹੀਂ ਉਤਰਿਆ ਤਾਂ ਮੇਰੇ ਨਾਲ ਇੱਦਾਂ ਹੋਇਆ ਵੀ ਮੈਂ ਪੰਥ ਤੋਂ ਵੱਖਰਾ ਹੋ ਗਿਆ
ਬਾਕੀ ਉਹਨਾਂ ਦੀ ਸ਼ਹੀਦੀ ਨੂੰ ਤਾਂ ਸਾਰਾ ਇਹ ਪੰਥ ਮੰਨਦਾ, ਅਸੀਂ ਵੀ ਉਹਨਾਂ ਦਾ ਸਤਿਕਾਰ ਕਰਦੇ ਹਾਂ ਬਰਾਬਰ, ਬਾਬਾ ਬੰਦਾ ਸਿੰਘ ਬਹਾਦਰ ਦਾ। ਉਹ ਇਹ ਤਾਂ ਨਹੀਂ ਵੀ ਉਹਨਾਂ ਦੀ ਅਸੀਂ ਮਤਲਬ ਸ਼ਹੀਦੀ ਨੂੰ ਤਾਂ ਨਹੀਂ ਡਿਸਕਨੈਕਟ ਕਰਦੇ। ਚਲੋ ਉਹਨਾਂ ਦੀ ਵਿਚਾਰਧਾਰਾ ਥੋੜ੍ਹੀ ਵੈਸ਼ਨੂ ਮੱਤ 'ਤੇ ਸੀ ਨਾ, ਉਹ ਪਹਿਲਾਂ ਬੈਰਾਗੀ ਸੀਗੇ, ਉਹ ਵੈਸ਼ਨੂ ਸੀਗੇ, ਇਸ ਕਰਕੇ ਖਾਲਸੇ ਥੋੜ੍ਹਾ ਬੜਾ ਉਹਨਾਂ ਨਾਲ ਨੀਲੇ ਕੱਪੜੇ ਨਹੀਂ ਸੀ ਪਾਉਂਦੇ, ਉਹ ਲਾਲ ਪਾਉਂਦੇ ਸੀਗੇ, ਜਾਂ ਆਪਣਾ ਕਈ ਚੀਜ਼ਾਂ ਦਾ ਖਾਣ ਪੀਣ ਦਾ ਵੀ ਰੱਖਦੇ ਸੀ ਪਰਹੇਜ਼। ਇਸ ਕਰਕੇ ਸਿੰਘਾਂ ਦਾ ਥੋੜ੍ਹਾ ਜਿਹਾ ਉਹਨਾਂ ਦਾ ਮਤਭੇਦ ਹੋ ਗਿਆ। ਬਾਕੀ ਰਾਜਨੀਤਿਕ ਵੀ ਥੋੜ੍ਹਾ ਜਿਹਾ ਪੈਂਤਰਾ ਹੋ ਗਿਆ ਵੀ ਉਹ ਕਹਿੰਦੇ ਅਸੀਂ ਗੜ੍ਹੀ ਦੇ ਅੰਦਰ ਰਹਿਣਾ, ਸਿੰਘ ਕਹਿੰਦੇ ਅਸੀਂ ਬਾਹਰ ਜਾ ਕੇ ਲੜਾਂਗੇ, ਬਚ ਜਾਵਾਂਗੇ, ਨਹੀਂ ਤਾਂ ਅੰਦਰ ਮਾਰੇ ਜਾਵਾਂਗੇ। ਉਹ ਇਸ ਕਰਕੇ ਥੋੜ੍ਹਾ ਜਿਹਾ ਹੋਇਆ ਸੀ, ਪਰ ਬੰਦੇ ਬਹਾਦਰ ਦਾ ਸਤਿਕਾਰ ਸਾਡੇ ਵਿੱਚ ਉੱਦਾਂ ਹੀ ਹੈ ਕਾਇਮ। ਹਾਂਜੀ। ਇਹਦੇ ਨਾਲ ਵੀ ਇੱਕ ਹੋਰ ਸਵਾਲ ਸੀਗਾ ਕਿ ਬੰਦਈ ਖਾਲਸਾ ਜਿਹੜੇ ਸੀ ਉਹ ਹਜੇ ਵੀ ਹੈਗੇ ਨੇ ਜਾਂ ਹੁਣ? ਉਹ ਲਗਭਗ ਮੋਨੇ ਹੋ ਗਏ ਆ, ਥੋੜ੍ਹੇ ਜਿਹੇ ਬੰਦੇ ਉਹਨਾਂ ਦੇ ਹੈਗੇ ਆ ਜਿਹੜੇ ਕੇਸ ਰੱਖਦੇ ਆ। ਜ਼ਿਆਦਾਤਰ ਮੰਨਦੇ ਆ ਜਿਹੜੇ ਉਹਨਾਂ ਨੂੰ ਸੰਗਤਾਂ ਉਹ ਮੋਨੀਆਂ ਨੇ। ਉਹਨਾਂ ਦਾ ਮੇਰਠ ਵਿੱਚ ਵੀ ਗੱਦੀ ਹੈ, ਪੁਣਛ ਵਿੱਚ ਵੀ ਗੱਦੀ ਹੈ। ਬਹੁਤਾ ਉਹ ਮਤ ਜਿਹੜਾ ਹੁਣ ਉન્નਤੀ 'ਤੇ ਨਹੀਂ ਹੈਗਾ, ਘਟ ਗਿਆ। ਹਾਂਜੀ। ਯਾਨੀ ਤੁਹਾਨੂੰ ਹੋਰ ਸਵਾਲ ਕਰ ਲਈ ਜਾਂ ਤੁਹਾਨੂੰ ਲੱਗਦਾ ਕਿ ਹੁਣ ਕੋਈ ਨਹੀਂ, ਜੇ 2-4 ਮਿੰਟ ਕੁਝ ਚੰਗਾ ਸਵਾਲ ਪੁੱਛਣਾ ਪੁੱਛ ਸਕਦੇ ਹੋ। ਠੀਕ ਆ। ਇੱਕ ਸੰਪਰਦਾਇਆਂ ਦਾ ਸਵਾਲ ਆਇਆ ਸੀ ਕਿ ਥੋੜ੍ਹੀ ਜਿਹਾ ਸੰਪਰਦਾਇਆਂ ਬਾਰੇ ਦੱਸੋ ਕਿ ਜਿੱਦਾਂ ਕਿ ਸੰਪਰਦਾਇਆਂ ਦੇ ਵਿੱਚ ਕਾਹਤੇ ਸਿੱਖਣਾ ਚਾਹੀਦਾ, ਕਿ ਜੇ ਅਸੀਂ ਉੱਦਾਂ ਨਾ ਕਿ ਹੋਰ ਕੋਈ ਗਰੁੱਪ ਦੇ ਵਿੱਚ ਜਾ ਕੇ ਸਿੱਖੀਏ, ਹੈ ਨਾ, ਸੰਪਰਦਾਇ ਦੇ ਵਿੱਚ ਸਿੱਖਣ ਦਾ ਕੀ ਫਰਕ? ਸੰਪਰਦਾਇ ਦਾ ਮਤਲਬ ਸਮਿਕ ਪ੍ਰਦਾਇ ਤੇ ਇਤੀ ਸੰਪਰਦਾਇ। ਸਮਿਕ ਮੈਨੇ ਚੰਗੀ ਤਰ੍ਹਾਂ, ਜਿਹੜੇ ਫੈਮਿਲੀ 'ਚ ਤੁਸੀਂ ਜੰਮੇ ਹੋ ਨਾ, ਉਸ ਫੈਮਿਲੀ ਦੇ ਰਹਿਣ ਸਹਿਣ ਨੂੰ, ਢੰਗ ਤਰੀਕੇ ਨੂੰ ਤੁਸੀਂ ਚੰਗੀ ਤਰ੍ਹਾਂ ਐਕਸੈਪਟ ਕਰ ਸਕਦੇ ਹੋ। ਅਤੇ ਜਿਵੇਂ ਮੰਨ ਲਓ ਤੁਹਾਡੇ ਪਿਤਾ ਜੀ ਜਾਂ ਦਾਦਾ ਜੀ ਜਿਹੜਾ ਕੰਮ ਕਰਦੇ ਆ, ਉਹ ਕੰਮ ਤੁਸੀਂ ਛੇਤੀ ਸਿੱਖ ਸਕਦੇ ਹੋ। ਜਿਹੜਾ ਕੰਮ ਤੁਹਾਡੇ ਘਰ 'ਚ ਨਹੀਂ ਹੁੰਦਾ ਔਰ ਤੁਸੀਂ ਨਵਾਂ ਸਿੱਖਦੇ ਹੋ, ਤਾਂ ਤੁਹਾਨੂੰ ਡਬਲ ਟਾਈਮ ਲੱਗਦਾ, ਤੁਹਾਡੇ ਦਿਮਾਗ 'ਚ ਬੈਠਦੇ ਉਹਨੂੰ ਟਾਈਮ ਜ਼ਿਆਦਾ ਲੱਗਦਾ। ਜਦੋਂ ਸੰਪਰਦਾਇ 'ਚ ਰਹਾਂਗੇ, ਸਿੱਖੀ ਦਾ ਜਿਹੜਾ ਪਿੱਛੋਂ ਚੱਲਿਆ ਆ ਰਿਹਾ 1-2-10-15 ਪੀੜ੍ਹੀਆਂ ਤੋਂ ਰਹਿਣੀ ਬਹਿਣੀ, ਬੋਲੀ, ਪਹਿਰਾਵਾ, ਖਾਣ ਪੀਣ, ਰਹਿਤ ਮਰਜ਼ਾਦਾ, ਉਹ ਤੁਹਾਨੂੰ ਉੱਥੇ ਦੇਖ ਕੇ ਸਿੱਖ ਜਾਓਗੇ। ਅਤੇ ਜੇ ਤੁਸੀਂ ਉਹ ਮਤਲਬ ਨਵੇਂ ਸਿਰੇ ਜਾ ਕੇ ਤੁਸੀਂ ਕਿਤੇ ਜਿੱਥੇ ਮਤਲਬ ਥੋੜ੍ਹੀ ਜਿਹੀ ਉਸ ਨੌਲੇਜ ਹੈ, ਪੂਰੀ ਨੌਲੇਜ ਨਹੀਂ ਹੈ ਉਸ ਵਿਸ਼ੇ ਦੀ, ਉੱਥੇ ਜਾ ਕੇ ਪੜ੍ਹੋਗੇ ਤਾਂ ਉਹ ਤੁਹਾਨੂੰ ਪੂਰੀ ਨਹੀਂ ਮਿਲੇਗੀ, 2% ਮਿਲੇਗੀ, 4% ਮਿਲੇਗੀ, 80-90-100% ਨਹੀਂ ਮਿਲੇਗੀ। ਇਸ ਕਰਕੇ ਸੰਪਰਦਾਇ ਦੇ ਵਿੱਚ ਵਿੱਦਿਆ ਜਿਹੜੀ ਆ ਉਹ ਲੈਣੀ ਤਾਂ ਫਾਇਦੇਮੰਦ ਆ ਵੀ ਉਹ ਸਾਰਾ ਕੁਝ ਤੁਹਾਨੂੰ ਦੇਖ ਕੇ ਸਿੱਖ ਜਾਂਦੇ, ਉੱਥੇ ਪੂਰਾ ਮਾਹੌਲ ਹੁੰਦਾ। ਹਾਂਜੀ। ਓਕੇ, ਇੱਕ ਮੈਂ ਲੱਭਦਾ ਹੋਰ ਕੋਈ ਸਵਾਲ। ਕਹਿੰਦੇ ਕਿ ਜਿਵੇਂ ਤੁਸੀਂ ਕਹਿੰਦੇ ਸੀ ਕਿ ਕਲਯੁੱਗ ਇੱਕ ਅਵਸਥਾ ਵਰਗੀ ਆ, ਕਿ ਉਹ ਉਹਦੇ ਤੋਂ ਨਿਕਲਣਾ ਕਿੱਦਾਂ? ਸ਼ਬਦ ਨਾਲ, ਨਾਮ ਜਪ ਕੇ। ਠੀਕ ਹੈ ਜੀ। ਹਾਂਜੀ। ਹਾਂ। ਅਵਸਥਾ ਵਰਗੀ ਦਾ ਇਹਦਾ ਮਤਲਬ ਇਹ ਨਹੀਂ ਕਰ ਲੈਣਾ ਵੀ ਕਲਯੁੱਗ ਹੈ ਨਹੀਂ ਹੁਣ। ਕਲਯੁੱਗ ਚੱਲੇ ਨੂੰ 5000 ਸਾਲ ਹੋ ਚੁੱਕੇ ਹੈ। ਕਲਯੁੱਗ ਹੈ, ਮਗਰ ਜਿਹੜੀ ਗੱਲ ਗੁਰੂ ਸਾਹਿਬ ਨੇ ਸਮਝਾਈ ਹੈ ਨਾ, ਉਹ ਹੈ ਵੀ ਸਾਡੀ ਸੁਰਤ 'ਚ ਆ ਗਿਆ, ਹਾਲਾਤ ਇੱਦਾਂ ਦੇ ਬਣ ਗਏ ਹੈ, ਮਾਹੌਲ ਬਣ ਚੁੱਕਾ ਹੈ ਹੁਣ, ਅਤੇ ਇਹਦੇ 'ਚੋਂ ਨਿਕਲਣਾ ਸ਼ਬਦ ਨਾਲ ਹੈ। ਨਾਮ ਜਪ ਕੇ ਸਤਿਯੁਗ ਚਲੇ, ਸਤਿਯੁਗ ਤੋਂ ਵੀ ਪਰੇ ਚਲਾ ਜਾਂਦਾ ਖਾਲਸਾ। ਹਾਂਜੀ, 4 ਯੁੱਗਾਂ ਤੋਂ ਬੜੀ ਉੱਪਰ ਦੀ ਅਵਸਥਾ ਦੀ ਗੱਲਾਂ ਨੇ। ਇਹਨੂੰ ਆਪਾਂ ਮਤਲਬ ਕਥਾ 'ਚ ਨਹੀਂ ਕਹਿ ਸਕਦੇ ਜਾਂ ਸਮਝਾ ਸਕਦੇ। ਹਾਂਜੀ। ਇੱਕ ਸਵਾਲ ਆਇਆ ਸੀ ਕਿ ਜਿਹੜੇ 9 ਪ੍ਰਕਾਰ ਭਗਤੀ ਦੇ ਹੈਗੇ ਆ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਦੱਸ ਸਕਦੇ ਹਾਂ? 9 ਪ੍ਰਕਾਰ ਦੀ ਭਗਤੀ ਹੈ, ਜਿਵੇਂ ਕੀਰਤਨ ਭਗਤੀ ਹੈ, ਸ਼ਰਵਣ ਭਗਤੀ ਹੈ, ਅਤੇ ਆਪਣੇ ਦਾਸ ਭਾਵ ਮਨ 'ਚ ਆਪਣੇ ਆਪ ਨੂੰ ਪਰਮੇਸ਼ਰ ਦਾ ਦਾਸ ਬਣਨਾ, ਦਾਸਿਆ ਭਗਤੀ ਹੈ। ਜਾਂ ਫਿਰ ਆਪਣੇ ਪਰਮੇਸ਼ਰ ਨੂੰ ਪਿਓ ਮੰਨਣਾ, ਤੂੰ ਮਾਤ ਪਿਤਾ ਹਮ ਬਾਰਕ ਤੇਰੇ। ਇਹ ਕੀ ਹੋ ਗਿਆ? ਉੱਥੇ ਬਾਹਰ ਗੱਡੀ। ਤੁਮਰੀ ਕਿਰਪਾ ਮੈਂ ਸੂਖ ਹਨੇਰੇ, ਇਹ ਆਪਣੇ ਆਪ ਨੂੰ ਬੱਚੇ ਮੰਨਣਾ। ਹਾਂਜੀ। ਅੱਛਾ, ਇੱਦਾਂ ਹੀ ਇੱਕ ਭਗਤੀ ਹੈ ਬਈ ਵਾਹਿਗੁਰੂ ਨੂੰ ਆਪਣਾ ਪਤੀ ਮੰਨਣਾ, ਆਪਣੇ ਆਪ ਨੂੰ ਇਸਤਰੀ ਮੰਨਣਾ। ਜਿਵੇਂ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਜਗ੍ਹਾ 'ਤੇ ਇੱਦਾਂ ਦੀ ਭਗਤੀ ਆਉਂਦੀ ਹੈ।
ਤੇ ਇਹ 9 ਪ੍ਰਕਾਰ ਦੀ ਭਗਤੀ ਹੈ। ਉਹ ਭਾਈ ਕਾਹਨ ਸਿੰਘ ਨਾਭਾ ਨੇ ਲਿਖਿਆ ਵੀ ਹੋਣਾ ਮਾਨਕੋਚ, ਉੱਥੋਂ ਤੁਸੀਂ ਦੇਖ ਸਕਦੇ ਹੋ। ਹਾਂਜੀ ਨਹੀਂ, ਫਿਰ ਉਹਦੇ ਜਿਹੜੇ 9 ਪ੍ਰਕਾਰ ਦੀ ਭਗਤੀ ਦੇ ਸਵਾਲ ਦੇ ਵਿੱਚ ਹੀ ਨਾਲ ਆਇਆ ਸੀ ਕਿ ਬ੍ਰਹਮ ਗਿਆਨ ਕਿਸ ਤਰੀਕੇ ਨਾਲ ਹੈ ਨਾ ਪ੍ਰਾਪਤ ਹੁੰਦਾ ਆ, ਕਿ ਇਹ ਸਾਰੇ 9 'ਚ ਹੋ ਜਾਂਦਾ ਜਾਂ ਤਾਂ ਇੱਕ ਜਿਹਦਾ ਕੋਈ ਕਿਵੇਂ? ਗੁਰੂ ਕਿਰਪਾ ਨਾਲ। ਗੁਰੂ ਕਿਰਪਾ ਬਹੁਤ ਵੱਡੀ ਚੀਜ਼ ਹੈ। ਬ੍ਰਹਮ ਗਿਆਨ ਸੌਖਾ ਜਿਹਾ ਕੰਮ ਨਹੀਂ ਗਾ। ਗੁਰੂ ਕਿਰਪਾ ਹੋਵੇ, ਗੁਰੂ ਪੂਰਾ ਸਤਿਗੁਰੂ ਮਿਲੇ, ਉਹ ਬੰਦੇ ਨੂੰ ਉਹਦਾ ਪਰਦਾ ਚੁੱਕੇ, ਉਹਦੇ ਤੇ ਪੂਰੀ ਸ਼ਰਧਾ। ਪਹਿਲਾਂ ਤਾਂ ਇਹਦੇ ਵਾਸਤੇ ਸਾਧਨ ਚਾਹੀਦੇ ਆ, ਸਮ ਦਮ ਤਤੀਕਸ਼ਾ ਸ਼ਰਧਾ ਉਪਰਾਮ ਸਮਧਾਨ ਵੈਰਾਗ ਵਿਵੇਕ ਮੁਕਤਤਾ, ਫੇਰ ਹੀ ਬ੍ਰਹਮ ਗਿਆਨ ਹੋਣਾ। ਠੀਕ ਹੈ ਜੀ। ਇੱਕ 2 ਸਵਾਲ ਆਏ ਨੇ। ਇੱਕ ਤਾਂ ਕਹਿੰਦੇ ਕਿ ਅਸੀਂ ਸੁਣਿਆ ਆ ਕਿ ਗੁਰੂ ਨਾਨਕ ਦੇਵ ਜੀ ਵੀ ਸ਼ਸਤਰਧਾਰੀ ਸੀਗੇ, ਨਾਲੇ ਫਿਰ ਉਹਦੇ ਨਾਲ ਉਹਦਾ ਕੋਈ ਰੈਫਰੈਂਸ ਮੰਗਦੇ ਸੀ। ਨਾਲੇ ਦੂਸਰਾ ਇੱਕ ਹੋਰ ਸਵਾਲ ਸੀਗਾ ਕਿ ਕਿੰਨੇ ਗੁਰੂ ਸ਼ਸਤਰਧਾਰੀ ਸੀਗੇ? ਦੇਖੋ ਗੁਰੂ ਨਾਨਕ ਦੇਵ ਜੀ ਬਾਰੇ ਹੈ ਵੀ ਆਸਾ ਹੱਥ ਕਿਤਾਬ ਕਸ ਕੂਜਾ ਬਾਂਗ ਮਸੱਲਾ ਧਾਰੀ। ਆਸਾ ਡੰਡੇ ਨੂੰ ਹੀ ਕਹਿੰਦੇ ਆ, ਸੋਟਾ ਫੜਿਆ ਸੀ ਬਾਬੇ ਨੇ। ਤੇ ਫਿਰ ਇੱਕ ਉਧਰ ਕਹਿੰਦੇ ਆ ਵੀ ਕਲਕੱਤੇ ਵੱਲ ਗੁਰਦੁਆਰਾ ਕੋਈ ਬਰਛਾ ਸਾਹਿਬ ਵੀ ਹੈ ਜਾਂ ਬੰਗਲਾਦੇਸ਼ 'ਚ ਹੈ। ਅਸੀਂ ਦਰਸ਼ਨ ਤਾਂ ਨਹੀਂ ਕੀਤੇ, ਪਰ ਉਹ ਗਿਆਨ ਸਿੰਘ ਨੇ ਤਵਾਰੀ ਗੁਰੂ ਖਾਲਸੇ 'ਚ ਲਿਖਿਆ ਵੀ ਗੁਰਦੁਆਰਾ ਬਰਛਾ ਸਾਹਿਬ ਹੈ, ਉੱਥੇ ਗੁਰੂ ਨਾਨਕ ਦੇਵ ਜੀ ਦਾ ਬਰਛਾ ਪਿਆ। ਉਹ ਗੁਰੂ ਨਾਨਕ ਦੇਵ ਜੀ ਦਾ ਜ਼ਿਕਰ ਮਿਲਦਾ। ਬਾਬਾ ਬੁੱਢਾ ਜੀ ਨੂੰ ਵਿੱਦਿਆ ਦਿੱਤੀ ਉਹਨਾਂ ਨੇ ਸਾਰੀ। ਬਾਬਾ ਬੁੱਢਾ ਜੀ ਨੇ 10ਵੇਂ ਪਾਤਸ਼ਾਹ ਨੂੰ ਦਿੱਤੀ ਸ਼ਸਤਰ ਵਿੱਦਿਆ, ਤੇ ਬਾਬਾ ਬੁੱਢਾ ਜੀ ਤੋਂ ਹੀ ਸਾਰੀ ਸ਼ਸਤਰ ਵਿੱਦਿਆ ਚੱਲੀ ਆ ਰਹੀ ਹੈ। ਨਿਹੰਗਾਂ ਸਿੰਘਾਂ 'ਚ ਵੀ ਇਹੀ ਮੰਨਿਆ ਜਾਂਦਾ ਵੀ ਬਾਬਾ ਬੁੱਢਾ ਜੀ ਸਾਡੇ ਸ਼ਸਤਰ ਵਿੱਦਿਆ ਦੇ ਉਸਤਾਦ ਨੇ ਸਾਰਿਆਂ ਦੇ। ਤੇ ਬਾਬਾ ਬੁੱਢਾ ਜੀ ਦੇ ਉਸਤਾਦ ਮਹਾਰਾਜ ਗੁਰੂ ਨਾਨਕ ਦੇਵ ਜੀ ਨੇ। ਸਵਾਲ ਆਇਆ ਕਿ ਜਿਹੜੇ ਉਦਾਸੀ ਜਤ ਨਿਰਮਲੇ ਸੇਵਾ ਪੰਥੀ ਉਹ ਵੀ ਅੰਮ੍ਰਿਤ ਨੂੰ ਮੰਨਦੇ ਆ? ਮੰਨਦੇ ਆ, ਪਰ ਉਹਨਾਂ ਦਾ ਜਿਹੜਾ ਉਹਨਾਂ ਦਾ ਕੰਮ ਹੈ ਵਿੱਦਿਆ ਪੜ੍ਹਨੀ, ਪੜ੍ਹਾਉਣੀ, ਸੇਵਾ ਕਰਨੀ। ਅੰਮ੍ਰਿਤ ਖੰਡੇ ਦਾ ਸਿਰਫ ਫੌਜ ਨੂੰ, ਖਾਲਸੇ ਨੂੰ, ਨਿਹੰਗਾਂ ਸਿੰਘਾਂ ਨੂੰ ਛਕਾਇਆ, ਜੰਗ ਲੜਨ ਵਾਲਿਆਂ ਨੂੰ। ਬਾਕੀਆਂ ਨੂੰ ਚਰਨ ਪੌਲ ਦੀ ਮਰਿਆਦਾ ਸੀਗੀ। ਤੇ ਹੁਣ ਪਰ ਪਿਛਲੇ ਕੋਈ 100 ਸਾਲ ਤੋਂ ਸਿੰਘ ਸਭਾ ਲਹਿਰ ਦੇ ਪ੍ਰਚਾਰ ਕਰਕੇ ਸਾਰਿਆਂ ਨੂੰ ਹੀ ਖੰਡੇ ਦਾ ਅੰਮ੍ਰਿਤ ਛਕਾਉਣਾ ਲਾਜ਼ਮੀ ਹੈ। ਹੁਣ ਹੋਰ ਕੋਈ ਤਰੀਕਾ ਵੀ ਨਹੀਂ ਸਿੱਖੀ 'ਚ ਲਿਆਉਣ ਦਾ ਸਾਡੇ ਕੋਲ ਅੱਜ ਕੱਲ੍ਹ। ਆਪਣੇ ਦੀਕਸ਼ਿਤ ਕਰਨ ਵਾਸਤੇ ਇਹ ਤਰੀਕਾ ਸਾਰੇ ਮੰਨੀ ਜਾਂਦੇ ਆ। ਕੋਈ ਨਾ ਕੋਈ ਤਰੀਕਾ ਤਾਂ ਕਰਨਾ ਹੀ ਪੈਂਦਾ। ਹੋਰ ਵੈਸੇ ਸਵਾਲ ਮੈਨੂੰ ਤਾਂ ਸੇਮ ਹੀ ਆਈ ਜਾਂਦੇ ਆ। ਉਦਾਂ ਵੈਸੇ ਉਹਨਾਂ ਨੂੰ ਪੁੱਛ ਲਓ ਵੀ ਕਿੰਨੇ ਵਜੇ ਤੇ ਭੋਗ ਪਾਉਣਾ। ਜੀ ਸੋ ਗੁਰਕਰਨ ਸਿੰਘ, ਹਾਂਜੀ ਯਾਨੀ ਜੀ ਇਸ ਵੰਡਰਿੰਗ ਲਾਈਕ ਕਿੰਨਾ ਕੁ ਤੁਹਾਡੀ ਇੱਛਾ ਦੇ ਹਿਸਾਬ ਨਾਲ ਕਿੰਨਾ ਕੁ ਹੋਰ ਟਾਈਮ ਲਾਈਏ ਅਸੀਂ? It's all up to Giani ji. He can go for as long as he wants. ਨਹੀਂ, ਜਿੰਨੇ ਬੰਦੇ ਬੈਠੇ ਆ ਸਾਰੇ ਉਹ ਚਲੋ 5-7 ਮਿੰਟ ਲਾ ਲੈਣੇ ਹੋਰ, ਜੇ ਜ਼ਰੂਰੀ ਹੈ ਤਾਂ ਕੋਈ ਗੱਲ ਨਹੀਂ। 2:30 ਤਾਂ ਵੱਜ ਗਏ ਹੈ ਨਾ। ਹਾਂਜੀ ਹਾਂਜੀ। So Gurkaran Singh, I'm having since I wasn't able to delete the questions as I answered, it's kind of hard to find like which questions have been unanswered. So can we just maybe get, if someone has like a question that hasn't been answered, can you just repost it so it comes near the bottom? Okay, ਠੀਕ ਹੈ। ਇੱਕ ਆਇਆ ਸੀ ਸਵਾਲ, ਜਿਹੜਾ ਭਾਈ ਗੁਰਦਾਸ ਸਿੰਘ ਹੋਏ ਨੇ ਉਹ ਕੌਣ ਸੀ? ਨਾਲੇ ਉਹਨਾਂ ਬਾਰੇ ਥੋੜ੍ਹਾ ਜਿਹਾ ਦੱਸ ਲਓ। ਉਹ 4 ਗੁਰਦਾਸ ਹੋਏ ਨੇ। ਪਹਿਲੇ ਗੁਰਦਾਸ ਗੁਰੂ ਮਹਾਰਾਜ ਦੇ ਲਿਖਾਰੀ ਹੋਏ, ਜਿਹੜੇ ਗੁਰੂ ਅਰਜਨ ਦੇਵ ਜੀ ਦੇ ਮਾਮਾ ਜੀ। ਦੂਜੇ ਭਾਈ ਗੁਰਦਾਸ ਬਹਿਲੋ ਬੰਸੀ ਹੋਏ ਨੇ। ਇੱਕ ਗੁਰਦਾਸ ਕੋਈ ਕੀਰਤੀਆ ਦੇ ਪਿਤਾ ਹੋਇਆ, ਜਿਹੜਾ ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਕੋਲ ਸੇਵਾ ਕਰਦਾ ਸੀ। ਚੌਥੇ ਗੁਰਦਾਸ ਸਿੰਘ ਜੀ ਹੋਏ ਨੇ। ਉਹਨਾਂ ਦਾ ਪੱਕਾ ਐਡਰੈਸ ਪਤਾ ਨਹੀਂ, ਪਰ ਉਹਨਾਂ ਦੀ ਇੱਕ ਵਾਰ ਮਿਲਦੀ ਹੈ ਜਿਹੜੀ ਗੁਰੂ ਮਹਾਰਾਜ ਦੇ 10ਵੇਂ ਪਾਤਸ਼ਾਹ ਦੇ ਬਾਰੇ ਉਹਨਾਂ ਨੇ ਲਿਖੀ ਹੈ, ਭਗਵਤੀ ਕੀ ਵਾਰ। ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ, ਉਹ ਸੱਚੇ ਤਖਤ ਰਚਾਇਆ, ਉਹ ਜਿੱਥੇ ਸ਼ੁਰੂ ਹੁੰਦੀ ਹੈ ਉਹ ਉਹਨਾਂ ਦੀ ਬਾਣੀ ਹੈ। ਇੰਨੀ ਕੁ ਨੌਲੇਜ ਉਹਨਾਂ ਬਾਰੇ ਮਿਲਦੀ ਹੈ, ਪਰ ਉਹਦਾ ਐਡਰੈਸ ਪਤਾ ਅਜੇ ਤੱਕ ਸਾਨੂੰ ਤਾਂ ਨਹੀਂ ਮਿਲਿਆ। ਹੋ ਸਕਦਾ ਕਿਸੇ ਨੂੰ ਮਿਲ ਗਿਆ ਹੋਵੇ।
ਪਰ ਸਾਡਾ ਅਜੇ ਤੱਕ ਸਾਡੀ ਨੌਲੇਜ 'ਚ ਨਹੀਂ ਆਇਆ ਕੋਈ ਉਹਨਾਂ ਦਾ ਪੱਕਾ। ਹਾਂਜੀ। ਦੋ ਜਣਿਆਂ ਦਾ ਸਵਾਲ ਆਇਆ ਸੀ ਕਿ ਵਿਰਾਗ ਕੀ ਹੁੰਦਾ? ਮੋਹ ਤੋਂ ਪਰੇ ਹਟ ਜਾਣਾ। ਰਾਗ ਨਾਮ ਹੈ ਲਗਾਓ ਦਾ, ਅਟੈਚਮੈਂਟ ਦਾ। ਵੈ ਰਾਗ ਬੀਤ ਗਿਆ, ਜਦੋਂ ਸੰਸਾਰ ਦਾ ਮੋਹ ਖਤਮ ਹੋ ਗਿਆ, ਉਹ ਵਿਰਾਗ ਹੈ। ਜਿਹੜੇ ਵੀ ਜਿੰਨੇ ਵੀ ਸੁੱਖ ਆਰਾਮ ਭੋਗਣੇ, ਉਹਨਾਂ ਤੋਂ ਮਨ ਬਿਰਤੀ ਉਪਰਾਮ ਹੋ ਜਾਣੀ। ਸਵਰਗ ਤੱਕ ਵੀ, ਸਵਰਗ ਦੇ ਲੋਕ ਵੀ ਨਹੀਂ ਚਾਹੀਦੀ, ਮੁਕਤੀ ਵੀ ਨਹੀਂ ਚਾਹੀਦੀ, ਏਦਾਂ ਦਾ ਵਿਰਾਗ ਹੁੰਦਾ। ਹਾਂਜੀ। ਇੱਕ ਜਿਹੜੀ ਸਵਾਲ ਆਇਆ ਸੀ ਕਿ ਕਹਿੰਦੇ ਕਿ ਤੁਸੀਂ ਅੱਗੇ ਕਈ ਵਾਰੀ ਕਿਹਾ ਹੈ ਨਾ ਕਿ ਸਾਨੂੰ ਜਿੱਦਾਂ ਪੰਥ ਦੇ ਵਿੱਚ ਜਿੱਦਾਂ ਏਕਤਾ ਠੜਕੇ ਰੱਖਣ ਲਈ ਜਿਹੜੇ ਕੰਟਰੋਵਰਸੀ ਜਿਹੜੇ ਹਨਾ ਇਸ਼ੂ ਹੈਗੇ ਆ, ਉਹਨਾਂ ਦੀ ਇੰਨੀ ਜ਼ਿਆਦਾ ਸਾਨੂੰ ਇੱਕ ਦੂਜੇ ਨਾਲ ਹਨਾ ਵੈਰ ਨਹੀਂ ਕਰਨਾ ਚਾਹੀਦਾ। ਹਾਂਜੀ। ਪਰ ਫਿਰ ਕਹਿੰਦੇ ਕਿ ਅਸੀਂ ਕਿੰਨਾ ਕੁ ਦੂਰ ਅਸੀਂ ਏਕਤਾ ਦਾ ਰੱਖੀਏ ਹੈ ਨਾ। ਕਹਿੰਦੇ ਜਿੱਦਾਂ ਕਈ ਜਿਹੜੇ ਬਹੁਤ ਹੀ ਜ਼ਿਆਦਾ ਹਨਾ ਅੱਗੇ ਲੰਘ ਜਾਂਦੇ ਆਪਣੇ ਵਿਚਾਰਾਂ ਦੇ ਵਿੱਚ, ਜਿੱਦਾਂ ਬਹੁਤ ਹੀ ਜ਼ਿਆਦਾ ਵਿਰੋਧ ਕਰਨ ਲੱਗ ਪੈਂਦੇ ਆ। ਦੇਖੋ, ਪੰਥ ਮਤਲਬ ਵੀ ਗੁਰੂ ਦਾ ਰਸਤਾ, ਗੁਰੂ ਗ੍ਰੰਥ ਸਾਹਿਬ ਜੀ ਦਾ ਰਸਤਾ, ਸ੍ਰੀ ਦਸਮ ਗ੍ਰੰਥ ਸਾਹਿਬ ਜੀ, ਸਰਬਲੋਹ ਭਾਈ ਗੁਰਦਾਸ ਜਿਹੜਾ ਦੱਸ ਗਏ ਨੇ, ਉਹ ਰਸਤਾ, ਉਹ ਜਿਹੜਾ ਉਹਦੇ ਅੰਦਰ ਹੈ, ਉਹ ਪੰਥ ਹੈ। ਤੇ ਜਿਹੜਾ ਹੁਣ ਕੋਈ ਮਾਰਕਸ ਦੀਆਂ ਕਿਤਾਬਾਂ ਪੜ੍ਹ ਕੇ ਕਵੇ ਵੀ ਮੈਂ ਵੀ ਪੰਥ ਹਾਂ, ਤੇ ਫਿਰ ਉਹ ਗੁਰੂ ਦਾ ਪੰਥ ਨਹੀਂ ਗਾ, ਉਹ ਮਾਰਕਸ ਦਾ ਪੰਥ ਹੈ। ਹਾਂਜੀ, ਠੀਕ ਹੈ। ਉਹਦੇ ਬਾਰੇ ਤੇ ਆਪਾਂ ਹੁਣ ਕੀ ਕਹਿ। ਬਾਕੀ ਇਹ ਵੀ ਹਿਊਮੈਨਿਟੀ ਦੇ ਤੌਰ ਤੇ ਆਪਾਂ ਕਿਸੇ ਦਾ ਸਿਰ ਨਹੀਂ ਨਾ ਪਾੜਨਾ, ਮੁਸਲਮਾਨ ਹੈ ਜਾਂ ਕੋਈ ਈਸਾਈ ਹੈ। ਤੇ ਪਰ ਉਹਨੂੰ ਇਹ ਨਹੀਂ ਚਾਹੀਦਾ ਵੀ ਉਹ ਸਿੱਖਾਂ ਵਾਲਾ ਬਾਣਾ ਪਾ ਕੇ ਇਦਾਂ ਕਰੇ। ਹਾਂਜੀ, ਉਹ ਆਪਣੇ ਬਾਣੇ 'ਚ ਕਰੇ ਆਪਣਾ ਪ੍ਰਚਾਰ। ਜੇ ਸਿੱਖੀ ਦਾ ਬਾਣਾ ਪਾ ਕੇ ਤੇ ਮਾਰਕਸ ਦਾ ਜਾਂ ਲੈਨਿਨ ਦਾ ਜਾਂ ਕਿਸੇ ਹੋਰ ਐਰੇ ਖੈਰੇ ਨੱਥੂ ਖੈਰੇ ਦਾ ਪ੍ਰਚਾਰ ਕਰਦਾ, ਤਾਂ ਫਿਰ ਉਹ ਗਲਤ ਹੈ, ਉਹ ਠੱਗੀ ਹੈ, ਉਹ ਨਹੀਂ ਕਰਨੀ ਚਾਹੀਦੀ ਉਹਨੂੰ। ਇੱਕ ਸਵਾਲ ਸੀ ਪੰਜਾਂ ਪਿਆਰਿਆਂ ਦਾ ਕਿ ਜਿੱਦਾਂ ਹੁਣ ਕੱਲ੍ਹ ਪਰਸੋਂ ਕਥਾ ਦੇ ਵੀ ਆਇਆ ਸੀ ਕਿ ਜਿਹੜੇ ਭਾਈ ਮੋਹਕਮ ਸਿੰਘ ਜੀ ਭਗਤ ਨਾਮਦੇਵ ਜੀ ਦੇ ਅਵਤਾਰ ਸੀ ਹਨਾ, ਜਾਂ ਤਾਂ ਹੋਰ ਵੀ ਜਿਹੜੇ ਪੰਜ ਪਿਆਰੇ ਭਗਤਾਂ ਦੇ ਅਵਤਾਰ ਸੀਗੇ, ਉਹਨਾਂ ਬਾਰੇ ਤੁਰੀਆ ਦੱਸ ਸਕਦੇ ਕਿ ਉਹ ਹੈਗੇ ਸੀ ਜ਼ਿਆਦਾ ਇਹਦੇ ਕਿਵੇਂ ਹਨਾ ਕਿਆ ਗੱਲਾਂ? ਦੇਖੋ ਬੇਟੇ, ਕਈ ਗੱਲਾਂ ਤਾਂ ਹੁੰਦੀਆਂ ਨੇ ਆਪਣੀ ਅਨੁਭਵ ਨਾਲ, ਕਈ ਗੱਲਾਂ ਹੁੰਦੀਆਂ ਨੇ ਸ਼ਾਸਤਰ ਦੇ ਅਨੁਭਵ ਨਾਲ। ਯਾਨੀ ਇਹ ਗੱਲਾਂ ਸਾਡੇ ਗ੍ਰੰਥਾਂ 'ਚ ਲਿਖੀਆਂ ਹੋਈਆਂ ਨੇ, ਜਿਨ੍ਹਾਂ ਨੇ ਲਿਖੀਆਂ ਨੇ ਉਹਨਾਂ ਦੀ ਕੋਈ ਫੀਲਿੰਗ ਹੋਵੇਗੀ, ਤੇ ਵੱਡਿਆਂ ਦੀ ਫੀਲਿੰਗ ਨੂੰ ਨਕਾਰਨਾ ਨਹੀਂ ਚਾਹੀਦਾ। ਜੇ ਆਪਾਂ ਵੱਡਿਆਂ ਦੀ ਫੀਲਿੰਗ ਨੂੰ ਨਕਾਰ ਦਿੰਦੇ ਹਾਂ, ਹਾਂਜੀ, ਡਿਸਕਨੈਕਟ ਕਰ ਦਿੰਦੇ ਹਾਂ, ਤਾਂ ਅਸੀਂ ਗੁਰੂ ਨਾਨਕ ਦੀ ਵੀ ਕਰ ਸਕਦੇ ਹਾਂ। ਗੁਰੂ ਗੋਬਿੰਦ ਸਿੰਘ ਦੀ ਫੀਲਿੰਗ ਨੂੰ ਵੀ ਆਪਾਂ ਕਹਿ ਸਕਦੇ ਹਾਂ ਵੀ ਨਹੀਂ। ਇਸ ਕਰਕੇ ਇਹਨੂੰ ਸ਼ਰਧਾ ਕਹਿੰਦੇ ਆ। ਸ਼ਰਧਾ ਰੱਖਣੀ ਆਪਣੇ ਗ੍ਰੰਥਾਂ ਉੱਤੇ, ਆਪਣੇ ਗੁਰੂਆਂ ਉੱਤੇ, ਉਹਨਾਂ ਦੇ ਬਚਨ ਨੂੰ ਮੰਨ ਲੈਣਾ। ਤੇ ਜਦੋਂ ਅਸੀਂ ਸਾਇੰਸ ਜਾਂ ਮੈਥ ਪੜ੍ਹਦੇ ਹਾਂ, ਉਹ 'ਚ ਕਹਿੰਦੇ ਸਪੋਜ਼ ਕਰੋ। ਸਪੋਜ਼ ਕਰੋ ਦਾ ਮਤਲਬ ਵੀ ਮੰਨ ਲਓ। ਮੰਨ ਲਓਗੇ ਤਾਂ ਤੁਹਾਨੂੰ ਉਹਦਾ ਫਾਰਮੂਲਾ ਸਮਝ ਆ ਜਾਂਦਾ। ਜੇ ਤੁਸੀਂ ਮੰਨਦੇ ਹੀ ਨਹੀਂ ਤੇ ਫਾਰਮੂਲਾ ਸਮਝ ਨਹੀਂ ਆਉਂਦਾ। ਤਾਂ ਅਜੇ ਤਾਂ ਤੁਹਾਡੀ ਸਮਝ ਨਹੀਂ ਆਏਗਾ ਵੀ ਉਹ ਕਿੱਦਾਂ ਨਾਮਦੇਵ ਦਾ ਅਵਤਾਰ ਸੀਗੇ ਜਾਂ ਦਇਆ ਸਿੰਘ ਕਿੱਦਾਂ ਉਹਦਾ ਅਵਤਾਰ ਸੀਗੇ। ਪਰ ਅਜੇ ਆਪਾਂ ਮੰਨ ਲਈਏ, ਹੋ ਸਕਦਾ ਕੱਲ੍ਹ ਨੂੰ ਸਾਨੂੰ ਬ੍ਰਹਮ ਗਿਆਨ ਹੋ ਜਾਵੇ, ਸਾਡੀ ਖੁੱਲ੍ਹ ਜਾਵੇ ਸੁਰਤੀ, ਤੇ ਸਾਨੂੰ ਪਤਾ ਲੱਗ ਜਾਵੇ ਵੀ ਵਾਕਿਆ ਹੀ ਹੈ ਸੀਗੇ। ਪਰ ਮੈਂ ਤੁਹਾਨੂੰ ਸਮਝਾ ਨਹੀਂ ਸਕਦਾ, ਨਾ ਕੋਈ ਦੁਨੀਆ ਦਾ ਗਿਆਨੀ ਸਮਝਾ। ਜਿੰਨਾ ਚਿਰ ਤੁਹਾਡੇ ਅੰਦਰ ਨਹੀਂ ਜੋਤ ਜਗਦੀ, ਉਹਨਾਂ ਚਿਰ ਨਹੀਂ ਕੋਈ ਸਮਝ ਸਕਦਾ। ਠੀਕ ਹੈ। ਹਾਂਜੀ। ਹਾਂ, ਇੱਕ ਇਸਨੇ ਇੱਕ ਸਵਾਲ ਆਇਆ ਸੀ ਕਿ ਬੁੱਢੇ, ਇੱਕ ਮੈਨੂੰ ਲੱਭਣਾ ਪੈਣਾ, ਬੁੱਢੇ ਦਲ ਦਾ ਕੋਈ ਸਵਾਲ ਸੀਗਾ। ਕੋਈ ਨਾ, ਹਾਂ, ਹੋਰ ਗੱਲਾਂ ਬਦਲਦੇ। ਬੁੱਢੇ ਦਲ ਨੂੰ ਛੱਡੋ, ਜਵਾਨ ਦਲ ਦਾ ਕਰ ਲਓ। ਥੋੜਾ ਜਿਹਾ ਵਿੱਚ ਹੱਸ ਖੇਡ ਵੀ ਲਓ। ਇੱਕ ਹਨੂੰਮਾਨ ਨਾਟਕ ਦਾ ਸਵਾਲ ਆਇਆ ਸੀ ਕਿ ਹਨੂੰਮਾਨ ਨਾਟਕ ਕੀ ਆ? ਹਨੂੰਮਾਨ ਨਾਟਕ ਕਵਿਤਾ ਦਾ ਗ੍ਰੰਥ ਹੈ। ਇੱਕ ਹਿਰਦੇ ਰਾਮ ਕਵੀ ਨੇ ਲਿਖਿਆ ਸੀ ਜਹਾਂਗੀਰ ਦੇ ਟਾਈਮ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਹਾਦਰ ਸ਼ਾਹ ਨੇ ਭੇਟਾ ਕੀਤਾ ਸੀ। ਉਹ ਉਹਨਾਂ ਨੇ ਪਸੰਦ ਬੜਾ ਆਇਆ। ਉਹਨਾਂ ਨੇ ਉਹਦੇ 'ਚ ਜਿਹੜੀ ਕਵਿਤਾ ਘੱਟ ਸੀਗੀ, ਉਹ ਕਾਂਸ਼ੀ ਰਾਮ ਕਵੀ ਕੋਲੋਂ ਪੂਰੀ ਕਰਵਾਈ ਸੀ ਪੈਸੇ ਦੇ ਕੇ। ਤੇ ਗੁਰੂ ਸਾਹਿਬ ਕਮਰ ਕਸੇ 'ਚ ਰੱਖਦੇ, ਸਿੰਘਾਂ ਨੂੰ ਪੜ੍ਹਾਉਂਦੇ ਰਹੇ। ਤੇ ਕਈ ਲੋਕ ਇਹ ਸਮਝ ਲੈਂਦੇ ਵੀ ਸ਼ਾਇਦ ਹਨੂੰਮਾਨ ਚਾਲੀਸੇ ਵਰਗੀ ਕੋਈ ਚੀਜ਼ ਸੀਗੀ। ਇੱਦਾਂ ਦੀ ਨਹੀਂ ਸੀ ਚੀਜ਼, ਉਹ ਕਵਿਤਾ ਦਾ ਗ੍ਰੰਥ ਸੀਗਾ। ਤੇ ਉਹ ਗ੍ਰੰਥ ਅਜੇ ਵੀ ਉਹ ਟਕਸਾਲਾਂ ਸੰਪਰਦਾਵਾਂ ਯਾਨੀ ਜਿਹੜਾ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਜਾਂ ਦਸਮ ਗ੍ਰੰਥ ਜਾਂ ਇਹਨਾਂ ਗ੍ਰੰਥਾਂ ਦੇ ਲਿਟਰੇਚਰ ਨੂੰ ਪੜ੍ਹਨਾ ਚਾਹੁੰਦਾ, ਉਹ ਪੜ੍ਹ ਕੇ ਫਿਰ ਉਹਨੂੰ ਜ਼ਿਆਦਾ ਵਧੀਆ ਰਹਿੰਦਾ। ਚੰਗੀ ਯਾਨੀ
ਕਵਿਤਾ ਦਾ ਕਮਾਲ ਹੈ ਉਹ। ਹਾਂਜੀ। ਇੱਕ ਆ ਜਿਹੜਾ ਬੁੱਢੇ ਦਲ ਵਾਲਾ ਸਵਾਲ ਸੀ, ਹੂੰ। ਕਹਿੰਦੇ ਕਿ ਜਿਹੜੀ ਬੁੱਢੇ ਦਲ ਦੀ ਰਹਿਣੀ ਬਹਿਣੀ ਜੋ ਵੀ ਹੈ ਨਾ, ਕਿ ਉਹ ਮਰਿਆਦਾ ਉਹਨਾਂ ਦੀ ਹੈਗੀ ਆ, ਉਹ ਹੈਗੀ ਕਿੱਦਾਂ ਇਕੱਲੇ ਉਹਨਾਂ ਵਾਸਤੇ ਹੀ ਆ ਜਾਂ ਤਾਂ ਪੂਰੇ ਪੰਥ ਲਈ? ਜਿੱਦਾਂ ਹੁਣ ਕਈ ਜਿੱਦਾਂ ਮੀਟ ਮੂਟ ਦਾ ਉਹਨਾਂ ਸਵਾਲ ਲੋਕਾਂ ਦਾ ਹੁੰਦਾ ਕਿ ਉਹ ਪੂਰੇ ਪੰਥ ਤੇ ਦੇਖੋ ਫੌਜ ਦੀ ਦਲ ਪੰਥ ਦੀ ਮਰਜ਼ਾਦਾ, ਫੌਜ ਦੀ ਮਰਜ਼ਾਦਾ, ਖਾਲਸੇ ਦੀ ਦਲ ਜਿਹੜਾ ਜੰਗਲਾਂ 'ਚ ਰਹਿੰਦਾ ਸੀ ਉਹਦੀ ਉਸ ਹਿਸਾਬ ਨਾਲ ਤੁਹਾਡਾ ਕਲਚਰ ਹੈ, ਉਹ ਤੁਹਾਡਾ ਵਿਰਸਾ ਹੈਗਾ ਸਿੱਖਾਂ ਦਾ। ਜਿੰਨੀਆਂ ਵੀ ਸਿੱਖ ਸੰਪਰਦਾਵਾਂ ਨੇ ਉਹ ਉਸ ਬੁੱਢੇ ਦਲ ਵਿੱਚੋਂ ਹੀ ਨਿਕਲੀਆਂ ਨੇ, ਭਾਵੇਂ ਉਹ ਅਖੰਡ ਕੀਰਤਨੀ ਜਥਾ, ਭਾਵੇਂ ਉਹ ਟਕਸਾਲ ਹੈ, ਭਾਵੇਂ ਉਹ ਕੋਈ ਵੀ ਜਥੇਬੰਦੀ ਹੈ, ਕਿਉਂਕਿ ਅੰਮ੍ਰਿਤ ਤੇ ਸਾਰਿਆਂ ਨੇ ਉੱਥੋਂ ਹੀ ਛਕਿਆ ਨਾ, ਪਹਿਲਾਂ ਸਾਰੇ ਮੁੱਢ ਤੋਂ ਹੀ ਛਕਾਉਂਦੇ ਸੀਗੇ, ਤਖਤਾਂ ਤੇ ਵੀ ਉਹਨਾਂ ਦੀ ਮਰਜ਼ਾਦਾ ਸੀਗੀ, ਤੇ ਇਸ ਕਰਕੇ ਉਹ ਮਰਜ਼ਾਦਾ ਤਾਂ ਉਹ ਪੰਥ ਦੀ ਸਾਰਿਆਂ ਦੀ ਹੈ। ਪਰ ਜੇ ਕੋਈ ਕਿਸੇ ਮਜਬੂਰੀ ਕਰਕੇ ਬਾਣਾ ਨਹੀਂ ਪਾ ਸਕਦਾ ਜਾਂ ਕੋਈ ਚੀਜ਼ ਨਹੀਂ ਖਾਣੀ ਚਾਹੁੰਦਾ, ਜਿਵੇਂ ਹੁਣ ਪੜ੍ਹਾਈ ਲਿਖਾਈ ਵਾਲੇ ਬੱਚੇ ਨੇ, ਉਹ ਕੋਈ ਨਸ਼ੇ ਵਾਲੀ ਚੀਜ਼ ਛਕਦੇ ਆ ਤੇ ਉਹਨਾਂ ਦੇ ਦਿਮਾਗ ਤੇ ਮਾੜਾ ਅਸਰ ਪੈ ਸਕਦਾ, ਪੜ੍ਹਾਈ ਤੋਂ ਖਰਾਬ। ਇਸ ਕਰਕੇ ਉਹਨਾਂ ਨੂੰ ਸੁੱਖਾ ਜਾਂ ਇੱਦਾਂ ਦੀ ਚੀਜ਼ਾਂ ਨਹੀਂ ਵਰਤਣੀਆਂ ਚਾਹੀਦੀਆਂ, ਪਰ ਉਹਨਾਂ ਨੂੰ ਉਸ ਮਰਿਆਦਾ ਤੇ ਕਿੰਤੂ ਵੀ ਨਹੀਂ ਕਰਨਾ ਚਾਹੀਦਾ। ਉਹ ਮਰਿਆਦਾ ਫੌਜ ਦੀ ਪੁਰਾਤਨ ਚਲੀ ਆਉਂਦੀ ਹੈ। ਅੱਛਾ, ਨਿਹੰਗਾਂ ਸਿੰਘਾਂ ਵਿੱਚ ਵੀ ਸੁੱਖਾ ਜਾਂ ਇੱਦਾਂ ਦੀ ਚੀਜ਼ ਜਿਹੜੀ ਹੈ ਸਿਰਫ 5 ਪੱਤੇ ਹੀ ਪਾਉਂਦੇ ਆ, ਉਹ ਨਸ਼ੇ ਕਰਕੇ ਨਹੀਂ ਪਾਉਂਦੇ ਉੱਥੇ ਦਲ ਵਿੱਚ, ਤੇ ਲੋਕ ਸਮਝਦੇ ਆ ਵੀ ਬੜੀ ਭੰਗ ਪੀਤੀ ਹੋਣੀ ਹੈ, ਬੜੇ ਪਾਗਲ ਹੋਏ ਹੋਣਗੇ। ਇੱਦਾਂ ਦੀ ਗੱਲ ਨਹੀਂ ਹੈਗੀ ਉੱਥੇ, ਬਿਲਕੁਲ ਸਿਰਫ ਮਾੜੀ ਜਿਹੀ ਇੱਕ ਪੁਰਾਣੀ ਚੀਜ਼ ਨੂੰ, ਪੁਰਾਣੇ ਕਲਚਰ ਨੂੰ ਜਿੰਦਾ ਰੱਖਿਆ ਹੋਇਆ ਬਸ। ਜਿਹੜੀ ਆ ਸਵਾਲ ਆਇਆ ਸੀ ਕਿ ਕਿਹੜੇ ਬਾਣੀਆਂ ਗੁਰੂ ਜੀ ਨੇ ਆਪਣੇ, ਜਿੱਦਾਂ ਕਮਰ ਕਸੇ ਦੇ ਵਿੱਚ, ਜਿੱਦਾਂ ਹੁਣ ਹਨੂੰਮਾਨ ਨਾਟਕ ਦਾ ਵੀ ਸ਼ਾਇਦ ਹੈਗਾ ਨਾ ਕਿ ਉਹ ਆਪਣੇ ਕਮਰ ਕਸੇ 'ਚ ਰੱਖਦੇ ਸੀ, ਗੁਰੂ ਜੀ ਨਾਲ ਰੱਖਦੇ ਸੀ, ਹਨਾ। ਕਮਰ ਕਸੇ ਦਾ ਮਤਲਬ ਇਹ ਨਹੀਂ ਵੀ ਹਰ ਵੇਲੇ ਲੱਕ ਨਾਲ ਬੰਨ੍ਹ ਕੇ ਰੱਖਦੇ ਸੀਗੇ, ਉਹਦਾ ਮਤਲਬ ਵੀ ਉਹ ਆਪਣੇ ਕੋਲ ਰੱਖਦੇ ਸੀ, ਉਹਨੂੰ ਪਸੰਦ ਕਰਦੇ ਸੀ ਵੀ ਜਦੋਂ ਸਿੰਘਾਂ ਨੂੰ ਪੜ੍ਹਾਉਂਦੇ ਸੀਗੇ ਤੇ ਉਹ ਹਰ ਵੇਲੇ ਤਾਂ ਨਹੀਂ ਵੀ ਗੁਰੂ ਸਾਹਿਬ ਲੱਕ ਨੂੰ ਬੰਨ੍ਹ ਕੇ ਰੱਖਦੇ ਸੀ ਗ੍ਰੰਥ, ਏਦਾਂ ਨਹੀਂ ਹੁੰਦਾ ਕਮਰ ਕਸੇ ਦਾ ਮਤਲਬ। ਸਵਾਲ ਇਹ ਸੀਗਾ ਕਿ ਹੋਰ ਵੀ ਏਦਾਂ ਕੋਈ ਬਾਣੀਆਂ ਜਾਂ ਤਾਂ ਗ੍ਰੰਥ ਹੈਗੇ ਸੀ ਜਿਹੜੇ ਗੁਰੂ ਜੀ ਨੂੰ ਇੰਨੇ ਨਾਲ ਰੱਖਦੇ ਸੀ? ਉਹ ਤਾਂ ਗ੍ਰੰਥਾਂ ਦੇ ਤਾਂ ਉਹ ਬਹੁਤ ਜ਼ਿਆਦਾ ਇਹ ਨਾ, ਦੇਖੋ ਇੱਕ ਗ੍ਰੰਥ ਥੋੜਾ, ਉਹਨਾਂ ਕੋਲ ਤਾਂ ਸਾਰੇ ਵੱਡੇ ਵੱਡੇ ਗ੍ਰੰਥ, 9 ਮਣ ਦਾ ਗ੍ਰੰਥ ਸੀਗਾ ਉਹਨਾਂ ਕੋਲ ਜਿਹੜਾ ਸਰਸਾ ਨਦੀ 'ਚ ਰੁੜ ਗਿਆ ਸੀ। ਹਾਂਜੀ। ਇਸ ਕਰਕੇ ਉਹ ਤਾਂ ਵਿਦਿਆ ਦੇ ਉਹਨਾਂ ਦੀ ਸੁਰਤ ਵਿੱਚ ਹੀ ਇੰਨੀ ਵਿਦਿਆ ਸੀਗੀ ਵੀ ਉਹ ਦੇਖੋ ਕਿੱਡੇ ਕਿੱਡੇ ਰਾਗਾਂ ਦੇ, ਤੇ ਉਹਨਾਂ ਦੇ ਦਿਮਾਗ 'ਚ ਕਿੰਨਾ ਕੁਛ ਸੀਗਾ। ਲੱਖਾਂ ਕੰਪਿਊਟਰ ਉਹਨਾਂ ਦੀ ਸੁਰਤ 'ਚ ਬੈਠੇ ਸੀਗੇ। ਹਾਂਜੀ, ਠੀਕ ਹੈ ਜੀ। ਮਨ ਨੂੰ ਕਿਵੇਂ ਟਿਕਾਈਏ? ਔਖਾ ਸਵਾਲ ਹੈ। ਧਿਆਨ ਲਾ ਕੇ, ਧਿਆਨ ਨਾਲ ਮਨ ਟਿਕਦਾ। ਜੀਤ ਕਹਾਂ ਬਿਨ ਸੂਰਤਾ, ਮਨ ਥਿਤ ਬਿਨ ਧਿਆਨਾ। ਵਿਦਿਆ ਗੁਣ ਵਿਹੂਨ ਪੂਜਾ ਕਹਾਂ, ਵਿਦਿਆ ਬਿਨ ਮਾਨਾ। ਗੁਣਾਂ ਤੋਂ ਬਿਨਾਂ ਪੂਜਾ ਨਹੀਂ ਹੁੰਦੀ, ਵਿਦਿਆ ਤੋਂ ਬਿਨਾਂ ਬੰਦੇ ਦਾ ਸਨਮਾਨ ਨਹੀਂ ਹੁੰਦਾ, ਤੇ ਸੂਰਬੀਰਤਾ ਤੋਂ ਬਿਨਾਂ ਜੰਗ ਨਹੀਂ ਜਿੱਤਿਆ ਜਾਂਦਾ, ਧਿਆਨ ਬਿਨਾਂ ਮਨ ਨਹੀਂ ਟਿਕਦਾ। ਧਿਆਨ ਵਾਹਿਗੁਰੂ 'ਚ ਲਾਓ, ਸ਼ਬਦ 'ਚ ਜਾਂ ਬਾਣੀ 'ਚ ਧਿਆਨ ਲਾਓ, ਆਪੇ ਟਿਕ ਜਾਏਗਾ, ਪਰ ਥੋੜਾ ਅਭਿਆਸ ਤਾਂ ਕਰਨਾ ਹੀ ਪੈਣਾ। ਹਾਂਜੀ ਹਾਂਜੀ। ਹੋਰ ਕੋਈ ਜਨਰਲ ਸਵਾਲ ਵੀ ਹੈਗਾ, ਜਿੱਦਾਂ ਕਹਿੰਦੇ ਜੇ ਮੈਂ 5 ਬਾਣੀਆਂ ਦਾ ਨਿਤਨੇਮ ਕਰ ਨਹੀਂ ਸਕਦਾ ਹਾਂ ਕਿ ਔਰ ਜਿਸ ਵੇਲੇ ਮੇਰੇ ਕੋਲ ਪੂਰਾ ਨਹੀਂ ਹੁੰਦਾ ਹੈ ਨਾ, ਕਿ ਫਿਰ ਮੈਂ ਥੋੜ੍ਹਾ ਜਿਹਾ ਮਨ ਉਦਾਸ ਜਿਹਾ ਹੋ ਜਾਂਦਾ ਕਿ ਮੈਂ ਪੂਰਾ ਕੀਤਾ ਨਹੀਂ, ਕਿ ਉਹਨੂੰ ਮੈਂ ਜਿੱਦਾਂ ਪਾਪ ਵਾਂਗਰ ਸਮਝਾਂ ਕਿ ਮੈਂ ਪੂਰਾ ਕੀਤਾ ਨਹੀਂ, ਤਾਂ ਉੱਦਾਂ ਕਿ ਜਿੰਨੀ ਕੋਸ਼ਿਸ਼ ਹੁੰਦੀ ਆ ਉਨੀ ਕਰਨੀ। ਦੇਖੋ ਕਰਨਾ ਚਾਹੀਦਾ, ਪਰ ਜੇ ਨਹੀਂ ਹੋਇਆ ਕੋਈ ਐਸੀ ਗੱਲ ਨਹੀਂ, ਅਗਲੇ ਦਿਨ 2 ਕਰ ਲਓ, ਅਰਦਾਸ ਕਰੋ। ਹਾਂਜੀ, ਇਹ ਮਨ ਨੂੰ ਖੁਸ਼ ਕਰਨ ਵਾਸਤੇ ਹੈ ਬਾਣੀ, ਮਨ ਨੂੰ ਉਦਾਸ ਕਰਨ ਵਾਸਤੇ ਨਹੀਂ ਹੈ। ਪਰ ਜੇ ਪੜਾਂਗੇ ਤਾਂ ਚੰਗੀ ਗੱਲ ਹੈ, ਛੱਡ ਦਿਆਂਗੇ ਤਾਂ ਉਦਾਸ ਹੋਣਾ ਹੀ ਹੈ। ਇਹ ਵੀ ਸਾਨੂੰ ਪ੍ਰਮਾਤਮਾ ਕਹਿੰਦਾ ਵੀ ਤੂੰ ਛੱਡਿਆ ਤਾਂ ਉਦਾਸ ਹੋਇਆ, ਜੇ ਤੂੰ ਪੜ੍ਹੇਗਾ ਤਾਂ ਉਦਾਸ ਨਹੀਂ ਹੋਏਗਾ। ਇੱਕ ਨਾਮਧਾਰੀਆਂ ਬਾਰੇ ਸਵਾਲ ਸੀਗਾ ਕਿ ਉਹ ਸਿੱਖ ਨੇ ਜਾਂ ਤਾਂ ਅਸੀਂ ਉਹਨਾਂ ਨੂੰ ਵੱਖਰਾ ਸਮਝਣਾ ਚਾਹੀਦਾ? ਕਿ ਸਾਨੂੰ ਕੀ ਲੱਗੇ ਉਹ ਸਿੱਖ ਨੇ, ਉਹਨਾਂ ਨੂੰ ਪੁੱਛ ਲਓ, ਉਹ ਤਾਂ ਸਿੱਖ ਹੀ ਕਹਿੰਦੇ ਆਪਣੇ ਆਪ ਨੂੰ ਹਰ ਕੋਈ। ਹਾਂਜੀ, ਆਪਾਂ ਜੇ ਦੂਜੇ ਤੋਂ ਕੀ ਲੈਣਾ, ਬਾਕੀ ਸਤਿਕਾਰ ਸਭ ਦਾ ਕਰੋ। ਗੁਰੂ ਦੀ ਬਾਣੀ ਦਾ ਕੀਰਤਨ ਕਰਦੇ ਆ, ਬਾਣੀ ਪੜ੍ਹਦੇ ਆ, ਸਾਡੇ ਨਾਲੋਂ ਚੰਗੇ ਆ, ਅਸੀਂ ਤਾਂ ਕਿਸੇ ਨੂੰ ਵੀ ਨਹੀਂ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ। ਹਾਂਜੀ ਹਾਂਜੀ। ਕਹਿੰਦੇ ਕਿ ਨਵੀਨ ਪੰਥ ਪ੍ਰਕਾਸ਼ ਦਾ ਕੋਈ ਟੀਕਾ ਹੈਗਾ ਜਿਹੜੇ ਉਹਦੇ? ਨਹੀਂ, ਅਜੇ ਤੱਕ ਨਹੀਂ ਟੀਕਾ ਲਿਖਿਆ ਗਿਆ। ਉਹਦੀ
ਬਸ ਉਹੀ ਗਿਆਨੀ ਕਿਰਪਾਲ ਸਿੰਘ ਨੇ ਜਿਹੜਾ ਟੀਕਾ ਟਿੱਪਣੀ ਕੀਤੀ ਹੈ, ਪਰਿਆਏ ਲਿਖੇ ਉਹੀ ਹੈ। ਠੀਕ ਹੈ ਜੀ। ਹਾਂ ਪੁੱਛਦੇ ਕਿ ਸਮਾਪਤੀ ਕਰ ਲਈ ਜਾਂ ਤਾਂ ਹੋਰ ਕਰ ਦਿਓ। ਠੀਕ ਹੈ, ਧੰਨਵਾਦ ਜੀ। ਠੀਕ ਹੈ ਜੀ। If okay, so I think that's probably good for now. Like we've been at it for like an hour and a half. Yeah, that's and good. Amazing. I think if you guys do have any like other questions, I'm still on the. I'll probably still hang around on the Discord, or later on I can answer some questions. And like if it's like a simple question, I can just answer it. If it's like a more involved, I can maybe ask energy and I can type up an answer or something. But or anything, or like anything particular you guys want to do now, or should we just do Fateh and go? ਚਲੋ ਗਏ। नहीं हल देते ही है। गुरकरण सिंह। Yeah, we can just wrap it up then. Yeah. ठीक है जी। ओके उसने ਹੁਣ ਸਮਾਪਤੀ ਕਰ ਲੈਣੀ। ਹਾਂਜੀ ਹਾਂਜੀ ਠੀਕ ਹੈ ਜੀ। ਚੜ੍ਹਦੀ ਕਲਾ ਮਹਾਰਾਜ, ਖੁਸ਼ੀਆਂ। ਓਕੇ ਜੀ। ਸਾਰਿਆਂ ਦਾ ਨਮਸਕਾਰ, ਸਾਰਿਆਂ ਦੇ ਚਰਨਾਂ 'ਚ। ਤੇ ਬਾਕੀ ਜਿਉਂ-ਜਿਉਂ ਭਾਈ ਗੁਰਬਾਣੀ ਪੜ੍ਹੋਗੇ, ਸਿੱਖੋਗੇ, ਅਭਿਆਸ ਕਰੋਗੇ, ਨਾਮ ਜਪੋਗੇ, ਤੇ ਤੁਹਾਡਾ ਮਨ ਨੀਵਾਂ। ਆਪਣੇ ਮਾਤਾ ਪਿਤਾ ਨੂੰ ਸਵੇਰੇ ਉੱਠ ਕੇ ਮੱਥਾ ਟੇਕਿਆ ਕਰੋ ਚਰਨਾਂ 'ਚ, ਜਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਟੇਕਦੇ ਹੋ। ਤੁਹਾਨੂੰ ਸਾਰਾ ਗਿਆਨ ਹੋ ਜਾਏਗਾ। ਤੇ ਇਹ ਜਿਹੜਾ ਆਪਣਾ ਕਲਚਰ ਹੈ ਪੁਰਾਤਨ, ਬਜ਼ੁਰਗਾਂ ਦਾ ਸਤਿਕਾਰ ਕਰਨਾ, ਚਰਨਾਂ ਨੂੰ ਪੈਰਾਂ 'ਚ ਹੱਥ ਲਾਉਣਾ, ਦਾਦੀ ਦਾਦੇ ਦੇ, ਮਾਸੀ ਮਾਸੜ ਦੇ, ਇਹ ਕਰਿਆ ਕਰੋ। ਆ ਜਿਹੜਾ ਤੁਸੀਂ ਉੱਤੋਂ ਦੀ ਆ ਕੇ ਦਾਦੇ ਦੇ ਸਿਰ ਤੇ ਪਿਆਰ ਦੇਣ ਲੱਗ ਜਾਂਦੇ ਹੋ, ਇਹ ਨਾ ਕਰਿਆ ਕਰੋ। ਇੰਨੀ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Can we please get a big jagara for Giani ji? Gaj Giani ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।